ਅੱਜ ਦਾ ਸਾਡਾ ਪੋਡਕਾਸਟ ਉਹਨਾਂ ਦੇ ਲਈ ਆ ਜਿਨ੍ਹਾਂ ਦੇ ਘਰ 'ਚ ਬੱਚੇ ਨੇ ਤੇ ਜਿਹੜੇ ਜ਼ਿੰਦਗੀ ਦੀ ਅਸਲ ਸੱਚਾਈ ਨੂੰ ਦੇਖਣਾ ਚਾਹੁੰਦੇ ਨੇ, ਫੇਸ ਕਰਨਾ ਚਾਹੁੰਦੇ ਨੇ। ਉਹ ਬੱਚੀ ਨੇ ਮੈਨੂੰ ਆਪ ਦੱਸਿਆ ਸੀ ਜਦੋਂ ਪੁਲਿਸ ਦੀਆਂ ਪਾਰਟੀਆਂ ਹੁੰਦੀਆਂ ਸੀ ਤੇ ਸਾਨੂੰ ਤਿਆਰ ਕਰਕੇ ਉਹ ਪਾਰਟੀਆਂ ਦੇ ਵਿੱਚ ਲੈ ਕੇ ਜਾਂਦੇ ਜਿੱਥੇ ਪੁਲਿਸ ਸਾਡੇ ਨਾਲ ਸੌਂਦੀ ਸੀ। ਜੇ ਤੁਸੀਂ ਝੂਠੀ ਜ਼ਿੰਦਗੀ ਜੀਣੀ ਚਾਹੁੰਦੇ ਹੋ ਤਾਂ ਸਾਡਾ ਇਹ ਪੋਡਕਾਸਟ ਨਾ ਸੁਣਿਓ। ਹੁਣ ਇੱਕ ਮੈਨੂੰ ਕੇਸ ਚੇਤਾ ਆਉਂਦਾ, ਜਿੱਦਾਂ ਤੁਸੀਂ ਕਹਿੰਦੇ ਇੱਥੇ ਲੱਗ ਗਈ ਸੀਗਾ। ਉਹ 15 ਸਾਲ ਦੀ ਕੁੜੀ ਸੀ। ਉਹਨੂੰ ਕਹਿੰਦੇ ਸਾਨੂੰ ਪਤਾ ਤੇਰਾ ਭਰਾ ਕਿਹੜੇ ਸਕੂਲੇ ਜਾਂਦਾ, ਤੇਰੀ ਛੋਟੀ ਭੈਣ ਕਿੱਥੇ ਜਾਂਦੀ ਆ, ਤੇਰੀ ਮਾਂ ਕਿੱਥੇ ਕੰਮ ਤੇ ਜਾਂਦੀ ਆ, ਅਸੀਂ ਉਹਨਾਂ ਦਾ ਰੇਪ ਕਰਨਾ ਜੇ ਤੇਰਾ ਤੂੰ ਨਾ ਕੰਮ ਕੀਤਾ। ਦਿਲ ਕੈੜਾ ਕਰਕੇ ਨਾ ਅੱਜ ਤੁਸੀਂ ਭਾਈ ਮੋਹਨ ਸਿੰਘ ਹੋਣਾ ਦੀ ਗੱਲਬਾਤ ਸੁਣਿਓ। ਉਹਨਾਂ ਨੂੰ 30 ਸਾਲ ਹੋ ਗਏ ਨੇ ਗਰੂਮਿੰਗ ਵਾਲੇ ਕੇਸਿਸ ਤੇ ਸੈਕਸ਼ੂਅਲ ਅਬਿਊਜ਼ ਵਾਲੇ ਕੇਸਿਸ ਤੇ ਕੰਮ ਕਰਦੇ ਹਨ। ਰੋਦਨਨ ਦੇ ਵਿੱਚ 1400 ਬੱਚੀ ਦਾ ਬਲਾਤਕਾਰ ਹੋਇਆ ਹੈ। ਇੱਕ ਅੱਧੀਆਂ ਨਹੀਂ ਗਈਆਂ ਕੇਸ। ਪਤਾ ਨਹੀਂ ਕਿੰਨੇ 100 ਕੁੜੀਆਂ ਦੀ ਉਹਨਾਂ ਨੇ ਹੈਲਪ ਕੀਤੀ ਹੈ ਤੇ ਉਹਨਾਂ ਕੁੜੀਆਂ ਦੀ ਕਹਾਣੀ ਸੁਣ ਕੇ ਨਾ ਤੁਹਾਡੀ ਰੂਹ ਕੰਬ ਜੂਗੀ। ਤੇ ਇਮੈਜਿਨ ਕਰੋ ਜਿਹੜੀਆਂ ਗੱਲਾਂ ਸੁਣ ਕੇ ਸਾਡੀ ਰੂਹ ਕੰਬਦੀ ਹੈ, ਉਹ ਕੁੜੀਆਂ ਜਿਨ੍ਹਾਂ ਨੇ ਉਸ ਹਾਲਾਤ ਨੂੰ ਆਪਣੇ ਪਿੰਡੇ ਤੇ ਹੰਢਾਇਆ, ਉਹਨਾਂ ਦਾ ਜੀਵਨ ਸੋਚੋ ਕਿਹੋ ਜਿਹਾ ਹੋਊਗਾ। ਜਿਹਦੇ ਨਾਲ ਇੰਨਾ ਕੁਛ ਹੋ ਜੇ ਉਹ ਬੰਦਾ ਦੁਬਾਰਾ ਜ਼ਿੰਦਗੀ ਨੂੰ ਸੇਮ ਢੰਗ ਨਾਲ ਦੇਖ ਹੀ ਨਹੀਂ ਸਕਦਾ। ਕਈਆਂ ਦਾ ਤਾਂ I remember a girl committing suicide because she couldn't handle it. ਆਓ ਹੁਣ ਆਪਾਂ ਅੱਗੇ ਜਾ ਕੇ ਭਾਈ ਸਾਹਿਬ ਦੇ ਨਾਲ ਹੋਈ ਸਾਡੀ ਪੂਰੀ ਗੱਲਬਾਤ ਸੁਣਦੇ ਹਾਂ। You do experience a lot. ਉੱਥੇ ਹੈਗੇ ਨੇ cases US and it was only to do with see when we talk about grooming, grooming of different forms ਵੀ ਹੈਗੀ ਆ। There's financial grooming, there's sexual grooming, there's spiritual grooming. ਸੋ ਅਸੀਂ ਉਦੋਂ ਇਹ ਪ੍ਰੋਗਰਾਮ ਲੈ ਕੇ ਗਏ ਸੀਗੇ ਕਿ ਦੇਹਧਾਰੀਆਂ ਗੁਰੂਆਂ ਦੇ ਉੱਤੇ ਸੀਗਾ ਕਿ ਜਿਹੜੇ ਆਪਣੇ ਆਪ ਨੂੰ ਗੁਰੂ ਕਹਾਉਂਦੇ ਆ ਤੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਕਰਦੇ ਤੇ ਕਿਹੜੀਆਂ ਚੀਜ਼ਾਂ ਉਹ ਤੁਹਾਨੂੰ ਕਿੱਦਾਂ ਤੁਹਾਨੂੰ ਗਰੂਮ ਕਰਦੇ ਆ ਤੇ ਕਿੱਦਾਂ ਤੁਹਾਨੂੰ ਤੁਹਾਡੇ ਗੁਰੂ ਤੋਂ ਦੂਰ ਲੈ ਕੇ ਜਾ ਰਿਹਾ। ਉਹ ਪ੍ਰੋਗਰਾਮ ਦੇਖ ਲਓ 22 ਸਟੇਟਾਂ ਵਿੱਚ ਚੱਲਿਆ ਸੀ। ਵੱਡੇ ਗੁਰਦੁਆਰਿਆਂ ਵਿੱਚ ਤੁਸੀਂ ਸੈਨ ਹੋਜ਼ੇ ਗੁਰਦੁਆਰੇ ਵਿੱਚ, ਤੁਸੀਂ ਰਿਚਮੰਡ ਜਿਹੜਾ ਆਪਣਾ ਰਿਚਮੰਡ ਵੱਡਾ ਗੁਰਦੁਆਰਾ ਆਪਣੇ ਨਿਊਯਾਰਕ ਦੇ ਵਿੱਚ, ਡਿਕਸੀ ਗੁਰਦੁਆਰੇ ਟੋਰਾਂਟੋ ਵਿੱਚ, ਮਾਲਟਨ ਗੁਰਦੁਆਰੇ, ਵੀ ਟੁੱਕ ਦੈਟ ਪ੍ਰੋਜੈਕਟ all over. So ਜਦੋਂ ਅਸੀਂ ਇਹ grooming ਦੀ ਗੱਲ ਕਰਦੇ, we give you the whole aspect of grooming. We give you the sexual side of grooming. There's also grooming for conversions, ਧਰਮ ਪਰਿਵਰਤਨ ਦੀ, ਜਿਵੇਂ UK 'ਚ ਹੁੰਦੀ ਹੈ, ਜਿਵੇਂ UK ਵਿੱਚ ਹੁੰਦੀ। ਇਹ ਤਾਂ ਉੱਥੇ ਵਰਲਡ ਵਾਈਡ ਹੋ ਰਹੀ ਹੈ। ਮੇਰੇ ਕੋਲ ਮੈਂ ਤੁਹਾਨੂੰ ਬਾਅਦ ਵਿੱਚ ਫੋਨ ਵਿੱਚ ਚੈੱਕ ਕਰਾ ਦੂੰਗਾ ਕਿ ਹੁਣੇ ਟੋਰਾਂਟੋ ਤੋਂ ਕੱਲ੍ਹ ਫੋਨ ਆਇਆ ਕਿ ਮੇਰਾ ਮੁੰਡਾ ਵੀ ਚੇਂਜ ਹੋ ਗਿਆ ਤਾਂ ਭਾਈ ਸਾਹਿਬ ਹੈਲਪ ਚਾਹੀਦੀ ਆ। ਤਾਂ ਅਸੀਂ ਉਹਨਾਂ ਨੂੰ ਨੰਬਰ ਭੇਜਿਆ ਵੀ ਆ ਸਾਡੇ ਜਿਹੜੇ ਸੇਵਾਦਾਰ ਆ, ਉਹਨਾਂ ਨਾਲ ਕੱਲ੍ਹ ਨਾ ਗੱਲ ਬਣੀ ਤਾਂ ਆਪਾਂ ਆਵਾਂਗੇ। ਸੋ ਦਿਸ ਰਿਲੀਜੀਅਸ ਕਨਵਰਜਨ, ਦੈਟਸ ਆਲਸੋ ਫੋਰਮ ਆਫ ਗਰੂਮਿੰਗ। ਐਂਡ ਆਲਸੋ ਜਿਹੜੇ ਆਪਣੇ ਵਿੱਚ ਹੀ ਰਹਿ ਕੇ ਤਾਂ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਕਰ ਰਹੇ ਆ। ਸੋ ਇਹ 3 ਫੇਜ਼ ਗਰੂਮਿੰਗ ਦਾ ਸਾਡਾ ਇਹ ਸਟਰਕਚਰ ਆ ਜਿਹੜਾ ਅਸੀਂ ਬਿਕੋਜ਼ ਇਟਸ ਨੋ ਗੁੱਡ ਕਹਿਣਾ ਕਿ ਇੱਥੋਂ ਸੇਵ ਕਰ ਲਿਆ ਤਾਂ ਕੋਈ ਇੱਧਰਲਾ ਤੁਹਾਨੂੰ ਖਿੱਚ ਕੇ ਲੈ ਗਿਆ। ਵੀ ਵਾਂਟ ਟੂ ਗਿਵ ਯੂ ਦ ਹੋਲ ਕਿਟ ਐਂਡ ਕਬੂਡਲ, ਦ ਹੋਲ ਪਿਕਚਰ ਕਿ ਅਸਲੀ ਗਰੂਮਿੰਗ ਕੀ ਚੀਜ਼ ਆ ਤੇ ਕੌਣ ਗਰੂਮਰ ਹੈਗੇ ਆ ਤੇ ਕੌਣ ਕਰਦਾ ਆ ਤੇ ਕਿਵੇਂ ਕਰਦੇ ਆ ਤੇ ਕਿਹੜੇ ਰੈੱਡ ਫਲੈਗਸ ਆਪਾਂ ਨੂੰ ਦੇਖਣੇ ਚਾਹੀਦੇ ਆ। ਸੋ ਦੈਟ ਜੇ ਆਪਾਂ ਨੂੰ ਰੈੱਡ ਫਲੈਗਸ ਜਿਹੜੇ ਹੈਗੇ ਆ ਉਹ ਆਪਾਂ ਨੂੰ ਦੇਖ ਲਈਏ, ਵੀ ਮਾਈਟ ਬੀ ਏਬਲ ਟੂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਕ ਮੈਂਬਰ ਨੂੰ ਆਪਾਂ we can save them a life of hell really, sort of thing. So yeah, man. Do you think ਜਿੱਦਾਂ ਹੁਣ ਮੈਂ ਦਾੜੀ ਕੱਟੀ ਹੋਈ ਹੈ, do you think this is also a wider like part of grooming as well? Well, that is also like on a daily basis we've been groomed. Now the media's in your face. You see pictures, billboards. You'll see the perfect person, how he should look like, how he should like dress. They're grooming you on a daily basis. You buy Nike, you buy Adidas, you drive in BMWs, you have to have a Mercedes. People are selling you something on a daily basis. Yes. And if you get bought into it, that is subtle grooming. Now why would they pay millions of pounds for a 90-second ad? Yeah, and they're showing it to you for free. They're showing you for free because when if you're watching the Super Bowl, that ad in the middle, it costs millions. Hundreds of millions, right? Because for that 90 seconds, you're enjoying yourself. Yeah, you're focused. You're focused on the football. If your team's doing well, that's brilliant. Yeah. And then
they show you a little lad what you should have in your life, and they bet your bottom dollar there will be hundreds of thousands of people who go and buy that product afterwards. So the game is keeping your attention like focused at one place, and then all of a sudden they come in. And the television, you know, ਜਦੋਂ ਆਪਾਂ television ਦੇ ਵਿੱਚ ਦੇਖਦੇ ਹਾਂ, there's so many pixels that are coming in, because 80% of the information that the brain receives is through the eyes. 10% is through the ears, and then the other 10% is through touch, smell, and taste. So these are the 5 senses, right? Now you just imagine that the television has control over your sight and your ears. It's got 90% of your attention. ਗਿਆਨ ਇੰਦਰੀਆਂ ਜਿਹੜੀਆਂ ਆਪਣੀਆਂ ਜਿੱਦਾਂ ਗੁਰਬਾਣੀ ਚ there you are, so ਇਹ ਗੁਰਬਾਣੀ ਵਿੱਚ ਸਾਰਾ ਕੁਝ ਲਿਖਿਆ ਹੋਇਆ। ਪਰ ਜਦੋਂ ਤੁਸੀਂ ਇਹਨਾਂ ਨੂੰ ਇਸ ਟਰਮੀਨੋਲੋਜੀ ਦੇ ਨਾਲ ਐਕਸਪਲੇਨ ਕਰਦੇ, ਜਿਸ ਹਿਸਾਬ ਨਾਲ ਸਾਇੰਸ ਕਹਿੰਦੇ ਆ, ਗੁਰਬਾਣੀ ਤੇ ਕਹਿੰਦੀ ਜੇ ਤੁਸੀਂ ਆਪਣੀਆਂ 5 ਇੰਦਰੀਆਂ ਪ੍ਰੋਟੈਕਟ ਕਰ ਲਓ ਤੇ ਸੱਚਖੰਡ ਇੱਥੇ ਹੀ ਆ। ਸਹੀ ਗੱਲ ਆ। ਓਕੇ, ਪਰ ਅਸੀਂ ਆਮ ਕਹਿੰਦੇ ਹੁੰਦੇ ਸਾਈਕੋਲੋਜੀ ਦੇ ਵਿੱਚ, ਜਿੱਦਾਂ ਤੁਸੀਂ ਦਾੜੀ ਕੱਟਵੀਂ ਦੀ ਗੱਲ ਕੀਤੀ ਹੈ, ਯੂ ਆਰ ਅ ਪ੍ਰੋਡਕਟ ਆਫ ਦ ਇਨਵਾਇਰਨਮੈਂਟ ਯੂ ਗਰੋ ਅਪ ਇਨ। ਦ 5 ਪੀਪਲ ਯੂ ਹੈਂਗ ਅਬਾਊਟ ਵਿਦ ਦ ਮੋਸਟ, ਤੁਹਾਡੀ ਮੱਤ ਵੀ ਹੋ ਜਾਣੀ। ਤੇ ਗੁਰਬਾਣੀ ਕੀ ਕਹਿੰਦੀ ਹੈ? ਜੈਸੀ ਸੰਗਤ ਵੈਸੀ ਮੱਤ। ਸੋ ਇਨਫਲੂਐਂਸ ਇਜ਼ ਹੈਪਨਿੰਗ ਔਨ ਅ ਡੇਲੀ ਬੇਸਿਸ। ਕਈ ਜਿਹੜੀ ਹੁਣ ਗਰੂਮਿੰਗ ਕਰਦੇ, ਫਰੈਂਡਸ ਗਰੂਮਿੰਗ, ਉਹ ਇਟਸ ਨੋਨ ਮਲਿਸ਼ੀਅਸ। ਆ ਪੀਲਾ ਖਾਲਾ, ਇਟਸ ਅ ਨੋਨ ਮਲਿਸ਼ੀਅਸ ਸੋਰਟ ਆਫ ਵਾਟਸ ਨੇਮ, ਬਟ in effect it's grooming, ਕਿਉਂਕਿ ਕਈ ਹੁੰਦੇ ਟਾਰਗੇਟਿਡ ਗਰੂਮਿੰਗ, ਕਿ ਆ ਬੰਦਾ ਦੇਖਿਆ ਇਹਨੂੰ ਮੈਂ ਇਹਦੇ ਧਰਮ ਤੋਂ ਕੱਢਣਾ। They come with a mission. That come with a mission. ਜਾਂ ਆ ਔਰਤ ਆ, ਇਹਦੀ ਮੈਂ ਇੱਜ਼ਤ ਲੁੱਟਣੀ, ਜਾਂ ਮੈਂ ਇਹਨੂੰ ਕੰਟਰੋਲ ਕਰਨਾ, ਜਾਂ ਮੈਂ ਇਹਨੂੰ ਪ੍ਰੋਸਟੀਟਿਊਸ਼ਨ ਦੇ ਵਿੱਚ ਪਾਉਣਾ, ਇਟਸ ਅ ਕੰਟਰੋਲ ਥਿੰਗ। ਜਾਂ ਮੈਂ ਇਹਨੂੰ ਫਾਈਨੈਂਸ਼ੀਅਲੀ ਇਹਨੂੰ ਰੱਦ ਕਰਨਾ, ਜਾਂ ਸੋ ਉਹ ਜਿਹੜਾ ਫੋਮ ਆ ਉਹ ਬਹੁਤ ਡੇਂਜਰਸ ਆ। ਬਟ ਇਫ ਯੂ ਲੁੱਕ at general brainwashing, that happens on a daily basis. I mean, you can go into a shop. ਮੇਰੇ ਨਾਲ ਹੋ ਚੁੱਕਿਆ। I went into a shop in America, and I was looking for a shirt for my son and my nephew. Take something back, ਇੱਥੇ ਆਏ ਹੈ ਨਾ। And the woman, so trained, these people are so trained. Sir, can I help you? I said, yeah, no problem, just looking. Sir, you know, this shirt would really look nice on you. This shirt would, you'd really look good. She built you up. And I bought 2 shirts. And then I went home the next day and I said, Monsing, you've been groomed. That's how subtle it is. ਮੈਂ ਉਮੀਦ ਕਰਦਾ ਕਿ ਤੁਹਾਨੂੰ ਸਾਡੇ ਐਫਰਟਸ ਪਸੰਦ ਆ ਰਹੇ ਨੇ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਕਰਦੇ ਰਹੀਏ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਸਾਡਾ ਜਿੰਨਾ ਵੀ ਕੰਟੈਂਟ ਹੈ ਜੇ ਤੁਹਾਨੂੰ ਚੰਗਾ ਲੱਗਦਾ ਤਾਂ ਬਾਕੀਆਂ ਦੇ ਨਾਲ ਸ਼ੇਅਰ ਕਰੋ, ਤੇ ਆਪਣੀ ਜੋ ਵੀ ਤੁਹਾਡੀ ਰਾਏ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ। ਆਈ ਮੀਨ ਦੈਟਸ ਚਲੋ ਇਹ ਤਾਂ ਹੋ ਗਈ ਜਿਹੜੀ ਸਲੋ ਗਰੂਮਿੰਗ। ਆਈ ਮੀਨ ਇਹ ਤਾਂ ਜਦੋਂ ਤੋਂ ਕਹਿ ਲਓ ਕਿ ਗੋਰਿਆਂ ਨੇ ਰਾਜ ਕੀਤਾ, ਵੈਸਟ ਦਾ ਪ੍ਰਭਾਵ ਆ। ਆਈ ਮੀਨ ਆਪਾਂ ਅੰਗਰੇਜ਼ੀ 'ਚ ਗੱਲ ਕਰ ਰਹੇ ਹਾਂ, ਹੈ ਨਾ, ਆਪਣੇ ਸ਼ਬਦ ਆਪਾਂ ਲੂਜ਼ ਕਰ ਰਹੇ ਹਾਂ। ਇਹ ਤਾਂ ਸਟਲ ਗਰੂਮਿੰਗ ਚੱਲ ਰਹੀ ਆ। ਇਟ ਟੇਕਸ ਸੈਂਚਰੀਜ਼। 2, 3, 4, 5 ਪੀੜ੍ਹੀਆਂ ਲੱਗਦੀਆਂ ਨੇ, ਐਂਡ ਇਹਦੇ ਨਾਲ ਫਿਰ ਵੀ ਅਸੀਂ ਫਾਈਟ ਕਰਕੇ ਮੁੜ ਸਕਦੇ ਹਾਂ। ਆਈ ਥਿੰਕ ਇਟਸ ਮਚ ਈਜ਼ੀਅਰ। ਜਿਹੜੀ ਇਟ ਡੂਸ ਕਰਕੇ ਤੁਸੀਂ ਜੇ ਹੁਣ ਜਿੱਦਾਂ ਆਪਾਂ ਇੰਗਲਿਸ਼ ਹੁਣ ਵਰਤੀ ਆ, ਕਿ ਯੂ ਗੋਟ ਅੰਡਰਸਟੈਂਡ ਕਿ ਹੁਣ ਜਿਹੜਾ ਜਿੱਥੋਂ ਅਸੀਂ ਆਏ ਹਾਂ, ਅਸੀਂ 3 ਸਾਲ ਦੇ ਸੀ ਜਦੋਂ ਅਸੀਂ ਇਸ ਮੁਲਕ ਦੇ 'ਚ ਆਏ ਹਾਂ। ਸੋ ਮੇਰੀ ਜਿਹੜੀ ਸਾਰੀ ਨਰਸਰੀ ਟੂ ਸਕੂਲਿੰਗ ਟੂ ਕਾਲਜ ਟੂ ਵਟਸ ਨੇ ਇੱਥੇ ਦਾ, ਮੇਰੀ ਫਰਸਟ ਲੈਂਗੁਏਜ ਇੰਗਲਿਸ਼ ਆ। ਬਟ ਜਦੋਂ ਮੈਂ ਧਰਮ ਨੂੰ ਫਾਈਂਡ ਕੀਤਾ, ਜਦੋਂ ਅਸੀਂ 22 ਸਾਲ ਦੇ ਸੀ, 84 ਹੋਇਆ, that shock took us back to the faith. ਉਹਨੂੰ ਅੰਡਰਸਟੈਂਡ ਕਰਨ ਨੂੰ, ਗੁਰਬਾਣੀ ਨੂੰ ਅੰਡਰਸਟੈਂਡ ਕਰਨ ਨੂੰ। ਗੁਰਬਾਣੀ ਨੂੰ ਕਿਵੇਂ ਅੰਡਰਸਟੈਂਡ ਕਰਾਂਗੇ? ਜੇ ਅਸੀਂ ਆਪਣੀ ਜ਼ਬਾਨ ਸਿੱਖਾਂਗੇ, ਗੁਰਮੁਖੀ ਸਿੱਖਾਂਗੇ, ਗੁਰਸਿੱਖਾਂ ਨਾਲ ਬੈਠਾਂਗੇ, ਸੋ ਤੁਹਾਡਾ ਸਾਰਾ ਚੇਂਜ ਹੋ ਗਿਆ। ਯੂ ਨੋ, ਸੋ there's a lot of people, they will find themselves in different ways. ਪਰ ਆ ਜਿਹੜੀ ਜਿੱਦਾਂ ਜਿਹੜਾ ਹੁਣ ਆਪਣੇ ਬੱਚੇ, ਮੈਂ ਦੇਖਿਆ ਬਹੁਤ ਆਪਣੇ ਬੱਚੇ ਜਿਹੜੇ ਅੱਜ ਕੱਲ੍ਹ ਦੇ ਬੋਨ ਆ, ਤੁਸੀਂ ਬਾਣੀ ਵਿੱਚ ਘੁੰਮਦੇ ਆ, ਬਾਣਾ ਪਾਉਂਦੇ, ਬਾਣੀ ਦੀ ਪੂਰੀ ਰਿਸਪੈਕਟ ਕਰਦੇ ਆ, ਉਹ ਇੱਥੇ ਦੇ ਜੰਮ ਪਾ ਲਿਆ 20-21 ਸਾਲ ਦੇ। ਦੇ ਫਾਊਂਡ ਦਮਸੈਲਵਸ, ਪਰ ਦੇ ਫਾਊਂਡ ਦਮਸੈਲਵਸ, ਉਹਨਾਂ ਨੇ ਇੰਗਲਿਸ਼ ਦੇ ਥਰੂ ਮੁੜ ਕੇ ਸਿੱਖੀ ਵਿੱਚ ਆਏ ਆ।
ਹੈ ਨਾ। ਸੋ ਜ਼ੁਬਾਨ ਇਜ਼ ਵੈਰੀ ਇੰਪੋਰਟੈਂਟ, ਲੈਂਗੁਏਜ ਇਜ਼ ਵੈਰੀ ਇੰਪੋਰਟੈਂਟ, ਬਟ ਇਹ ਨਹੀਂ ਗਾ ਕਿ ਕਿਸੇ ਨੂੰ ਇਹ ਅਸੀਂ ਕਹਿੰਦੇ ਹੁੰਦੇ ਕਿ ਤੁਸੀਂ ਪਹਿਲਾਂ ਪੰਜਾਬੀ ਸਿੱਖੋ ਅਤੇ ਫਿਰ ਆਪਾਂ ਸਿੱਖੀ ਦੀ ਗੱਲ ਕਰਦੇ ਹਾਂ। ਕਿਉਂਕਿ ਅਸੀਂ ਤਾਂ ਗੁਰੂ ਨਾਨਕ ਦੇਵ ਜੀ ਦਾ ਮੈਥਡ ਜਿਹੜਾ ਜੇ ਉਹ ਸਾਰੀ ਦੁਨੀਆ ਉਹਨਾਂ ਨੇ 4 ਉਦਾਸੀਆਂ ਘੁੰਮ ਦਿੱਤੀਆਂ ਤਾਂ ਉਹਨਾਂ ਨੇ ਕਰਤਾਰਪੁਰ ਵਾਲੀ ਪੰਜਾਬੀ ਤਾਂ ਨਹੀਂ ਬੋਲੀ ਜਿੱਥੇ ਗਏ, ਜੇ ਤਿਬੈਤ ਗਿਆ ਤਾਂ ਉੱਥੇ ਦੀ ਬੋਲੀ, ਜੇ ਉਹ ਅਰਬ ਦੇ 'ਚ ਗਿਆ ਤਾਂ ਉੱਥੇ ਦੀ ਬੋਲੀ, ਕਮਿਊਨੀਕੇਸ਼ਨ ਸਕਿੱਲਸ ਉਹਨਾਂ ਦੀਆਂ, ਪਹਿਰਾਵਾ ਵੀ ਉੱਦਾਂ ਦਾ ਪਾਇਆ। ਸੋ ਇਹ ਮੈਂ ਮੰਨਦਾ ਕਿ ਜਿਹੜੇ ਬੇਸਿਕ ਜਿੱਦਾਂ ਮੈਂ ਆਮ ਦੇਖਦਾ ਕਿ ਨੌਜਵਾਨ ਬਹੁਤ ਚਾਅ ਮਨ ਨੂੰ ਆਉਂਦਾ ਕਿ ਜਿਹੜੇ ਨੌਜਵਾਨ ਜਦੋਂ ਪ੍ਰੋਪਰ ਆਪਣੀ ਸਿੱਖੀ ਅਡੋਪਟ ਕਰਦੇ ਆ, ਬਹੁਤ ਮਨ ਨੂੰ ਚਾਅ ਆਉਂਦਾ ਕਿ ਇੱਥੇ ਦੇ ਜੰਮ ਪਾਲਿਆ। ਕਈਆਂ ਦੇ ਪੇਰੈਂਟਸ ਵੀ ਉਹ ਸਿੱਖੀ ਵੱਲ ਉੱਕੇ ਹੀ ਨਹੀਂ ਹੁੰਦੇ ਵੀ ਤੁਸੀਂ ਤਾਂ ਦਾੜੀ ਕੱਟਵੀਂ ਆ ਅਤੇ ਦਸਤਾਰ ਸਜਾਈ, ਕਈਆਂ ਦੇ ਹੁਣ ਸਾਰਾ ਕਤਲ ਹੀ ਕੀਤਾ ਹੁੰਦਾ ਸਾਰਾ ਕੁਛ। ਤਾਂ ਉਹਨਾਂ ਦੇ ਘਰਾਂ ਵਿੱਚ ਜਿਹੜੇ ਸ਼ਰਾਬਾਂ ਕਬਾਬਾਂ ਪੀਂਦੇ ਉਹਨਾਂ ਦੇ ਘਰਾਂ ਵਿੱਚ ਇੱਦਾਂ ਦੇ ਹੀਰੇ ਪੈਦਾ ਹੁੰਦੇ ਆ, ਬੜੀ ਖੁਸ਼ੀ ਹੁੰਦੀ ਆ। ਅੱਛਾ, ਹੁਣ ਆਪਾਂ ਉਸ ਗਰੂਮਿੰਗ ਦੀ ਗੱਲ ਕਰਦੇ ਜਿਹੜੀ ਇੱਥੇ UK 'ਚ ਹੁੰਦੀ ਆ। ਹਾਂਜੀ, ਮੈਜੋਰਿਟੀ ਆਫ ਦਾ ਟਾਈਮ ਆਈ ਮੀਨ ਹੁੰਦੀ ਸਾਰੀ ਕਿਤੇ ਹੋਣੀ ਆ ਗੈਸ। ਹਾਂਜੀ, UK 'ਚ ਜਿਹੜੇ ਕੇਸਿਸ ਆਏ ਕਿਸ ਜ਼ਿਆਦਾ ਹਾਈਲਾਈਟ ਹੁੰਦਾ। ਹੁਣੇ ਹੀ ਰੀਸੈਂਟਲੀ ਜਿਹੜਾ 1 ਦਸੰਬਰ ਦਾ ਕੇਸ ਆ, ਆਈ ਥਿੰਕ ਪ੍ਰੋਟੈਸਟ ਵੀ ਹੋਇਆ ਉੱਥੇ ਲੰਡਨ ਦੇ ਵਿੱਚ। ਹਾਂਜੀ, 35 ਸਾਲ ਦਾ 35 ਪਲੱਸ ਆਈ ਥਿੰਕ ਬੰਦਾ, 35 ਦਾ। ਹਾਂਜੀ, ਤੇ ਕੁੜੀ ਨੂੰ ਜਿਹਨੂੰ ਗਰੂਮ ਕਰ ਰਿਹਾ ਸ਼ੀ ਇਜ਼ ਆਈ ਥਿੰਕ ਸ਼ੀ ਜਸਟ ਟਰਨਡ 15, ਸ਼ੀ ਇਜ਼ 16 ਨਾਓ। ਪਹਿਲਾਂ ਤੋਂ ਗਰੂਮ ਕਰ ਰਿਹਾ ਉਹਨੂੰ। ਹਾਂਜੀ, ਇਹ ਜੇ ਮੇਰੀ ਜਿੱਦਾਂ ਬੱਚੀ ਦੀ ਮਾਂ ਦੇ ਨਾਲ ਸਾਡੀ ਗੱਲ ਹੋਈ ਅਤੇ ਇਹ ਹੋ ਗਿਆ ਹੋਣਾ ਮੇਰਾ ਖਿਆਲ 2 ਮਹੀਨੇ, ਅਤੇ 2 ਮਹੀਨੇ ਤੋਂ ਬੱਚੀ ਦੀ ਮਾਂ ਨੂੰ ਮੈਂ ਮਿਲਿਆ ਵੀ ਸੀ ਜਿੱਥੇ ਇਲਾਕੇ ਵਿੱਚ ਇਹ ਜਿਹੜੀ ਮੋਰਚਾ ਲੱਗਾ ਆ ਹੰਜ਼ਲੋ ਦੇ ਵਿੱਚ। ਮੈਂ ਬੱਚੀ ਦੀ ਮਾਂ ਨੂੰ ਉੱਥੇ ਗੁਰਦੁਆਰਾ ਸਾਹਿਬ ਜਿਹੜਾ ਹੰਜ਼ਲੋ ਵਾਲਾ ਉੱਥੇ ਮਿਲਿਆ ਸੀ। ਅਤੇ ਉਹ ਹੁਣ ਸਾਨੂੰ ਇਹ ਪ੍ਰੋਬਲਮ ਸੀਗੀ ਕਿ ਆਪਾਂ ਇੱਥੋਂ ਹੁਣ ਬਰਮਿੰਘਮ ਏਅਰਪੋਰਟ ਦੇ ਸੋਲੀਹੋਲ ਦੇ ਲਾਗੇ ਰਹਿੰਦੇ ਹਾਂ, ਅਤੇ ਇੱਥੋਂ ਜਾਣਾ 2-2.5 ਘੰਟੇ ਦਾ ਰਾਹ ਆ। ਅਤੇ ਉਹ ਮਾਪੇ ਕਦੀ ਮੈਨੂੰ ਗਾਰੰਟੀ ਨਹੀਂ ਸੀ ਕਰ ਸਕਦੇ ਕਿ ਬੱਚੀ ਨੇ ਘਰ ਹੋਣਾ ਕਿ ਨਹੀਂ ਹੋਣਾ। ਵੀ ਜੇ ਤਾਂ ਹੁਣ ਮੋਰੇ ਬੰਦੇ ਨੇ ਹੁਣ ਜਿੱਦਾਂ ਤੁਸੀਂ ਆਏ ਆ, ਤੁਸੀਂ ਆਪਣਾ ਦੇਸ਼ ਛੱਡ ਕੇ ਆਏ ਆ, ਪਰ ਤੁਹਾਨੂੰ ਗਾਰੰਟੀ ਸੀ ਵੀ ਮੋਰੇ ਬੰਦੇ ਨੇ ਮੇਰੇ ਨਾਲ ਗੱਲ ਵੀ ਕਰਨੀ, ਫਿਰ ਫਾਇਦਾ ਵੀ ਸੀ ਆਉਣ ਦਾ। ਅਤੇ ਉਹ ਜਿੰਨੀ ਵਾਰੀ ਅਸੀਂ ਬਣਾਉਂਦੇ ਸੀ ਉਨੀ ਵਾਰੀ ਉਹ ਰਾਤ ਨੂੰ ਕੁੜੀ ਘਰ ਨਹੀਂ ਸੀ ਹੁੰਦੀ ਜਾਂ 2-2 ਰਾਤਾਂ ਨਹੀਂ ਸੀ ਆਉਂਦੀ। ਅਤੇ ਫਿਰ ਉਹਨਾਂ ਨੇ ਉੱਥੇ ਲੋਕਲ, ਮੈਂ ਕਿਹਾ ਵੀ ਤੁਸੀਂ ਲੋਕਲ ਬੰਦਿਆਂ ਦੇ ਨਾਲ ਤੁਸੀਂ ਇਹ ਗੱਲ ਕਰੋ ਵੀ ਅਸੀਂ ਬੱਚੀ ਦੇ ਨਾਲ ਸਾਨੂੰ ਗੱਲ ਕਰਨ ਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ ਗੀ, ਅਸੀਂ ਕਰਾਂਗੇ। ਫਿਰ ਮਾਂ ਨੂੰ ਅਸੀਂ ਜਿਹੜੀ ਸਾਰੀ ਬੈਠ ਕੇ ਅਤੇ ਅਸੀਂ ਉਹਨਾਂ ਨੂੰ ਇੱਕ ਰਸਤਾ ਦੱਸਿਆ ਵੀ ਤੁਸੀਂ ਇੱਦਾਂ ਕਰੋ, ਆਹ ਕਰੋ। ਪਰ ਬੱਚੀ ਜਿਹੜੀ ਮੈਨੂੰ ਗੱਲ ਦੱਸੀ ਗਈ ਸੀ ਉਹ ਕਹਿੰਦੀ ਸੀ ਬੱਚੀ 14 ਸਾਲ ਦੀ ਸੀ ਜਦੋਂ ਉਹ ਭਾਈ ਨੂੰ ਜਾਣਦੀ ਸੀ। ਸੋ question number 1 is, what is a 14-year-old girl doing with a 33-year-old person? Yes. Why would a 33-year-old person fancy a 14-year-old kid? ਅਤੇ ਜੇ ਉਹ ਤੁਸੀਂ ਬੱਚੀ ਨੂੰ ਦੇਖੋ, ਬੱਚੀ ਦੀ ਉਮਰ ਤਾਂ 16 ਸਾਲ ਦੀ ਆ। I've not met, ਮੈਂ ਹਾਲੇ ਬੱਚੀ ਨੂੰ ਮੀਟ ਨਹੀਂ ਕੀਤਾ, ਅਤੇ ਬੱਚੀ ਦੀ ਉਮਰ ਤਾਂ 16 ਸਾਲ ਦੀ, ਪਰ ਬੱਚੀ ਲੱਗਦੀ ਤਾਂ 12 ਸਾਲ ਦੀ ਆ, ਪਤਲੀ ਜੀ ਸੁਕੜੀ ਜੀ ਜਿੱਦਾਂ। ਉਹ ਤਾਂ ਬੱਚੀ ਆ, ਬਟ ਵਾਟ ਅਬਾਊਟ ਦ ਅਦਰ ਪਰਸਨ ਜਿਹੜਾ 35 ਸਾਲ ਦਾ 30 ਸਾਲ ਪਲੱਸ ਆ, ਲਾਈਕ ਵਾਈ ਇਜ਼ ਹੀ, ਉਹਦੇ ਦਿਮਾਗ 'ਚ ਕੀ ਚੱਲ ਰਿਹਾ ਹੋਊ? ਉਹ ਹੁਣ ਇੱਕ ਵੀਡੀਓ ਵਾਇਰਲ ਵੀ ਗਈ ਸੀ 2 ਵੀਕਾਂ ਪਹਿਲਾਂ ਵੀ ਗਈ ਸੀ ਜਿੱਥੇ ਉਹਨਾਂ ਨੇ ਕੰਫਰੰਟ ਕੀਤਾ ਉਹਨੂੰ, ਤੁਸੀਂ ਦੇਖੀ ਵੀ ਹੋਣੀ ਆ। ਅਤੇ ਉੱਤੇ ਵੀ ਕਹਿੰਦੇ ਸੀ ਆਈ ਲਵ ਹਾ। ਹੁਣ ਉਹਦੇ ਮਨ ਦੇ ਵਿੱਚ ਕਈ ਸਟੋਰੀਆਂ, ਹੁਣ ਆਈ ਕਾਂਟ ਵੈਰੀਫਾਈ ਐਨੀਥਿੰਗ ਬਿਕੋਜ਼ ਆਪਾਂ ਉਹਦੇ ਫਲੈਟ ਦੇ ਵਿੱਚ ਨਹੀਂ ਗਏ। ਲੀਗਲ UK ਦੇ ਵਿੱਚ ਲੀਗਲ ਹੈ ਇਹ? ਮੈਨੂੰ ਇੰਨਾ ਨਹੀਂ ਪਤਾ ਕਿਉਂਕਿ ਆਪਾਂ ਕੁੜੀ ਦੀ ਸਾਈਡ ਵੱਲੋਂ ਮਾਂ ਦੇ ਨਾਲ ਗੱਲਾਂ ਕੀਤੀਆਂ। ਨਹੀਂ, ਵੈਸੇ ਇਨ ਜਨਰਲ ਲਾਈਕ ਜੇ ਕੋਈ 35 years old ਆ, ਉਹ 12 ਸਾਲ ਦੇ ਬੱਚੇ ਨੂੰ ਇਟ ਇਜ਼ ਲੀਗਲ। ਇਲੀਗਲ ਆ। ਰਾਈਟ ਨਾਓ ਜਿਹੜਾ ਗ੍ਰੇ ਏਰੀਆ ਆ, ਇਟਸ ਇਲੀਗਲ ਟੂ ਹੈਵ ਸੈਕਸ ਵਿਦ ਅੰਡਰ 16-year-old even if somebody consents. ਸੋ ਜੇ ਕੰਸੈਂਟਿੰਗ ਵੀ ਕਵੇ ਹੈ ਨਾ ਵੀ ਕੁੜੀ ਮੈਨੂੰ ਇਹਨੇ ਰੇਪ ਨਹੀਂ ਕੀਤਾ, ਮੈਂ ਕੰਸੈਂਟ ਕਰਦੀ ਹਾਂ, ਸ਼ੀ ਕਾਂਟ ਈਵਨ, ਉਹ ਕੰਸੈਂਟ ਵੀ ਨਹੀਂ ਦੇ ਸਕਦੀ ਆਪਣੀ 16 ਸਾਲ ਤੋਂ ਉੱਪਰ।
16 ਸਾਲ ਤੋਂ ਥੱਲੇ 16 ਸਾਲ ਤੋਂ ਥੱਲੇ ਦੇ ਬੱਚੇ ਦੇ ਨਾਲ ਸੈਕਸ਼ੂਅਲ ਰਿਲੇਸ਼ਨਸ਼ਿਪ ਬਣਾਉਣਾ ਇਲੀਗਲ ਹੈ। ਇਲੀਗਲ ਹੈ। ਓਕੇ, ਨਾਓ ਹਾਊ ਡੂ ਜੇ ਹੁਣ ਕੁੜੀ ਸਮਝਦੀ ਆ ਕਿ ਮੈਂ ਇਹ ਮੇਰੇ ਨਾਲ ਪਿਆਰ ਕਰਦਾ ਤੇ ਮੈਂ ਇਹਦੇ ਨਾਲ ਪਿਆਰ ਕਰਦੀ ਹਾਂ, ਅਤੇ ਜਦੋਂ ਕੁੜੀ ਨੂੰ ਕੋਈ ਕੁਐਸਚਨ ਪੁੱਛਦਾ ਜਾਂ ਪੁਲਿਸ ਪੁੱਛਦੀ ਆ ਜਾਂ ਕੁਛ ਆ, ਜਦ ਜੇ ਉਹ ਕਹਿ ਦੇਵੇ ਵੀ ਮੇਰੇ ਨਾਲ ਨਹੀਂ ਸੈਕਸ ਕਰਦਾ, ਦੈਨ ਦੇयर इज नो law broken। ਐਂਡ ਪੇਰੈਂਟਸ ਵੀ ਕੁਛ ਨਹੀਂ ਕਰ ਸਕਦੇ। ਨੋ। ਅਤੇ 16 ਸਾਲ ਤੋਂ 18 ਸਾਲ ਦੇ ਵਿੱਚ ਫਿਰ ਕਾਨੂੰਨ ਚੇਂਜ ਹੋ ਜਾਂਦਾ। 16 ਸਾਲ ਦੇ ਕੰਸੈਂਟ ਜਿਹੜਾ ਹੈਗਾ ਆ, ਇਫ ਸਮਬਡੀ ਇਜ਼ ਹੈਵਿੰਗ ਸੈਕਸ ਵਿਦ ਅ 17-year-old or a 16.5-year-old, if it's with consent, she can। Okay. Yeah। And after 18 ਫਿਰ ਤਾਂ ਐਡਲਟ ਆ ਉਹ, then it's up to them। After 18 there is a ਕਾਨੂੰਨ going up to the age of 23, ਉਹ ਤਾਂ apply ਹੁੰਦਾ if you have any mental issues। Okay. So if you were diagnosed with mental issues and you were trapped in something like that at 20 or 21, up to 23 they cover you for that as well। ਅੱਛਾ, ਆਪਣੇ ਨਾ ਵਿਊਅਰਸ ਲਈ ਮੈਂ ਤੁਹਾਨੂੰ ਇੱਕ ਉਹ ਸਵਾਲ ਪੁੱਛਣਾ। ਇੱਕ 1997 ਚ ਆਈ ਥਿੰਕ ਦੈਟਸ ਜਿਹੜਾ ਤੁਹਾਡੇ ਕੋਲ ਪਹਿਲਾ ਕੇਸ ਆਇਆ ਸੀ ਨਾ, ਇਹ ਜਿਹੜਾ ਅਸੀਂ ਨਾ ਇਸ ਚੀਜ਼ ਦੇ ਉੱਤੇ ਹੁਣ ਬਾਲਾ ਨਹੀਂ ਕਰ ਸਕਦੇ ਕਿਉਂਕਿ ਸਾਡੇ ਟਰਸਟ ਨੇ ਸਾਨੂੰ ਕਿਹਾ ਹੋਇਆ ਕਿ ਇਸ ਚੀਜ਼ 'ਤੇ ਆਪਾਂ ਨਹੀਂ ਗੱਲ ਕਰਨੀ। ਮੈਂ ਜਿਹੜਾ K2K ਵਾਲਾ ਸੀਗਾ। ਹਾਂਜੀ। ਓਕੇ, ਯਾ ਬਿਕੋਜ਼ ਇਟ ਕੋਜ਼ਸ ਪ੍ਰੋਬਲਮਸ, ਬਟ ਦ ਰੀਜ਼ਨ ਮੈਂ ਜਿਹਦੇ ਕਰਕੇ ਤੁਹਾਨੂੰ ਇਹ ਪੁੱਛ ਰਿਹਾ, ਬਿਕੋਜ਼ ਜਿੰਨੇ ਵੀ ਤੁਹਾਡੇ ਕੇਸਿਸ ਨੇ, ਈਵਨ ਵਿਦ ਬ੍ਰਿਟਿਸ਼ ਗਰਲਸ, ਸਿੱਖ ਕੁੜੀਆਂ ਨੇ, ਚਾਹੇ ਗੋਰੀਆਂ ਨੇ ਉਹ ਜਾਂ ਹੋਰ ਹਿੰਦੂਜ਼ ਨੇ, ਮੈਜੋਰਿਟੀ ਆਫ ਦਾ ਟਾਈਮ ਜਿਹੜੇ ਕਰ ਰਹੇ ਨੇ, ਜਿਹੜੇ ਕਲਪਰੇਟ ਨੇ, ਉਹ ਫਰੋਮ ਪਾਕਿਸਤਾਨੀ ਬੈਕਗਰਾਊਂਡ ਤੋਂ ਹੁੰਦੇ। ਦੇਖੋ, ਆਪਾਂ ਸਿੱਖ ਅਵੇਅਰਨੈਸ ਸੁਸਾਇਟੀ ਆ, ਠੀਕ ਹੈ ਨਾ। ਸੋ ਜਦੋਂ ਆਪਾਂ ਇਹ ਸੈਟਅਪ ਕੀਤਾ ਸੀ ਆਫਟਰ ਦ ਫਰਸਟ ਕੇਸ, ਉਦੋਂ ਅਸੀਂ ਇਹ ਸੋਚਿਆ ਸੀਗਾ, ਕੇਸ ਹੋਇਆ, ਕੇਸ ਅਸੀਂ ਦੇਖਿਆ, ਕੇਸ 'ਤੇ ਅਸੀਂ ਆਪ ਹੈਰਾਨ ਹੋਏ ਹਾਂ, ਸਾਨੂੰ ਸ਼ੌਕਿੰਗ ਲੱਗਾ, ਅਸੀਂ ਵਾਪਸ ਆਏ ਹਾਂ, ਅਸੀਂ 5 ਸਿੰਘਾਂ ਨਾਲ ਬੈਠੇ ਹਾਂ ਵੀ ਸਾਰੀ ਸਿੱਖ ਕੌਮ ਜਿਹੜੀ ਆ, ਅਸੀਂ ਵੀ ਇਨਕਲੂਡਿਡ ਉਹਦੇ ਵਿੱਚ ਹੀ ਸੀ ਅਸੀਂ, ਕਿ ਆਪਾਂ 1984 ਦੇ ਜਿਹੜੇ ਇਸ਼ੂ ਸੀਗੇ, ਹਿਊਮਨ ਰਾਈਟਸ ਦੇ ਇਸ਼ੂ ਜਿਹੜੇ ਸੀ, ਜੈਨੋਸਾਈਡ ਜਿਹੜੀ ਹੋਈ ਆਪਣੇ ਅਗੇਂਸਟ, ਜਿਹੜੀ ਆਪਣੇ ਦਿੱਲੀ ਦੇ ਵਿੱਚ ਜਾਂ ਹੋਰ ਸ਼ਹਿਰਾਂ ਵਿੱਚ ਜਿਹੜੇ ਇੱਕ ਕਿਸਮ ਵੀ ਕੌਮ ਨੂੰ ਖਤਮ ਕਰਨ ਦੀ ਗੱਲ ਜਿਹੜੀ ਆ ਗਈ ਸੀ, ਉਹ 'ਤੇ ਆਪਾਂ ਬਹੁਤ ਪਹਿਰਾ ਦੇ ਰਹੇ ਹਾਂ, ਸਾਰੀਆਂ ਚੀਜ਼ਾਂ 'ਤੇ ਦੇ ਰਹੇ, ਬਟ ਇਸ ਚੀਜ਼ 'ਤੇ ਆਪਾਂ ਕੋਈ ਪਹਿਰਾ ਨਹੀਂ ਦੇ ਰਿਹਾ। ਅਤੇ ਇਸ ਜਿੱਦਾਂ ਇਹ ਤੋਂ ਪਹਿਲਾਂ ਜਿੱਦਾਂ ਗਰੁੱਪ ਸੀਗੇ, ਜਿੱਦਾਂ ਇੱਥੇ ਬਰਮਿੰਘਮ ਦੇ ਸ਼ੇਰੇ ਪੰਜਾਬ, ਸਾਰੇ UK ਦੇ ਵਿੱਚ ਉਹ ਇੱਦਾਂ ਦੇ ਕੰਮ ਕਰਦੇ ਸੀਗੇ, ਅਤੇ ਪਰ ਇੱਦਾਂ ਨਹੀਂ ਸੀ ਵੀ ਗੁਰਦੁਆਰਿਆਂ ਵਿੱਚ ਇਹ ਗੱਲਾਂ ਨਹੀਂ ਸੀ ਹੋ ਰਹੀਆਂ ਜਾਂ ਘਰਾਂ 'ਤੇ ਆਮ ਨਹੀਂ ਸੀ ਕੋਈ ਕਰ ਰਿਹਾ। ਉਦੋਂ ਅਸੀਂ ਫਿਰ ਔਰਗਨਾਈਜੇਸ਼ਨ ਬਣਾਈ ਕਿ ਆਪਾਂ ਇਹਦਾ ਪ੍ਰਚਾਰ ਕਰੀਏ, ਅਵੇਅਰਨੈਸ ਕਰੀਏ ਰੇਜ਼, ਕਿਉਂਕਿ ਅਵੇਅਰਨੈਸ ਹੀ ਕੁੰਜੀ ਆ, ਮੇਨ ਚੀਜ਼ ਜੇ ਆਪਾਂ ਕਿਸੇ ਸਬਜੈਕਟ 'ਤੇ ਅਵੇਅਰ ਹੋਵਾਂਗੇ ਫਿਰ ਉਹਨੂੰ ਆਪਾਂ ਟੈਕਲ ਕਰ ਲਵਾਂਗੇ। ਐਂਡ ਬਿਕੋਜ਼ ਸਾਡਾ ਬੈਕਗਰਾਊਂਡ ਗੁਰਬਾਣੀ ਬੇਸਡ ਹੈ, ਤਾਂ ਮਹਾਰਾਜ ਵੀ ਕਹਿੰਦੇ ਆ ਕਿ ਕਿਆ ਤੂੰ ਸੋਇਆ ਜਾਗੇ ਜਾਂ ਨਾ, ਵੀ ਕਮਲੇ ਲੋਕੋ ਕਿਉਂ ਸੁੱਤੇ ਪਏ ਜਾਗੋ, ਆਸੇ ਪਾਸੇ 'ਤੇ ਦੇਖੋ ਕੀ ਆ, ਕਿਹੜੀ ਥ੍ਰੈਟ ਆ। ਸੋ ਅਸੀਂ ਉਹ ਲੋਕਲੀ ਕਰਨ ਲੱਗ ਪਏ। ਠੀਕ ਹੈ। ਜਿੱਦਾਂ ਪ੍ਰੋਗਰਾਮ ਗੁਰਦੁਆਰਿਆਂ ਵਿੱਚ ਬਹੁਤ ਡਿਫੀਕਲਟ ਸੀ ਗੁਰਦੁਆਰਿਆਂ ਵਿੱਚ ਗੱਲ ਕਰਨੀ, ਕਿਉਂਕਿ ਕੋਈ ਨਹੀਂ ਮੰਨਦਾ ਤੁਹਾਨੂੰ ਵੀ ਇਹ ਗੱਲਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਸੋ ਡਿਫੀਕਲਟੀ ਸੀ। ਫਿਰ ਹੌਲੀ ਹੌਲੀ, ਦਿਸ ਇਜ਼ ਆਲ ਬਿਫੋਰ ਸੋਸ਼ਲ ਮੀਡੀਆ ਐਨੀਵੇ, ਸੋ ਤੁਹਾਨੂੰ ਪ੍ਰੈਕਟੀਕਲੀ ਫਿਜ਼ੀਕਲੀ ਜਾਣਾ ਪੈਂਦਾ ਸੀ। ਹੌਲੀ ਹੌਲੀ ਲੋਕਲ ਏਰੀਆ ਵਿੱਚ ਕਰਨ ਲੱਗ ਪਏ, ਫਿਰ UK ਵਿੱਚ ਗੁਰਦੁਆਰਿਆਂ ਵਿੱਚ ਆਪਾਂ ਪ੍ਰੋਗਰਾਮ ਕਰਨ ਲੱਗ ਪਏ। ਅਤੇ ਫਿਰ ਆਪਣੇ ਕਹਿ ਲਓ ਕਿ 2013 ਵਿੱਚ ਇੱਕ ਕੇਸ ਆਇਆ ਸੀਗਾ, ਜਿੱਥੇ ਇਹ ਬੱਚੀ 16 ਸਾਲ ਦੀ ਹੋਈ ਸੀਗੀ, ਪਰ ਸ਼ੁਰੂ 15 ਸਾਲ ਦੇ ਵਿੱਚ ਹੋਇਆ ਸੀਗਾ। ਸਾਡੇ ਕੋਲ ਉਹ ਜਿੱਦਾਂ 16 ਸਾਲ ਦੇ ਵਿੱਚ ਆਈ ਸੀਗੀ। ਅਤੇ ਕਈ ਲੋਕ ਕਹਿੰਦੇ ਹੁੰਦੇ ਫਿਰ ਪ੍ਰਚਾਰ ਦਾ ਫਾਇਦਾ ਕੀ ਆ, ਪ੍ਰਚਾਰ ਤਾਂ ਕਰੀ ਜਾਂਦੇ ਆ, ਕੀ ਹੋ ਗਿਆ, ਕੁਛ ਨਹੀਂ ਹੁੰਦਾ ਪਰ ਅਸੀਂ ਉਸ ਟਾਈਮ 'ਤੇ ਅਸੀਂ ਪ੍ਰਚਾਰ 'ਤੇ ਗਏ ਸੀ ਲੈਸਟਰ ਸ਼ਹਿਰ ਦੇ ਵਿੱਚ, ਯੂਨੀਵਰਸਿਟੀ ਵਿੱਚ, ਅਤੇ ਉਹ ਓਪਨ ਪ੍ਰੋਗਰਾਮ ਸੀਗਾ।
ਸਾਰੇ ਆਣ ਕੇ ਤੁਸੀਂ ਸੁਣ ਸਕਦੇ ਸੀ। ਉਸ ਤੋਂ ਟਿਊਜ਼ਡੇ ਵਾਲੀ ਰਾਤ ਸੀ, ਮੈਨੂੰ ਪਤਾ ਨਵੰਬਰ ਦੇ ਵਿੱਚ, ਅਤੇ 2013 ਦੀ ਗੱਲ ਆ। ਅਤੇ ਸੈਂਕੜੋਂ ਮੈਨੂੰ ਇੱਕ ਬਾਪ ਮਿਲਿਆ, ਅਤੇ ਉਹ ਕਹਿੰਦਾ ਭਾਈ ਸਾਹਿਬ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਵੀ ਮੇਰੀ ਡੋਟਰ ਦਾ ਸਾਨੂੰ ਨਹੀਂ ਪਤਾ ਵੀ ਕੀ ਰੋਂਗ ਆ, ਕੀ ਇਹਦੇ ਨਾਲ ਦੱਸਦੀ ਵੀ ਕੁਛ ਨਹੀਂ ਗੀ, ਸਕੂਲਿੰਗ ਵੀ ਡਰੋਪ ਹੋ ਰਹੀ ਆ, ਇੱਕ ਆਰਗੇਨਾਈਜੇਸ਼ਨ ਹੈ ਕੈਮਜ਼ ਆ ਸੋਸ਼ਲ ਸਰਵਿਸ ਦੀ, ਉਹ ਵੀ ਇਨਵੋਲਵਡ ਆ, ਕਾਫੀ ਡਾਊਨ ਹੀ ਸਟਰਕਚਰ 'ਚ ਜਾਈ ਜਾਂਦਾ ਹੈ ਨਾ, ਵੀ ਸਾਨੂੰ ਨਹੀਂ ਪਤਾ ਵੀ ਤੁਸੀਂ ਇਹਦੇ ਨਾਲ ਆਣ ਕੇ ਗੱਲ ਕਰੋ। ਓਕੇ। ਅਤੇ ਮੈਂ ਕਿਹਾ ਵੀ ਟਿਊਜ਼ਡੇ ਆਮ ਬਿਜ਼ੀ, ਜਿੱਦਾਂ ਵੀ ਅੱਜ ਤਾਂ ਆਪਾਂ ਇੱਥੋਂ ਜਦੋਂ ਘਰ ਜਾਣਾ ਅਤੇ ਵੈਨਸਡੇ ਥਰਸਡੇ ਫਰਾਈਡੇ ਮੈਂ ਬਹੁਤ ਬਿਜ਼ੀ ਹਾਂ, ਪਰ ਮੈਂ ਸੈਚਰਡੇ ਜ਼ਰੂਰ ਗੇੜਾ ਮਾਰੂੰਗਾ। ਆਪਾਂ ਸੈਚਰਡੇ ਉਹਨਾਂ ਦੇ ਘਰ ਗਏ, ਅਤੇ ਉਹਨਾਂ 15 ਕੁ ਮਿੰਟਾਂ ਬਾਅਦ ਬੱਚੀ ਨੂੰ ਕੁਦਰਤ ਵੱਲੋਂ ਕਹਿ ਲਓ ਕਿ ਉਹਨੂੰ ਕੌਨਫੀਡੈਂਸ ਆਈ ਸਾਡੇ ਵਿੱਚ, ਉਹ ਸਾਨੂੰ ਗੱਲਾਂ ਦੱਸਣ ਲੱਗ ਪਈ। ਕਈ ਗੱਲਾਂ ਸੁਣਨ ਨੂੰ ਵੀ ਹਾਲੇ ਵੀ ਸਰੀਰ ਕੰਬ ਜਾਂਦਾ ਵੀ ਜਿਹੜੀ ਉਹਨੇ ਸਾਨੂੰ ਦੱਸੀਆਂ। ਕੋਈ ਜੇ ਸ਼ੇਅਰ ਕਰ ਸਕਦੇ ਹੋ ਤੁਹਾਨੂੰ? ਦੇਖ ਲਓ, ਉਹ 5 ਬੰਦੇ ਹੋਟਲ ਦੇ ਵਿੱਚ ਉਹਦੇ ਨਾਲ ਭੋਗ ਕਰਦੇ ਸੀ, ਅਤੇ ਜਿਹੜੇ ਕੰਟਰੋਲ ਕਰਦੇ ਸੀ ਉਹ ਦੱਸਦੇ ਸੀ ਕਿਹੜੇ ਹੋਟਲ ਦੇ ਵਿੱਚ ਜਾਣਾ, 15 ਸਾਲ ਦੇ ਕਿਹੜੇ ਘਰ ਜਾਣਾ, ਕਿੱਥੇ ਜਾਣਾ, ਹੈ ਨਾ। ਅਤੇ 5 ਬੰਦੇ ਫਿਰ ਨਸ਼ਾ ਪਿਲਾ ਕੇ ਉਹਨੂੰ ਵੋਡਕਾ ਪਿਲਾ ਕੇ, ਅਤੇ ਉਹਨੂੰ ਕਈ ਟਾਈਮ ਤੋਂ ਕਹਿੰਦੀ ਸੀ ਮੈਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਮੇਰੇ ਨਾਲ ਕੀ ਆ, ਅਨਕੌਂਸ਼ੀਅਸ ਕਰਕੇ ਇਹ ਨਹੀਂ ਪਤਾ ਵੀ 5 ਬੰਦੇ, ਇਹ ਨਹੀਂ ਪਤਾ 10 ਬੰਦੇ, ਇਹ ਨਹੀਂ ਪਤਾ ਕਿੰਨੇ ਆ ਕਿੰਨੇ ਨਹੀਂ, ਸਾਰੇ ਮੁਸਲਿਮ। ਹਾਂਜੀ, ਜਿੰਨੇ ਉਹਨੇ ਜਿਹੜੇ ਨਾਂ ਦੱਸੇ, ਨਿਕਨੇਮਸ ਦੱਸੇ, ਕਈ ਕੁਛ ਦੱਸਿਆ। ਹੁਣ ਯੂ ਕੈਨ ਇਮੈਜਿਨ ਕਿ ਮੈਂ ਹੁਣ ਬਾਪ ਨੂੰ ਕੀ ਦੱਸਾਂ। ਉਹਨੇ ਆਪਣੇ ਪਿਓ ਨੂੰ ਕੁਛ ਨਹੀਂ ਦੱਸਿਆ ਸੀ? ਆਪਣੇ ਪਿਓ ਨੂੰ ਮੈਂ ਪਹਿਲਾ ਬੰਦਾ ਸੀ। ਫਿਰ ਅਸੀਂ ਆਪਣੀ ਟੀਮ ਨਾਲ ਗੱਲ ਕੀਤੀ, ਫਿਰ ਉੱਤੇ ਇੱਕ ਪ੍ਰਾਈਵੇਟ ਇਨਵੈਸਟੀਗੇਟਰ ਲਾਇਆ ਵੀ ਸਾਡੇ ਕੋਲ ਤਾਂ ਟਾਈਮ ਹੈ ਨਹੀਂ ਗਾ ਇਹਨੂੰ ਫੋਲੋ ਕਰਨ ਦਾ, ਕਿੱਥੇ ਲੈ ਕੇ ਜਾਂਦੇ ਕਿੱਥੇ ਨਹੀਂ ਲੈ ਕੇ ਜਾਂਦੇ। ਪਿਓ ਨੂੰ ਕਾਲਜ ਤੋਂ ਉੱਥੋਂ 12 ਵਜੇ ਚੱਕਦੇ ਹੁੰਦੇ ਸੀ, 3 ਵਜੇ ਤੱਕ ਉਹਦੀ ਜਿਹੜੀ ਵਰਤੋਂ ਕਰਨੀ ਆ, ਜਿੱਥੇ ਲੈ ਕੇ ਜਾਣੀ ਆ। ਅਤੇ ਜਦੋਂ ਤੁਸੀਂ ਕਹਿ ਦਿੰਦੇ ਇੰਡੀਅਨ ਸਿੱਖ ਗਰਲ, ਉਹਦੀ ਪ੍ਰਾਈਸ ਵੀ ਜ਼ਿਆਦਾ ਮਿਲਦੀ ਸੀ, ਪੈਸੇ ਵੀ ਜ਼ਿਆਦਾ ਮਿਲਦੇ ਸੀ। ਉਹ 12 ਵਜੇ ਕਾਲਜ ਤੋਂ 11 ਵਜੇ ਕਾਲਜ ਤੋਂ ਕੁੜੀ ਨੂੰ ਚੁੱਕ ਲੈਣਾ, ਟਾਊਨ ਦੇ ਵਿੱਚ ਕਾਲਜ ਆ ਉੱਥੇ ਆਪਣੇ ਲੈਸਟਰ ਦੇ ਵਿੱਚ, ਅਤੇ 3 ਵਜੇ ਉਹਨੂੰ 3:30 ਵਜੇ ਉੱਥੇ ਛੱਡ ਦੇਣਾ। ਬਾਕੀ ਮਾਪੇ ਉਹਨੂੰ ਚੁੱਕਦੇ ਹੁੰਦੇ ਸੀ 4 ਵਜੇ, ਸੋ ਮਾਪਿਆਂ ਨੂੰ ਨਾ ਪਤਾ ਲੱਗੇ ਕੁਛ ਵੀ। ਇੱਦਾਂ ਚੱਲਦਾ ਗਿਆ। ਕੁੜੀ ਨੇ ਕਦੀ ਵੀ ਨਹੀਂ ਸ਼ੇਅਰ ਕੀਤਾ? 3 ਮਹੀਨੇ ਚੱਲਦਾ ਗਿਆ। ਕੁੜੀ ਨੇ ਪੇਰੈਂਟਸ ਨਾਲ ਕਦੀ ਸ਼ੇਅਰ ਨਹੀਂ? 3 ਮਹੀਨੇ ਚੱਲਦਾ ਗਿਆ। ਫਿਰ ਜਦੋਂ ਸਾਡੇ ਕੋਲ ਇਹ ਸਾਰੀ ਰਿਪੋਰਟ ਆ ਗਈ, ਮਹੀਨਾ ਭਰ ਉਹ ਕੁੜੀ ਨੂੰ ਫੋਲੋ ਹੋਈ, ਕਿਹੜੇ ਘਰਾਂ ਵਿੱਚ, ਕਿਹੜੇ ਹੋਟਲਾਂ ਵਿੱਚ, ਕਿਹੜੀਆਂ ਗੱਡੀਆਂ ਆ, ਕਿਹੜੇ ਨੰਬਰ ਪਲੇਟਸ ਆ, ਸਾਰਾ ਇਨਵੈਸਟੀਗੇਸ਼ਨ ਜਿਹੜੀ ਹੋ ਗਈ। ਫਿਰ ਅਸੀਂ ਮੀਟਿੰਗ ਕੀਤੀ ਲੈਸਟਰ ਦੀ ਪੁਲਿਸ ਦੇ ਨਾਲ, ਜਿਹੜੀ ਸਪੈਸ਼ਲ CSE ਵਾਲੀ ਆ, ਚਾਈਲਡ ਐਕਸਪਲੋਇਟੇਸ਼ਨ ਟੀਮ। ਉਦੋਂ ਮੇਰਾ ਖਿਆਲ ਸਾਜੈਂਟ ਦਾ ਨਾਂ ਵੀ ਮੈਨੂੰ ਚੇਤਾ, ਡੇਵ ਹੰਡਲ ਸੀਗਾ, ਗੋਰਾ ਸੀਗਾ। ਅਤੇ ਜਿਹੜੀ ਉੱਥੇ ਦੀ ਸਪੈਸ਼ਲ ਪੁਲਿਸ ਦੇ ਨਾਲ ਅਤੇ ਕਾਊਂਸਲ ਦੇ ਨਾਲ, ਅਤੇ ਕਾਊਂਸਲ ਬਿਲਡਿੰਗਾਂ ਦੇ ਵਿੱਚ ਅਸੀਂ ਮੀਟਿੰਗ ਕੀਤੀ, ਅਤੇ ਉਦੋਂ ਸਾਰਾ ਇਨਫੋਰਮੇਸ਼ਨ ਉਹਨਾਂ ਨੂੰ ਦਿੱਤਾ। ਅਤੇ ਫਿਰ ਬਾਅਦ ਦੇ ਵਿੱਚ ਵੀ ਕੁੜੀ ਦਾ ਰੇਪ ਹੋਇਆ ਅੰਡਰ ਦੀ ਇਨਵੈਸਟੀਗੇਸ਼ਨ। ਅਤੇ ਉਸ ਇਨਵੈਸਟੀਗੇਸ਼ਨ ਦੇ ਵਿੱਚ 4 ਹੋਰ ਕੁੜੀਆਂ ਸੀਗੀਆਂ ਟੋਟਲ, ਪਰ ਉਹ ਕੁੜੀਆਂ ਬੋਲਦੀਆਂ ਨਹੀਂ ਸੀਗੀਆਂ। ਉਹ ਕੁੜੀਆਂ ਸਾਡੇ ਨਾਲ ਕੋਆਪਰੇਟ ਨਹੀਂ ਸੀ ਕਰਦੀਆਂ, ਡਰ ਦਾ ਮਾਰਾ। ਅਤੇ ਉਹ ਇੱਕੋ ਹੀ ਕੁੜੀ ਜਿਹੜੀ ਸਾਡੇ ਨਾਲ ਕੋਆਪਰੇਟ ਕਰਦੀ ਸੀ। ਫਿਰ ਉਹਨੂੰ ਅਸੀਂ ਕਹਿ ਲਓ ਕਿ ਉਹਨੂੰ ਕੌਨਫੀਡੈਂਸ ਦੇ ਕੇ, ਅਤੇ ਫਿਰ ਪੁਲਿਸ 'ਤੇ ਰਿਪੋਰਟ ਮੇਰਾ ਖਿਆਲ 2014 ਦੇ ਵਿੱਚ, ਜਨਵਰੀ ਦੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਅੰਡਰ ਕੈਮਰਾ ਦੇ ਉਹਦੀ ਵੀਡੀਓ ਬਣਾਈ ਕੁੜੀ ਦੀ,
ਤੇ ਫਿਰ ਉਹ ਅਰੈਸਟ ਕੀਤੇ ਜਿੱਥੇ ਵੀ ਸੀਗੇ। ਤੇ ਜੁਲਾਈ ਦੇ ਵਿੱਚ ਉਹ ਕੇਸ ਜਿਹੜਾ ਆ 3 ਜਾਣੇ ਤਾਂ ਪਹਿਲੋਂ ਹੀ ਗਿਲਟੀ ਮੰਨ ਗਿਆ ਸੀ ਵੀ ਅਸੀਂ ਕੀਤਾ ਆ, ਤੇ 3 ਕਹਿੰਦੇ ਅਸੀਂ ਕੁਛ ਕੀਤਾ ਨਹੀਂ ਗਾ। ਤੇ ਜਦੋਂ ਕੋਰਟ ਕੇਸ ਚੱਲਿਆ 3 ਦਿਨ ਚੱਲਿਆ ਤੇ ਕੁੜੀ ਦੇ ਬਿਆਨ ਹੀ ਆਉਂਦੇ ਸੀ, ਤੇ ਉਹ ਵੀ ਮੰਨ ਗਿਆ ਵੀ ਉਹਨੂੰ ਪਤਾ ਵੀ ਐਵੀਡੈਂਸ ਤਾਂ ਕਾਫੀ ਇੱਥੇ ਆ। ਤਾਂ ਉਸ ਟਾਈਮ 'ਤੇ ਆਪਾਂ ਨੂੰ BBC ਵਾਲੇ ਆਪਾਂ ਨੂੰ ਫੋਲੋ ਕਰਦੇ ਸੀਗੇ, ਇਹ ਜਿਹੜੀ ਬ੍ਰਿਟਿਸ਼ ਬ੍ਰੋਡਕਾਸਟਿੰਗ ਜਿਹੜੀ ਮੇਨ ਆ, ਅਤੇ ਉਹ ਵੀਡੀਓ ਬਣਾ ਰਿਹਾ ਸੀ ਆਪਣੇ ਉੱਤੇ, ਡਾਕੂਮੈਂਟਰੀ ਤਿਆਰ ਕਰ ਰਿਹਾ ਸੀ। ਅਤੇ ਉਹ ਵੀ ਉਹਨਾਂ ਦੀ ਵੀ ਕੁੜੀ ਦੇ ਨਾਲ ਅਸੀਂ ਇੰਟਰਵਿਊ ਕਰਾਈ ਆ, ਅਤੇ ਸਾਰਾ ਕੁਛ ਕਰਾਇਆ, ਅਤੇ ਹੋਰ ਵੀ ਕੁੜੀਆਂ ਦੇ ਨਾਲ ਕਰਾਇਆ ਸੀਗਾ। ਅਤੇ ਉਹ ਫਿਰ ਜਦੋਂ ਆਪਾਂ ਕੇਸ ਜਿੱਤਿਆ, ਅਤੇ ਸਪਟੈਂਬਰ ਦੀ 2 ਤਰੀਕ ਨੂੰ ਉਹ ਵੀਡੀਓ ਵੀ ਬਾਅਦ ਸਾਰੀ ਰਿਲੀਜ਼ ਹੋਈ ਆ। Telford, Bradford, Rochdale, Oxford. High-profile cases, all of them involving gangs of Muslims grooming young and vulnerable white girls. But there's another group of victims whose stories haven't been told. They're the girls from British Sikh families, also targeted by Muslim men. And our main mission really is to raise awareness on a terrible subject, sexual grooming. Mohan Singh from Birmingham set up a group in the 1990s to warn that girls within his community as young as 9 were being sexually abused. It is a massive problem. Just imagine you got a 24-hour helpline which, to be honest, never stops ringing. Currently we're dealing with 19 cases. Some Sikh parents are so fearful they send their daughters away from the family home, convinced they're in real danger, that their community is being targeted by Muslim groomers. Waheguru. Waheguru. The Sikh community has deep religious values, where virginity before marriage is held sacred. Sexual abuse is taboo. A code of secrecy can leave victims with no one to confide in. My parents, they were angry with what happened to me, but they were accusing me, like, you couldn't stay away from it, you couldn't do anything, why were you doing this in the first place? I still believe that sometimes they blame me. When she was 15, Napreet, not a real name, claimed she was blackmailed with sexual explicit photos into prostitution by the man she thought loved her. I would wake up drugged and they would force drinks down me. And I remember times where I would wake up and there would be like 5 people in a room. 5 other men? Yeah. Napreet doesn't fit the usual profile of a victim of sexual grooming, a white, vulnerable girl. She's from London's Sikh community. But when she cried out for help, instead of reporting her abuse to the police, her family sent her to America to start a new life. Do you think it is something that you will ever be able to move on from and get over? I'm not sure. Coming here has definitely made a difference. In order to ensure that they can get married and to maintain dignity in the community, many parents feel they have to live by a code of secrecy, never revealing the abuse of their children. This is such a taboo subject. The family just wants to close this door and try to forget. So we do help, the Sikh Awareness Society, we do help in taking that child away. We need to have an internal look, and whatever we find, we might not like the findings, but we can have a solution to them. And if we get the solution, we can save hundreds of girls. The Sikh Awareness Society says it's helped families relocate dozens of victims to other communities, home and abroad. ਉਹਦਾ ਕਰਕੇ ਫਿਰ ਕਿਉਂਕਿ ਕਈ ਬੱਚੀਆਂ ਆਪਾਂ ਬਾਹਰਲੇ ਮੁਲਕਾਂ ਵਿੱਚ ਭੇਜੀਆਂ ਸੀ ਫॉर द ਸੇਫ ਕੀਪਿੰਗ, ਅਤੇ BBC ਬਾਹਰ ਵੀ ਗਈ ਉਹਨਾਂ ਦੇ ਇੰਟਰਵਿਊ ਲੈਣ, ਜਿੱਦਾਂ ਤੁਸੀਂ ਅੱਜ ਆਏ ਇੱਥੇ, ਅਤੇ ਉਹ ਵੀ ਸ਼ੋਅ ਕੀਤਾ। ਫਿਰ ਉਹ BBC ਵਰਲਡ ਸਰਵਿਸ ਨੇ ਵੀ ਉਹ ਜਿਹੜੀ ਡਾਕੂਮੈਂਟਰੀ ਸੀ ਉਹ ਸ਼ੇਅਰ ਕਰ ਦਿੱਤੀ। ਉਹਦਾ ਕਰਕੇ ਫਿਰ ਆਸਟ੍ਰੇਲੀਆ ਸਾਰੀ ਦੁਨੀਆ ਹੀ ਸਿੱਖ ਅਵੇਅਰਨੈਸ ਸੁਸਾਇਟੀ ਦਾ। ਇਹ ਉਦੋਂ ਜਦੋਂ ਰੋਦਰਮ ਵਾਲਾ ਹੈਗਾ ਕੇਸ ਜ਼ਿਆਦਾ, ਰੋਦਰਮ ਵਾਲਾ ਕੇਸ ਇੱਦਾਂ ਸੀਗਾ ਕਿ ਆਪਣੇ ਇੱਕ ਦੋਸਤ ਸੀਗਾ, ਹੁਣ ਪੂਰਾ ਹੋ ਗਿਆ, ਤੁਸੀਂ ਉਹਨੂੰ ਗੂਗਲ ਕਰ ਸਕਦੇ ਆ, ਐਂਡਰੂ ਨੋਫਕ। ਓਕੇ। ਉਹ ਅਵਾਰਡ ਵਿਨਿੰਗ ਜਰਨਲਿਸਟ ਸੀਗਾ, ਅਵਾਰਡ ਵਿਨਿੰਗ ਕਿ, ਅਤੇ ਉਹ ਇੱਕ ਜਰਨਲਿਸਟ ਸੀਗਾ ਫॉर द ਟਾਈਮਸ, ਜਿਹੜਾ ਮੈਨੂੰ ਮੋਸਟ ਪ੍ਰੈਸਟੀਜ ਪੇਪਰ ਇੱਥੇ ਜਿਹੜਾ UK ਦਾ, ਜਿਹੜਾ ਪੜ੍ਹੇ ਲਿਖੇ ਬੰਦੇ ਜ਼ਿਆਦਾ ਪੜ੍ਹਦੇ ਆ,
ਆਮ ਜਿੱਦਾਂ ਟੈਬਲੋਇਡ ਨੇਗਾ, ਵੈਰੀ ਸੋਰਟ ਆਫ ਹਾਈ ਲੈਵਲ ਪੇਪਰ। ਅਤੇ ਮੈਨੂੰ ਚੇਤਾ ਨਹੀਂ ਸੀ, ਵਨ ਆਫ ਦ ਮੀਟਿੰਗਸ ਆਈ ਥਿੰਕ ਆਈ ਅਟੈਂਡਡ, ਅਤੇ ਉਹ ਲੀਡਸ ਤੋਂ ਸੀਗਾ, ਅਤੇ ਉਹਦੀ ਤਾਂ ਮੇਰੀ ਫਰੈਂਡਸ਼ਿਪ ਕਾਫੀ ਪੈ ਗਈ। ਓਕੇ। ਅਤੇ ਉਹ ਫਿਰ ਮੈਨੂੰ, because he knew I was dealing with Sikh girls and Indian girls in general, ਕਿਉਂਕਿ ਕੀਤਾ ਤਾਂ ਸ਼ੁਰੂ ਆਪਾਂ ਸਿੱਖਾਂ ਦਾ ਸੀ, ਪਰ ਹਿੰਦੂ ਪਰਿਵਾਰ ਵੀ ਆਪਾਂ ਨੂੰ ਬਹੁਤ ਜ਼ਿਆਦਾ, ਅਤੇ ਜਿੰਨੇ ਵੀ ਸਾਊਥ ਇੰਡੀਆ ਤੋਂ ਆਉਂਦੇ ਸੀ ਲੋਕ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਸੀ ਆਪਾਂ ਨੂੰ ਕਰਦੇ ਸੀਗੇ। ਸੋ ਇਟ ਵਾਜ਼ਨਟ ਜਸਟ ਫॉर ਸਿੱਖਸ, ਆਪਾਂ ਸਾਰਾ ਜਨਰਲੀ ਸਾਰਿਆਂ ਲਈ ਕੀਤਾ। ਉਹਦੇ ਨਾਲ ਫਰੈਂਡਸ਼ਿਪ ਪਾਉਣ ਦੇ ਨਾਲ ਉਹ ਫਿਰ ਮੈਨੂੰ ਗੋਰਿਆਂ ਦੇ ਕੇਸਾਂ ਵਿੱਚ ਬਹੁਤ ਲੈ ਕੇ ਗਿਆ। ਓਕੇ। ਫਿਰ ਜਿੰਨੇ ਸੀਗੇ ਜਿਹੜੇ ਰੋਦਰਮ ਦੇ ਦੂਜੇ ਸਾਰੇ, ਦੈਟਸ ਵਾਈ ਵੀ ਗੋਟ ਇਨਵੋਲਵਡ ਇਨ all of them, and I had access to a lot of ਗੋਰੀਆਂ, helped a lot of ਗੋਰੀਆਂ as well, and that's why ਜਿਹੜੇ ਗੋਰੇ ਆ ਉਹ ਵੀ ਕਾਫੀ ਸਾਨੂੰ ਜਾਣਦੇ ਆ। ਜਿੱਦਾਂ ਅੱਜ ਤੁਸੀਂ ਪੋਡਕਾਸਟ ਕਰਦੇ ਆ, ਆਪਾਂ ਕਈ ਗੋਰਿਆਂ ਦੇ ਨਾਲ ਵੀ ਪੋਡਕਾਸਟ ਕੀਤੇ ਆ, ਅਤੇ ਸੋ ਉਹ ਜਿੱਦਾਂ ਤੁਸੀਂ ਉਸ ਟ੍ਰੇਡ ਦੇ ਵਿੱਚ ਆ, ਤਾਂ ਉਹ ਵੀ ਉਸ ਟ੍ਰੇਡ ਦੇ ਵਿੱਚ ਸੀਗਾ। ਉਹ ਫਿਰ ਇੱਦਾਂ ਪੇਪਰਾਂ ਵਿੱਚ ਕੱਢਦਾ ਹੁੰਦਾ ਸੀ, ਅੱਜ ਇੱਥੇ ਗਰੁੱਪ ਅਰੈਸਟਡ ਹੋਇਆ, ਅੱਜ ਇੱਥੇ ਹੋਇਆ, ਅੱਜ ਇੱਥੇ ਹੋਇਆ। ਅਤੇ ਕਦੀ ਕਦੀ ਮੈਂ ਉਹਦੇ ਨਾਲ ਜਾਣਾ, ਜਦੋਂ ਵਿਕਟਮ ਦੇ ਨਾਲ ਗੱਲ ਕਰਨੀ ਆ, ਜਾਂ ਉਹਨੇ ਕਹਿਣਾ ਡੂ ਯੂ ਵਾਂਟ, ਫਿਰ ਅਸੀਂ ਜਾਣਾ, ਫਿਰ ਅਸੀਂ ਕਈ ਕੇਸ ਉਹਨੂੰ ਦਿੱਤੇ। ਉਹਨੇ ਵੀ ਜਿਹੜੀ ਇਹ ਲੈਸਟਰ ਵਾਲਾ ਕੇਸ ਸੀਗਾ ਪ੍ਰੋਪਰ ਕਵਰ ਕੀਤਾ ਸੀਗਾ ਦੂਜੇ ਦੇ ਵਿੱਚ, ਆਪਣੇ ਨਿਊਜ਼ਪੇਪਰ ਦੇ ਵਿੱਚ ਵੀ ਉਹਨੇ ਆਰਟੀਕਲ ਜਿਹੜਾ ਪੂਰਾ ਪਾਇਆ ਸੀਗਾ। ਅਤੇ ਇੱਦਾਂ ਹੀ ਫਿਰ ਤੁਸੀਂ ਉੱਦਾਂ ਦੀ ਨੈਟਵਰਕ ਦੇ 'ਚ ਬਣ ਜਾਂਦੇ, ਜਿੱਥੇ ਗਾਂਹ ਫਿਰ ਜਿੱਦਾਂ ਡੀਪ ਜਦੋਂ ਜਾਂਦੇ ਆ। ਸੋ ਉੱਥੇ ਫਿਰ ਇਹ ਨਹੀਂ ਹੁੰਦਾ ਗੋਰਾ ਕਾਲਾ ਕੌਣ ਆ, ਉੱਥੇ ਤਾਂ ਨੈਟਵਰਕ ਬਣ ਜਾਂਦਾ। ਅਤੇ ਉਹਨੇ ਨੈਟਵਰਕ ਦੇ ਥਰੂ, ਜਿੱਦਾਂ ਹੁਣ ਇੱਕ ਐਕਸ ਪੁਲਿਸਮੈਨ ਆ, ਅਤੇ ਉਹਨੂੰ ਇਹਨਾਂ ਨੇ ਕਿਹਾ ਸੀ ਤੂੰ ਬੋਲ ਨਹੀਂ ਸਕਦਾ, ਵੀ ਸਾਨੂੰ ਪਤਾ ਆ ਪ੍ਰੋਬਲਮ, ਪਰ ਤੂੰ ਬੋਲ ਨਹੀਂ ਸਕਦਾ। ਜੇ ਤੂੰ ਬੋਲਿਆ ਤਾਂ ਤੇਰੀ ਪੈਨਸ਼ਨ, ਤੇਰਾ ਸਾਰਾ ਕੁਝ ਜਾਊਗਾ, ਅਤੇ ਤੈਨੂੰ ਅਸੀਂ ਉੱਤੇ ਪੁੱਠੇ ਇਲਜ਼ਾਮ ਲਾ ਕੇ ਉਹਨੂੰ ਡਰਾ ਕੇ ਫਿਰ ਉਹ ਸੁਪਰੀਮ ਕੋਰਟ ਦੇ ਕੋਲ ਜਾ ਕੇ ਉਹਨੇ ਇੱਕ ਵਿਸਲ ਬਲੋਅਰ ਦਾ ਜਿਹੜਾ ਹੈਗਾ ਆ ਕਾਨੂੰਨ ਉਹ ਕੀਤਾ, ਅਤੇ ਉਹਦਾ ਕਰਕੇ ਉਹਦੀਆਂ ਗੱਲਾਂ ਸਾਹਮਣੇ ਆਈਆਂ, ਤਾਂ ਉਹ ਕਹਿੰਦਾ ਪੁਲਿਸ ਇੰਨੀ ਕਰਪਟ ਆ, ਇਹ ਉਹ ਆ। ਸੋ ਸਿਸਟਮ ਕਾਫੀ ਹਾਈ ਅਪ ਤੱਕ ਕਰਪਟ ਆ। ਇਹੀ ਵਜ੍ਹਾ ਜਿਹਦੇ ਕਰਕੇ ਮੀਡੀਆ 'ਚ ਨਹੀਂ ਆਈਆਂ ਚੀਜ਼ਾਂ ਇੰਨਾ ਟਾਈਮ। ਹਾਂਜੀ। ਹੁਣ ਜਿਹੜੀ ਮੀਡੀਆ ਵਿੱਚ ਤਾਂ ਆਉਂਦੀ ਆ, ਮੀਡੀਆ ਦੇ ਵਿੱਚ ਹੁਣ ਆਉਂਦੀ ਆ ਮੇਨ ਸਟਰੀਮ ਮੀਡੀਆ 'ਚ, ਨਹੀਂ ਮੇਨ ਸਟਰੀਮ ਮੀਡੀਆ ਵਿੱਚ ਵੀ ਆਈਆਂ ਏਸ਼ੀਅਨ ਗਰੂਮਿੰਗ ਗੈਂਗਸ ਜੇ ਉਹ ਕਹਿ ਕੇ, ਬਟ ਦੇ ਡੋਂਟ ਸੇ exactly ਹੁਣ ਜਦੋਂ ਕਵਰ ਅਪ ਕਿਉਂ ਕਰਦੇ ਆ, ਲਾਈਕ ਯੂ ਸੈਡ ਏਸ਼ੀਅਨ ਗਰੂਮਿੰਗ ਗੈਂਗ, ਲਾਈਕ ਇਟਸ ਨਾਟ Asians, you name it, if you have arrested someone, why cannot they say Pakistani grooming that's gang? right, if you have arrested someone, ਉਹਦਾ ਨਾਂ ਹੈ ਉੱਤੇ, ਉਹਦੀ ਨੈਸੈਸਿਟੀ, ਉਹਦਾ ਧਰਮ ਆ, ਤੁਸੀਂ ਲਿਖੋ, ਤੁਹਾਨੂੰ ਆਪੇ ਪਤਾ ਲੱਗ ਜੂ। ਸੋ ਦੇ ਸਿਟਿੰਗ ਔਨ ਇਨਫੋਰਮੇਸ਼ਨ। ਜਿਹੜਾ ਕਹਿ ਲਓ ਕਿ ਜਿਹੜੀ ਨੈਸ਼ਨਲ ਇਨਕੁਆਇਰੀ ਆ, ਹਾਂਜੀ, ਇਹ ਗੌਰਮੈਂਟ ਹੁਣ ਚੀਕਾਂ ਮਾਰਦੀ, ਕਰਾਉਂਦੀ ਨਹੀਂ। ਹਾਂ ਕਹਿ ਦਿੱਤਾ, ਕਰਦੀ ਹਲੇ ਤੁਰੀ ਨਹੀਂ, ਕਿਉਂਕਿ ਆਲਰੈਡੀ ਜਿੰਨੀਆਂ ਚੀਜ਼ਾਂ ਆਪਾਂ ਗੱਲਾਂ ਕਰਦੇ ਹਾਂ ਪਿਛਲੇ 30 ਸਾਲ ਤੋਂ, ਜਾਂ ਉਹ ਗੋਰੇ ਕਰਦੇ ਜਾਂ ਕੌਣ ਕਰਦਾ, ਠੀਕ ਹੈ ਨਾ, ਕਿਉਂਕਿ ਹਰ ਬੰਦੇ ਨੂੰ ਆਪਣੇ ਦਾ ਫਿਕਰ ਹੁੰਦਾ। ਮੈਂ ਤੁਹਾਨੂੰ ਗਰੰਟੀ ਲੈ ਕੇ ਦੇ ਦੂੰ, ਇਹਦੂ 100 ਗੁਣੇ ਜ਼ਿਆਦਾ ਤੁਹਾਨੂੰ ਚੀਜ਼ਾਂ ਉਹਦੇ 'ਚੋਂ ਮਿਲਣੀਆਂ। when you open up that can of worms, they won't be able to close it. ਇਹ ਤਾਂ ਹੀ ਨਹੀਂ। ਤੁਹਾਨੂੰ ਲੱਗਦਾ ਵੀ ਹਾਈ ਅਪ ਅਥਾਰਟੀ ਵਾਲੇ ਬੰਦੇ ਇਨਵੋਲਵ ਨੇ ਵਿੱਚ? ਹਾਂਜੀ। ਅੱਜ ਮੈਂ ਜਿਹੜੀ ਬੱਚੀ ਦੇ ਨਾਲ ਆਪਾਂ ਇੰਟਰਵਿਊ ਕਰਨਾ, ਉਹ ਬੱਚੀ ਨੇ ਮੈਨੂੰ ਆਪ ਦੱਸਿਆ ਸੀ, ਜਦੋਂ ਪੁਲਿਸ ਦੀਆਂ ਪਾਰਟੀਆਂ ਹੁੰਦੀਆਂ ਸੀ ਅਤੇ ਸਾਨੂੰ ਤਿਆਰ ਕਰਕੇ ਉਹ ਪਾਰਟੀਆਂ ਦੇ ਵਿੱਚ ਲੈ ਕੇ ਜਾਂਦੇ, ਜਿੱਥੇ ਪੁਲਿਸ ਸਾਡੇ ਨਾਲ ਸੁਣਦੀ ਸੀਗੀ। And you are going to be actually interviewing her today. ਉਹ ਪੁਲਿਸ I assume majority ਪਾਕਿਸਤਾਨੀ ਜਿਹੜੇ ਆਪਾਂ will hear it from her mouth. Okay. Right? Because that's what she's here for. But ਆਪਾਂ ਇੱਧਰ ਜਾਣਾ ਨਹੀਂ ਸੀ, but obviously ਆਪਾਂ ਗੱਲ ਕਰ ਰਹੇ ਹਾਂ because you're going to interview her next. I mean ਮੈਨੂੰ ਵੈਸੇ ਚਲੋ ਕਿਸੇ ਦਾ ਵੀ ਤੁਸੀਂ ਨਾਂ ਲੈ ਕੇ ਗੱਲ ਕਰ ਸਕਦੇ ਹੋ। I have no restrictions. YouTube ਤੋਂ ਵੀਡੀਓ ਡਿਲੀਟ ਹੋ ਜਾਏ, ਰੀ ਅਪਲੋਡ ਕਰ ਦਾਂਗੇ, ਚੈਨਲ ਬੰਦ ਹੋ ਜਾਏ,
I don't care. This is not BBC. This is not like koi CNBC, Fox News. Nobody's controlling What us. I'm saying is, ਕਈ ਸਟੋਰੀਆਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਤੁਹਾਡਾ ਕਿ ਨਹੀਂ ਇਹ ਹੋ ਹੀ ਨਹੀਂ ਸਕਦਾ, ਨਾਮੁਮਕਿਨ ਹੈ, ਹੋ ਹੀ ਨਹੀਂ ਸਕਦੀ, ਇਹ ਹੋ ਹੀ ਨਹੀਂ ਸਕਦੀ, ਇਹ ਇੰਨਾ ਕਿੱਦਾਂ ਹੋ ਗਿਆ ਨਾ, right? I've dealt with victims, and if I tell you exactly what they've gone through, you're going to say Mohan Singh's creating stories. ਆਕਸਫੋਰਡ ਦੇ ਵਿੱਚ ਗਰੂਮਿੰਗ ਗੈਂਗ ਸੀਗੀ। ਆਕਸਫੋਰਡ ਇੱਥੇ ਦਾ ਬਹੁਤ ਮਸ਼ਹੂਰ ਟਾਊਨ ਆ ਯੂਨੀਵਰਸਿਟੀ ਦਾ ਕਰਕੇ, ਗ੍ਰੀਨ ਲੀਫੀ ਏਰੀਆ, ਰਿਚ ਪੀਪਲ। ਉੱਥੇ 11 ਸਾਲ ਦੀ ਬੱਚੀ ਸੀ ਅਤੇ ਉੱਥੇ ਦਾ ਜਿਹੜਾ ਗੈਂਗ ਦਾ ਲੀਡਰ ਸੀ ਉਹਦਾ ਨਾਂ ਸੀ ਮੁਹੰਮਦ ਕਰਾਰ। ਤੁਸੀਂ ਇਮੈਜਨ ਕਰੋ, ਤੁਸੀਂ ਪੜ੍ਹ ਲਿਓ ਕਦੀ ਵੀ ਉੱਤੇ। ਅਸੀਂ ਕੋਰਟ ਦੇ ਉੱਥੇ ਓਲਡ ਬੇਲੀ ਵਿੱਚ ਇਹ ਕੇਸ ਚੱਲਿਆ ਸੀ ਲੰਡਨ ਦੇ ਵਿੱਚ ਕਿ 11 ਸਾਲ ਦੀ ਕੁੜੀ ਦੇ ਕੱਪੜੇ ਉਤਾਰ ਕੇ ਅਤੇ ਤੁਸੀਂ ਉੱਤੇ ਪੈਰਾਫਿਨ ਸਿੱਟ ਦਿਓ, ਫਿਰ ਉਹਨੂੰ ਕਹਿ ਦੇਵੇ ਅਸੀਂ ਤੀਲ ਲਾ ਕੇ ਤੈਨੂੰ ਹੁਣ ਅਸੀਂ ਸਾਣ ਲੱਗੇ ਹਾਂ, ਨਹੀਂ ਤਾਂ ਤੂੰ ਉਹ ਕੰਮ ਕਰ ਜਿਹੜੇ ਅਸੀਂ ਚਾਹੁੰਦੇ ਹਾਂ। ਹਾਊ ਇਜ਼ 11 ਸਾਲ ਦੀ ਕੁੜੀ ਗੋਨਾ ਰਿਐਕਟ? ਫਿਰ ਉਹਨੂੰ ਬੈਂਟ ਓਵਰ ਕਰਕੇ ਉਹਦੀ ਹੇਅਰ ਪਿਨ ਕੱਢ ਕੇ ਹੈ ਨਾ ਤੋਂ ਐਮ ਦੇ ਨਾਲ ਬਣਾ ਕੇ ਗੈਸ 'ਤੇ ਗਰਮ ਕਰਕੇ ਲਾਲ, ਅਤੇ ਉਹਨੂੰ ਜਿੱਦਾਂ ਆਪਾਂ ਜਾਨਵਰ ਨੂੰ ਬ੍ਰੈਂਡ ਨਹੀਂ ਕਰੀਦਾ ਵੀ ਤੂੰ ਸਾਡੀ ਪ੍ਰੋਪਰਟੀ ਆ। ਐਂਦੀ ਇਹ ਗੱਲਾਂ ਕੋਰਟ ਦੇ ਵਿੱਚ ਗੱਲਾਂ ਹੋਈਆਂ, ਇਹ ਬਣਾਈਆਂ, ਇਹ ਨਹੀਂ ਸੁਣੀਆਂ ਸੁਣਾਈਆਂ ਗੱਲਾਂ, ਇਹ ਕੋਰਟ ਦੇ ਵਿੱਚ ਇਹ ਪੇਸ਼ ਸਾਰਾ ਐਵੀਡੈਂਸ ਹੋਇਆ। ਅਤੇ ਉਹਨਾਂ ਦੇ ਕੋਲ ਹੁਣ ਇੱਕ ਕੁੜੀ ਸੂਰਮਾ, ਉਹਦੀ ਕਹਿ ਲਓ ਉਹਦੀ ਉਹਨੇ ਹਿੰਮਤ ਕੀਤੀ, ਨਹੀਂ ਤਾਂ ਇਹਨਾਂ ਦੇ ਇਹ ਮੈਂ ਕਿਹਾ 350 ਬੱਚਿਆਂ ਨੂੰ ਕੰਟਰੋਲ ਕਰ ਰਿਹਾ ਸੀ ਉਹ ਗਰੁੱਪ ਇਨ ਆਕਸਫੋਰਡ। ਹੁਣ ਟੈਲਫੋਰਡ ਦੇ ਵਿੱਚ 1000 ਬੱਚੀ ਦਾ ਬਲਾਤਕਾਰ ਹੋਇਆ ਹੈ, ਰੋਦਰਨ ਦੇ ਵਿੱਚ 1400 ਬੱਚੀ ਦਾ ਬਲਾਤਕਾਰ ਹੋਇਆ ਹੈ। ਇੱਕ ਅੱਧੀਆਂ ਨਹੀਂ ਗਈਆਂ ਕੇਸ ਇਹ। And this is happening in the UK. It's happening on an industrial scale, my friend. Industrial scale. ਅਤੇ ਜਿਹੜੀ ਰੋਦਰਮ ਦੀ ਰਿਪੋਰਟ ਪੜ੍ਹ ਲਓ, ਉਹਦੇ 'ਚ ਦੱਸਿਆ ਵੀ ਕਾਉਂਸਲਾਂ ਨੇ ਕਿੱਦਾਂ ਫੇਲ ਕੀਤਾ, ਪੁਲਿਸ ਨੇ ਕਿੱਦਾਂ ਫੇਲ ਕੀਤਾ, ਕਵਰ ਅਪਸ ਕਿੱਦਾਂ ਕੀਤੇ, ਉਹ ਸਾਰਾ ਸਾਹਮਣੇ ਆ। ਅੱਜ ਜਦੋਂ ਇਹਨਾਂ ਨੇ ਹੁਣ ਨੈਸ਼ਨਲ ਇਨਕੁਆਇਰੀ ਕਰਨੀ ਆ, ਨੈਸ਼ਨਲ ਇਨਕੁਆਇਰੀ ਦੇ ਵਿੱਚ ਤੁਸੀਂ ਬਹੁਤ ਡੂੰਘੇ ਜਾ ਸਕਦੇ। ਇਹਦੇ ਵਿੱਚ ਮੈਨੂੰ ਇੰਨਾ ਪਤਾ ਕਿ ਕਈ ਪੋਲੀਟੀਸ਼ੀਅਨਾਂ ਦਾ ਨਾਂ ਵੀ ਆਉਣਾ, ਕਈਆਂ ਦਾ ਨਾਂ ਆਉਣਾ, ਅਤੇ ਸਾਰੇ ਕਹਿੰਦੇ ਵੀ ਜਿੰਨਾ ਚਿਰ ਦੱਬੀ ਰਵੇ ਹੈ ਨਾ। ਅਤੇ ਜਿਹੜੇ ਬੋਲਦੇ ਆ ਇਸ ਚੀਜ਼ ਦੇ ਖਿਲਾਫ, ਉਹਨਾਂ ਦੇ ਉੱਤੇ they've been labelled. Racist or whatever. You can, there's not a label that ਹੁਣ ਜਿੱਦਾਂ ਆਪਾਂ ਵੀ ਇੱਥੇ ਬੈਠੇ ਤੁਹਾਡੇ ਨਾਲ, ਸਾਡੇ 'ਤੇ ਵੀ ਲੇਬਲ ਬਥੇਰੇ ਯੂਜ਼ ਕੀਤੇ ਗਏ ਆ। ਪਰ ਗੁਰਬਾਣੀ ਦਾ ਓਟ ਆਸਰਾ ਲੈ ਕੇ ਸ਼ੁਭ ਕਰਮਨ 'ਤੇ ਕਬੂ ਨਾ ਡਰੋ, ਵੀ ਜਿਹੜਾ ਸ਼ੁਭ ਕਰਮ ਕਦੀ ਨਾ ਡਰੋ। ਹਾਂ, ਆਪਾਂ ਐਟ ਦੀ ਐਂਡ ਤਾਂ ਮਹਾਰਾਜ ਨੂੰ ਮੂੰਹ ਦਿਖਾ ਲੈਣਾ, ਕਿਸੇ ਬੰਦੇ ਨੂੰ ਤਾਂ ਦਿਖਾ ਲੈਣਾ। Exactly. End of the day, you're going to die. I mean, everybody, you're born and you die. Exactly. ਆਪਾਂ ਉਹੀ ਡਰ ਕੇ ਰੋਜ਼ ਮਰਨੇ ਨਾਲੋਂ ਚੰਗਾ ਤੁਸੀਂ ਇੱਕ ਵਾਰੀ ਮਰ। ਸੋ ਇਹ ਜਿਹੜੀਆਂ ਹਿਸਟੋਰੀਕਲੀ ਜਿਹੜੇ ਕਈ ਕੇਸ ਆ ਨਾ ਭਾਈ ਸਾਹਿਬ, ਇੰਨੇ ਡਿਸਟਰਬਿੰਗ ਆ ਕਿ ਜਦੋਂ ਸਾਨੂੰ ਪਹਿਲੋਂ ਇਹ ਪਤਾ ਲੱਗਦਾ ਸੀ, ਜਾਂ ਕੁੜੀ ਮੈਂਟਲੀ ਤੁਹਾਨੂੰ ਵੀ ਹਿਲਾ ਦਿੰਦਾ ਸੀ। ਮੈਂਟਲੀ ਤੁਹਾਡਾ ਜਿੱਦੇ ਲੂਈ ਜਿਹੜੀ ਹਰ ਬਾਲ ਤੁਹਾਡੇ ਸਰੀਰ 'ਤੇ ਖੜਾ ਹੋ ਜਾਂਦਾ ਸੀ ਵੀ ਇਹ ਸਾਡੀ ਧੀ ਦੇ ਨਾਲ ਸਾਡੇ You cannot imagine, like you cannot imagine 2025 'ਚ ਆਪਾਂ 26 'ਚ ਇਹ ਚੀਜ਼ਾਂ ਹੋ ਰਹੀਆਂ। ਬਟ it started ਅਸੀਂ ਮੀਟਿੰਗਾਂ ਵਿੱਚ ਬਹਿੰਦੇ ਹੁੰਦੇ ਸੀਗੇ, ਸਾਨੂੰ ਕਹਿਣਾ ਐਵੀਡੈਂਸ ਲਿਆਓ। ਹੁਣ ਐਵੀਡੈਂਸ ਜਿਹੜਾ ਅੱਜ ਕੱਲ੍ਹ ਤਾਂ ਬੰਦੇ ਦੇ 2 ਫੋਨ ਰੱਖੇ ਆ, ਉਹਨਾਂ ਟਾਈਮਾਂ ਵਿੱਚ ਕਿੱਥੇ ਫੋਨ ਹੁੰਦੇ ਸੀ। ਮੋਬਾਈਲ, ਇਹ ਤਾਂ ਗੱਲਾਂ ਆਪਾਂ ਉਦੋਂ ਦੇ ਕੰਮ ਕਰਦੇ ਜਦੋਂ ਮੋਬਾਈਲ ਫੋਨਾਂ ਤੋਂ ਬਗੈਰ ਪਹਿਲੋਂ ਤੋਂ। ਹਾਂਜੀ, ਜਦੋਂ ਇੱਕ ਘਰ ਫੋਨ 'ਤੇ ਜਿਹੜਾ ਲੈਂਡਲਾਈਨ ਹੁੰਦੀ ਸੀ ਤਾਂ ਉਹੀ ਹੁੰਦਾ ਸੀਗਾ। ਪੁਲਿਸ ਨੇ ਵੀ ਕਹਿਣਾ
ਇੱਕ ਇੱਥੇ ਪੇਪਰ ਆ ਬਰਮਿੰਗਮ ਦੇ ਵਿੱਚ, ਪੇਪਰ ਆ ਬਰਮਿੰਗਮ, ਪਤਾ ਨਹੀਂ ਕੀ ਉਹਦਾ ਨਾਂ ਸੀ, ਉਹਨੇ ਇੱਥੇ ਇੱਕ ਗੌਰਮੈਂਟ ਦੀ ਪਾਲਿਸੀ ਹੁੰਦੀ, ਕਈ ਪੇਪਰ ਹੈ ਨਾ ਕਲਾਸੀਫਾਈਡ ਪੇਪਰ ਹੁੰਦੇ, ਉਹ 30 ਸਾਲ 35 40 ਸਾਲ ਉਹ ਕੱਢਣੇ ਨਹੀਂ। ਹਾਂਜੀ। ਅਤੇ ਉਹਨਾਂ ਨੇ ਇਹ ਕਢਾਇਆ ਅੱਜ ਤੋਂ ਮੈਂ ਕਿਹਾ 6-7 ਸਾਲ ਪਹਿਲਾਂ ਵੀ what do you hold the records, ਉਹਨਾਂ ਦੇ ਨਾਂ, ਉਹਨਾਂ ਦੇ ਧਰਮ ਦੇ ਜਿਹੜੇ ਕਿਹੜੇ ਧਰਮ ਦੇ ਨਾਲ ਆ ਉਹ ਸਾਰੇ ਕੱਟ ਆਊਟ, ਤੇ ਥੱਲੇ ਲਿਖਿਆ ਸੈਕਸ਼ੂਅਲ ਅਸੌਲਟ ਜਾਂ ਰੇਪ ਜਾਂ ਜਾਂ ਸੋ ਦੇ ਵਰ ਹਾਈਡਿੰਗ। ਮੈਂ ਦੇਖੀ ਡਾਕੂਮੈਂਟਰੀ ਦੇਖੀ ਉਹਦੇ ਕੌਣ ਕਰ ਰਿਹਾ। ਸੋ ਜੇ ਤੁਸੀਂ ਹਾਈਡ ਕੀ ਕਾਰਨ ਆ ਉਹਦੇ 'ਚ ਹਾਏ ਕੋਈ ਪਾਕਿਸਤਾਨੀ ਪੁਲਿਸ ਅਫੀਸ਼ੀਅਲ ਵੀ ਉਹਦਾ ਨਾਮ ਸੀ। ਹੁਣ ਆ ਜਿਹੜੀ ਇੱਕ ਆਪਣੀ ਗ੍ਰੇਟ ਮੈਨਚੈਸਟਰ ਦੇ ਵਿੱਚ ਲੇਡੀ ਆ ਪੁਲਿਸ ਆਫਿਸਰ, ਹਾਂਜੀ, ਉਹ ਜਦੋਂ ਰਿਪੋਰਟ ਕਰਦੀ ਸੀ ਆਹ ਹੋ ਰਿਹਾ ਉਹਨੂੰ ਕਹਿੰਦੇ ਥੈਂਕ ਯੂ ਵੈਰੀ ਮੱਚ ਫॉर ਯੂਰ ਫੀਡਬੈਕ, ਬਟ ਹੁਣ ਇੱਥੇ ਡਰੋਪ ਕਰ ਦੇ। ਉਹਨੂੰ ਵੀ ਫੋਰਸ ਤੋਂ ਰਿਟਾਇਰ ਹੋ ਕੇ ਗੱਲਾਂ ਕਰਨ ਦਿੱਤੀਆਂ, ਫੋਰਸ ਦੇ ਵਿੱਚ ਰਹਿ ਕੇ ਨਹੀਂ ਸੀ ਤੁਸੀਂ ਗੱਲ ਕਰ ਸਕਦੇ। ਸੋ ਇਹ ਬਹੁਤ ਜ਼ਿਆਦਾ ਇਹਦੀ ਜੜ ਡੂੰਘੀ ਆ। ਕਿਉਂ ਇਹਨਾਂ ਨੇ ਜਿਹੜਾ ਕਹਿ ਲਓ ਕਿ ਅੱਖ ਬੰਦ ਰੱਖੀ ਹੈ ਇਹਨਾਂ ਨੇ ਇਹਨਾਂ ਚੀਜ਼ਾਂ ਦੇ ਉੱਤੇ, ਕੀ ਇਹਨਾਂ ਨੂੰ ਫਾਇਦਾ ਸੀ, ਕੀ ਇਹਨਾਂ ਨੂੰ ਵਟਸ ਨੇਮ ਸੀਗਾ, ਇਹ ਤਾਂ ਸਾਰਾ ਹੁਣ। ਪਰ ਜਿਹੜੀ ਬੈਰਨਸ ਕੇਸੀ ਆ ਜਿਹੜੀ ਇਹ ਲੀਡ ਕਰੂਗੀ, ਉਹਨੇ ਆਲਰੇਡੀ ਹਿੰਟ ਦੇ ਦਿੱਤੇ ਆ ਵੀ ਕਿਹੜੇ ਨਾਂ ਆਈ ਜਾਂਦੇ ਆ। ਓਕੇ, ਹੁਣ ਆਪਾਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ, ਜਦੋਂ ਰਿਪੋਰਟ ਆ ਗਈ ਉਹ ਰਿਪੋਰਟ ਦੇ ਚਾਪੇ ਨਾਂ ਆ ਜਾਣੇ ਸਾਰੇ। ਯੂ ਥਿੰਕ ਤੁਹਾਨੂੰ ਲੱਗਦਾ ਇਸ ਰਿਪੋਰਟ 'ਚ ਸਾਰੇ ਨਾਮ ਆ ਜੂਗੇ? ਦੇਖੋ ਆਲਰੇਡੀ ਰਿਪੋਰਟ ਦੇ ਵਿੱਚ ਡਿਸਟਰਪਸ਼ਨ ਤਾਂ ਹੋ ਰਹੀ ਆ, ਬਿਕੋਜ਼ ਜਦੋਂ ਇਹ ਅਦਾਰਾ ਬਣਦੇ ਆ ਕਿ ਤੁਸੀਂ ਇੰਨੀ ਗੱਲ ਕਰਨੀ ਆ, ਉੱਥੇ ਮੈਂ ਕਿਹਾ 3 ਜਾਂ 4 ਕੁੜੀਆਂ ਜਿਹੜੀਆਂ ਅਬਿਊਜ਼ਡ ਵਿਕਟਮਸ ਆ ਜਿਹੜੀਆਂ ਉਸ ਪੈਨਲ 'ਤੇ ਸੀਗੀਆਂ। ਓਕੇ, ਉਹਨਾਂ ਦੇ ਹੱਥ ਤੇ ਜ਼ਬਾਨ ਇੰਨੀ ਬੰਨੀ ਜਾਂਦੇ ਸੀ ਵੀ ਤੁਸੀਂ ਆਹ ਨਹੀਂ ਗੱਲ ਕਰਨੀ, ਆਹ ਨਹੀਂ, ਉਹ 4 ਹੀ ਰਿਜ਼ਾਈਨ ਹੋ ਗਈਆਂ। ਵੀ ਫਾਇਦਾ ਹੀ ਕੀ ਆ ਜੇ ਅਸੀਂ ਆਪਣੀ ਪੂਰੀ ਗੱਲ ਨਾ ਕਰ ਸਕੀਏ, ਫਾਇਦਾ ਹੀ ਕੀ ਆ ਜੇ ਇੰਨੇ ਪੈਸੇ ਲਾਉਣੇ ਆ ਲੱਖਾਂ ਦੇ ਹਿਸਾਬ ਨਾਲ ਅਤੇ ਸੰਗਤ ਨੂੰ ਸਹੀ ਗੱਲ ਨਾ ਜਾਵੇ, ਇਸ ਵੇਸਟ ਟਾਈਮ, ਉਹ ਰਿਜ਼ਾਈਨ ਦੇਗਾ। ਸੋ ਇਹ ਸਾਰੇ ਪੱਖੋਂ ਇਹੀ ਕਹਿੰਦੇ ਵੀ ਗੱਲ ਕਰੀਏ ਵੀ ਤੇ ਪਰ ਅਸੀਂ ਪੂਰੀ ਤਰ੍ਹਾਂ ਫਾਰਮੈਲਿਟੀ ਕਰ ਦਈਏ ਡਨ ਵੀ। ਹਾਂਜੀ, ਹੁਣ ਇਹ ਕਰਨਾ ਤਾਂ ਹੈ ਨਹੀਂ ਸੀਗਾ, ਇਹ ਤੁਹਾਡਾ ਜਿਹੜਾ ਕੀ ਈਲਨ ਮਸਕ ਜਿਹੜਾ ਹੈਗਾ ਉਹਦੀ ਟਵੀਟ ਦੇ ਨਾਲ। ਹੁਣ ਈਲਨ ਮਸਕ ਇੱਦਾਂ ਦਾ ਬੰਦਾ ਜਿਹੜਾ ਤੁਸੀਂ ਉਹਦਾ ਤਾਂ ਆਪਣਾ ਪਲੈਟਫਾਰਮ ਆ, ਯੂ ਕਾਂਟ ਬੈਨ ਹਿਮ, ਹੀ ਕੈਨ ਸੇ ਵਾਟਐਵਰ ਹੀ ਲਾਈਕਸ। ਉਹਦੇ ਪਲੈਟਫਾਰਮ ਉੱਤੇ ਗੱਲ ਕੀਤੀ ਹੋਈ ਲਾਸਟ ਜੂਨ-ਜੁਲਾਈ ਦੀ ਗੱਲ ਆਈ ਥਿੰਕ, ਬਸ ਫੇਰ ਮੁੜ ਕੇ ਇਹਨਾਂ ਨੂੰ ਪ੍ਰੋਮਪਟ ਹੋਇਆ। ਆਈ ਥਿੰਕ ਹਾਈਲਾਈਟ ਵੀ ਉਦੋਂ ਹੀ ਜ਼ਿਆਦਾ ਹੋਇਆ, ਜਿਹੜਾ ਬੋਲਣ ਉਦੋਂ ਲੱਗੇ ਨੇ। ਨਿਊਜ਼ ਤੋਂ ਪਹਿਲਾਂ ਤਾਂ ਜਿਹੜਾ ਬੋਲਦਾ ਸੀ ਉਹਨੂੰ ਆਈ ਗੈਸ ਸਾਈਡ ਲਾਈਨ ਕਰ ਦਿੰਦੇ ਸੀ। ਆਈ ਥਿੰਕ ਲੁੱਕ, ਜਿਹੜਾ ਕੋਈ ਗੋਰਾ ਬੋਲਦਾ ਜਾਂ ਕੋਈ ਗੋਰੀ ਬੋਲਦੀ ਆ ਜਾਂ ਕੋਈ ਸਾਡੇ ਵਰਗੇ ਬੋਲਦੇ ਜਾਂ ਕੋਈ ਵੀ ਬੋਲਦਾ, ਸਾਨੂੰ ਬਸ ਉਹ ਕਹਿੰਦੇ ਆ ਰਾਈਟ ਰੇਸਿਸਟ, ਜਾਂ ਸਾਨੂੰ ਰਾਈਟ ਵਿੰਗ ਸਪੋਰਟਰਸ, ਜਾਂ ਸਾਨੂੰ ਕਈ ਕੁਛ ਦੇ ਕੇ ਤੁਹਾਨੂੰ ਲੇਬਲ ਕਰੀ ਜਾਂਦੇ ਆ। ਪਰ ਇਹ ਜਿਹੜੀ ਸੱਚਾਈ ਆ ਇਹ ਆਉਣੀ ਆ ਸਾਹਮਣੇ, ਅੱਜ ਨਾ ਆਊਗੀ ਕੱਲ੍ਹ ਨੂੰ ਆ ਜਾਊਗੀ। ਪਰ ਜਦੋਂ ਇਹ ਆਈ ਰਿਪੋਰਟ, ਯੂ ਵੋਂਟ ਹੈਵ ਟੂ ਨੇਮ ਪੀਪਲ, ਆਪੇ ਸਾਹਮਣੇ ਆ ਜਾਣਾ ਇਹਨਾਂ ਨੂੰ। ਇਹ ਤੁਸੀਂ ਤਾਂ ਹੀ ਇਹ ਟਾਈਟ ਕਰ ਰਹੇ ਵੀ ਬਾਹਰ ਨਾ ਨਿਕਲੇ, ਬਿਕੋਜ਼ ਵੈਨ ਦੈਟ ਐਕਸਪਲੋਜ਼ਨ ਹੈਪਨਸ ਦੈਨ ਯੂ ਕਾਂਟ ਪੁੱਟ ਇਟ ਬੈਕ ਇਨ, ਫਿਰ ਤਾਂ ਗੱਲ ਬਾਹਰ ਆ। ਤੁਸੀਂ ਜਿੰਨੇ ਤੱਕ ਹੁਣ ਤੱਕ ਕੇਸਿਸ ਤੁਹਾਡੇ ਕੋਲ ਆਏ ਆ, ਜਿੰਨੇ ਸੋਲਵ ਕੀਤੇ ਜਾਂ ਜਿੰਨੇ ਚੱਲ ਰਹੇ ਨੇ, ਹਾਂਜੀ, ਕਿੰਨੀ ਜਿਹੜੀ ਪਰਸੈਂਟੇਜ ਤੁਸੀਂ ਦੇਖੀ ਕਮਿਊਨਿਟੀ ਦੀ, ਇੱਕ ਕਮਿਊਨਿਟੀ ਜਿਹੜੀ ਪਾਕਿਸਤਾਨੀ ਕਮਿਊਨਿਟੀ ਦਾ? ਦੇਖੋ ਆਪਾਂ ਇਹਦਾ ਆਨਸਰ ਇਹ ਦਿੰਦੇ ਕੀ ਪਰਸੈਂਟੇਜ ਆ ਉਹਦੀ? ਨਹੀਂ ਆਪਾਂ ਇਹ ਆਨਸਰ ਦਿੰਦੇ ਹੁੰਦੇ ਹਾਂ ਕਿ ਜਦੋਂ ਸਾਨੂੰ ਕਿਸੇ ਨੇ ਕਰਨਾ, ਬਿਕੋਜ਼ ਵੀ ਵਾਜ਼ ਸਿੱਖ, ਹੈ ਨਾ। ਇਹ ਆਪਣੀ ਪੰਜਾਬੀ ਕਮਿਊਨਿਟੀ ਦੀ ਵੀ ਕਹਿ ਲਓ ਕਿ ਡਾਊਨਫੋਲ ਆ, ਜਾਂ ਕੁਛ ਕਹਿ ਲਓ ਕਿ ਜੇ ਕੋਈ ਕਿਸੇ ਗੋਰੇ ਦੇ ਨਾਲ ਵਿਆਹ ਕਰ ਲਿਆ ਜਾਂ ਕਿਸੇ ਗੋਰੇ ਨਾਲ ਫਿਰਦਾ ਆਪਣਾ ਨਿਆਣਾ ਜਾਂ ਕਿਤੇ ਹੋਰ ਨਾਲ ਫਿਰਦਾ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਗੀ। ਜਦੋਂ ਫਿਰਦੇ ਸੀਗੇ ਆਪਣੇ ਪਾਕਿਸਤਾਨੀ ਦੇ ਨਾਲ ਜਾਂ ਹੋਰ, ਉਦੋਂ ਉਹਨਾਂ ਨੂੰ ਪ੍ਰੋਬਲਮ ਪੈਂਦੀ ਆ। ਸੋ 98% ਜਿੰਨੇ ਸਾਨੂੰ ਫੋਨ ਕੋਲ ਆਉਂਦੇ ਸੀ ਉਹ ਇੱਦਾਂ ਆਉਂਦੇ ਸੀ। ਸੋ ਜੇ ਅਸੀਂ ਤੁਹਾਨੂੰ ਆਪਣੀ ਐਵਰੇਜ ਦਈਏ ਵੀ ਇੰਨੇ ਸਾਨੂੰ ਫੋਨ ਕੋਲ ਆਉਂਦੇ ਆ ਅਤੇ ਇੰਨੀ ਐਸ ਕਮਿਊਨਿਟੀ ਵੱਲੋਂ ਆਉਂਦੇ ਆ, ਉਹ ਸਾਡਾ ਫਿਗਰ ਆ। ਇਹ ਜ਼ਰੂਰੀ ਨਹੀਂ ਗਾ ਕਿ ਨੈਸ਼ਨਲ ਫਿਗਰ। ਨਹੀਂ, ਤੁਹਾਡੇ ਐਕਸਪੀਰੀਅੰਸ ਯੈਸ, ਸਾਡੇ ਨਾਟ ਓਨਲੀ ਫੋਨ ਕਾਲਸ, ਜਿਹੜੇ ਐਕਚੁਅਲ ਕੇਸਿਸ ਨੇ, ਜਿਹੜੇ ਐਕਚੁਅਲ ਕੇਸਿਸ ਉਹ ਇੱਦਾਂ ਹੀ ਆ। ਲਾਈਕ ਦ ਹਾਇਰ ਪਰਸੈਂਟੇਜ ਕਿੰਨੀ? 90% ਪਾਕਿਸਤਾਨੀ ਨੇ?
culprit? ਬਟ ਵੀ ਆਲਸੋ ਗੈਟ ਆਪਾਂ ਜਦੋਂ ਤੁਸੀਂ ਅਮਰੀਕਾ ਵਿੱਚ ਵੀ ਸੀਗੇ ਤੇ ਆਪਾਂ ਗੱਲ ਵੀ ਕਰਦੇ ਸੀਗੇ ਕਿ ਯੂ ਆਲਸੋ ਗੈਟ ਆਈ ਮੀਨ ਫਰੋਮ ਦ ਸਿੱਖ ਅਵੇਅਰਨੈਸ ਸੁਸਾਇਟੀ ਸਾਨੂੰ ਤੇ ਜਿਹੜੇ ਘਰ ਦੇ ਵੀ ਬੰਦੇ ਕਰਦੇ ਆ ਜਿੱਦਾਂ ਕੋਈ ਕਿਸੇ ਮਾਮੇ ਨੇ ਕੋਈ ਬੱਚੀ ਨੂੰ ਰੇਪ ਕੀਤਾ, ਕਿਸੇ ਚਾਚੇ ਨੇ, ਕਿਸੇ ਤਾਏ ਨੇ, ਇਹ ਵੀ ਆਉਂਦੇ ਆ ਸੋ ਅਸੀਂ ਤਾਂ ਸਾਰੇ ਐਟ ਦੀ ਐਂਡ ਆਫ ਦ ਡੇ ਸਾਡਾ ਮਕਸਦ ਹੁੰਦਾ ਵੀ ਉਹ ਬੱਚੇ ਦੀ ਹੈਲਪ ਕਰਨੀ ਹੈ ਸੋ ਇਹ ਸਾਰਾ ਪਰ ਜੇ ਆਪਾਂ ਕਹਿ ਦਈਏ ਕਿ ਬਾਹਰਲੇ ਜਿੱਦਾਂ ਆਊਟਡੋਰਸ ਦੈਟ ਵੁੱਡ ਬੀ ਈਜ਼ਲੀ 90% ਬਿਕਾਜ਼ ਨੋਬਡੀ ਇਜ਼ ਕੰਪਲੇਨਡ ਕਿ ਆ ਹੋ ਗਿਆ ਉਹ ਹੋ ਗਿਆ ਇਟਸ ਆਲਵੇਜ਼ ਵੀ ਮੇਰੀ ਬੱਚੀ ਜ਼ਿਆਦਾਤਰ ਲੋਕ ਹੀ ਤੇ ਬੋਲਦੇ ਨਹੀਂ ਆਈ ਥਿੰਕ ਤੁਸੀਂ ਵੀ ਆਈ ਡੋਨਟ ਨੋ ਜਿੱਦਾਂ ਤੁਸੀਂ ਪਹਿਲਾਂ ਕਿਹਾ ਲੋਕ K2K ਵਾਲੀ ਗੱਲ ਤੇ ਵੀ ਨਾ ਕਿ ਥੋੜ੍ਹੀਆਂ ਰੈਸਟ੍ਰਿਕਸ਼ਨਸ ਆਈ ਗੈਸ ਯੂ ਟ੍ਰਾਈਂਗ ਟੂ ਅਵੋਇਡ like Tommy Robinson he says these things out loud ਇਸੇ ਕਰਕੇ ਪ੍ਰੋਬਲਮਸ ਵੀ ਨੇ ਕੀ like reason ਕੀ ਹੈ like why cannot we say it because it will bring a lot of other added stuff to the table which might be very hard to handle you know ਕਿਸ ਤਰ੍ਹਾਂ ਦੀ ਹੁਣ ਦੇਖੋ ਆਪਾਂ ਕੀਤੀਆਂ ਹੀ ਆ ਸਪੀਚਾਂ ਕੀਤੀਆਂ ਹੀ ਆ ਬਟ ਯੂ ਨੋ ਜਦੋਂ ਤੁਸੀਂ ਰਿਪੀਟ ਕਰਦੇ ਕੋਈ ਚੀਜ਼ ਇਟ ਡਜ਼ਨਟ ਮੇਕ ਇਟ ਨੈਸੈਸਰੀਲੀ ਕਿਉਂਕਿ ਉਹ ਅੱਗੇ ਵੀ ਕੀਤੀਆਂ ਹੋਈਆਂ ਸੋ ਸਾਨੂੰ ਇਹ ਸੀ ਇੰਸਟਰਕਸ਼ਨਸ ਬਿਕੋਜ਼ ਅਸੀਂ ਮੇਨ ਸਪੀਕਰ ਹਾਂ ਹਾਂਜੀ ਡੂ ਵੀ ਜਸਟ ਸਟਿਕ ਟੂ ਦ ਵਨ ਨੈਰੇਟਿਵ ਉਹੀ ਕਰੀ ਜਾਈਏ ਕਿ ਆਪਾਂ ਲੌਂਗਜੈਵਿਟੀ ਦੀ ਗੱਲ ਕਰਦੇ ਹਾਂ ਆਪਾਂ ਕਹਿੰਦੇ ਹਾਂ ਵੀ ਜੇ ਅੱਜ ਮੈਂ ਤੁਹਾਨੂੰ ਅਸੈਂਸ਼ਲਾਈਜ਼ ਕਰ ਦੇਵਾਂ ਇੱਕ ਗੱਲ ਦੱਸ ਦੇਵਾਂ ਤਾਂ ਮੁੜ ਕੇ ਪ੍ਰਚਾਰ ਨਾ ਹੋਵੇ ਕਿ ਅਸੀਂ ਇੱਕ ਗੱਲ ਨੂੰ ਇੱਕ ਪਾਸੇ ਰੱਖ ਕੇ ਤਾਂ ਅਸੀਂ ਗਾਂਹ ਪ੍ਰਚਾਰ ਕਰੀਏ ਅਤੇ ਜਿਹੜਾ 10-15 ਸਾਲ 20 ਸਾਲ ਵੀ ਪ੍ਰਚਾਰ ਹੁੰਦਾ ਰਹੇ ਜਿਹੜਾ ਕੌਮ ਨੂੰ ਫਾਇਦਾ ਹੋਵੇ ਵਿੱਚ ਸੋ ਆਲ ਦੀਜ਼ ਥਿੰਗਸ ਹੈਵ ਟੂ ਬੀ ਟੇਕਨ ਇਨਟੂ ਕੰਸੀਡਰੇਸ਼ਨ ਐਂਡ ਰਿਮੈਂਬਰ ਜਿੱਦਾਂ ਹੁਣ ਆਪਾਂ ਆ ਟੌਮੀ ਰੋਬਿਨਸ ਮੇ ਬੀ ਉਹ ਇਕੱਲਾ ਆ ਹੀ ਮੇਕਸ ਹਿਜ਼ ਓਨ ਡਿਸੀਜ਼ਨਸ ਆਪਾਂ ਪੰਥ ਦੇ ਨਾਲ ਚੱਲਣਾ ਪੈਂਦਾ ਸਾਨੂੰ ਯੂ ਨੋ ਜਿੱਥੇ ਹੁਣ 5 ਸਿੰਘ ਇਕੱਠੇ ਹੋ ਕੇ ਕਹਿ ਦੇਣ ਤੁਸੀਂ ਕੀ ਗੱਲ ਕਰਨੀ ਆ ਆਪਾਂ ਫਿਰ ਉੱਤੇ ਪਹਿਰਾ ਵੀ ਦੇਣਾ ਪੈਂਦਾ ਹੈ ਨਾ ਕਿਉਂਕਿ ਪਹਿਲਾਂ ਜਿੱਦਾਂ ਤੁਸੀਂ ਅੱਜ ਤੋਂ ਆਈ ਗੈਸ ਸਾਲ 2 ਸਾਲ 4-5 ਸਾਲ ਪਹਿਲਾਂ ਜਿਵੇਂ ਯੂ ਵਰ ਮੋਰ ਓਪਨ ਅਬਾਊਟ ਇਟ because then obviously you got to understand that the ਕਾਨੂੰਨ changes as well ਹੈ ਨਾ ਕਾਨੂੰਨ ਵੀ ਚੇਂਜ ਹੋ ਜਾਂਦਾ ਅੱਗੇ more grey areas ਸੀ ਉਹ tighten up ਹੋ ਜਾਂਦੇ ਹੁੰਦੇ ਆ grey areas then there's no sort of areas where you have them grey areas then you have to be a bit black and white as well like ਇੱਦਾਂ ਨਹੀਂ ਹੈ ਕਿ ਮੈਂ ਕੋਈ ਤੁਹਾਡੇ ਮੂੰਹ 'ਚੋਂ ਕੋਈ ਚੀਜ਼ ਕਢਵਾਉਣੀ ਚਾਹ ਰਿਹਾ ਪਾਕਿਸਤਾਨੀਆਂ ਦੇ ਖਿਲਾਫ I've been there ਮੇਰੀ ਫੈਮਿਲੀ ਉੱਥੋਂ ਆਈ ਆ you know I have a kind of more ਪਿਆਰ towards that region but ਇੱਕ organized crime ਜੋ ਤੁਸੀਂ ਪਹਿਲਾਂ K2K ਵਾਲੀਆਂ ਚੀਜ਼ਾਂ ਪਹਿਲਾਂ ਦੱਸੀਆਂ ਨੇ ਨਾ ਇੱਕ ਆਰਗੇਨਾਈਜ਼ਡ ਕ੍ਰਾਈਮ ਉਹਨਾਂ ਦੀਆਂ ਉੱਥੋਂ ਪਲਾਨ ਹੋ ਕੇ ਮੌਸਕ ਚੋਂ ਮਸੀਤਾਂ ਚੋਂ ਚੱਲ ਰਿਹਾ ਦੇਖੋ ਕਨਵਰਟ ਕਰੋ ਐਵਰੀਬਾਡੀ ਇਜ਼ ਅਵੇਅਰ ਆਫ ਜਿਹੜੀਆਂ ਚਿੱਠੀਆਂ ਸੀ ਐਵਰੀਬਾਡੀ ਇਜ਼ ਅਵੇਅਰ ਆਫ ਜਿਹੜੇ ਲੀਫਲੈਟ ਹੁੰਦੇ ਸੀਗੇ ਪਰ ਨਹੀਂ ਮੈਂ ਆਪਣੀ ਪੰਜਾਬੀ ਕਮਿਊਨਿਟੀ ਨਹੀਂ ਹੈਗੀ ਹਾਲੇ ਵੀ ਅਵੇਅਰ ਹੁਣ ਉਹ ਲੀਫਲੈਟ ਹੁੰਦੇ ਸੀਗੇ ਅਸੀਂ ਕਈ ਲੀਫਲੈਟ ਚੱਕੇ ਆ ਟ੍ਰੇਨ ਸਟੇਸ਼ਨਾਂ ਦੇ ਉੱਤੋਂ ਜਿੱਥੇ ਹਿੰਦੂਆਂ ਦੀ ਕੁੜੀ ਦੇ ਇੰਨੇ ਪ੍ਰਾਈਸ ਆ ਗੋਰਿਆਂ ਦੀ ਕੁੜੀ ਦੀ ਇੰਨੀ ਪ੍ਰਾਈਸ ਆ ਜੇ ਸਿੱਖਾਂ ਦੀ ਕੁੜੀ ਨੂੰ ਕਨਵਰਟ ਕਰਿਓ 10,000 ਪਾਉਂਡ ਆ ਥੀਸ ਆਰ ਆਲ ਥਿੰਗਸ ਦੈਟ ਵਰ ਹੈਪਨਿੰਗ ਇਨ ਦੀ 80s 90s ਹਜੇ ਵੀ ਹੁੰਦੀਆਂ ਨੇ it's more on social media now huh? It's more on apps like TikToks and other apps and stuff like that huh? Because easy hoya ki difficult ho gaya pehla nalo it's much more difficult okay because I as a person you have to if you physically target someone you have to go there you have to do certain stuff. Now you can just everybody has a phone you have an account you can be talking to thousands of people and you don't have to physically do anything just talk to people ਉਹਨਾਂ ਦੇ ਪ੍ਰਭਾਵ ਪਾਉਣਾ ਉਹਨਾਂ ਨੂੰ ਚੇਂਜ ਕਰਨਾ ਫਿਰ ਜੇ ਤੁਸੀਂ ਦੇਖਿਆ ਵੀ ਯੂ ਨੋ ਇਹ ਸੈਕਸ਼ੂਅਲ ਆ ਜਿੱਦਾਂ ਇੱਕ ਹੁਣ ਕੇਸ ਆਇਆ ਸੀ ਸਾਡੇ ਕੋਲ ਆ ਪਿੱਛੇ ਜਾਂ 2 ਵੀਕਾਂ ਹੋਈਆਂ ਮੈਰਿਡ ਵੂਮਨ ਮੈਂ ਕਿਹਾ 2 ਸਾਲ ਦੀ ਬੱਚੀ ਆ ਇੰਡੀਆ ਤੋਂ ਆਏ ਆ ਕੰਮ ਕਰਨ ਆਏ ਆ ਅਤੇ
ਇੱਕ ਪਾਕਿਸਤਾਨੀ ਨੇ ਟਿਕਟੋਕ 'ਤੇ ਹੀ ਉਹਨੂੰ ਪੱਟ ਲਿਆ ਤੇ ਉਹਨੇ ਆਪਣੇ ਹਸਬੈਂਡ ਦੇ ਉੱਤੇ ਰਿਪੋਰਟ ਲਾ ਕੇ ਤਾਂ ਹਸਬੈਂਡ ਨੂੰ ਅੰਦਰ ਫੜਾ ਦਿੱਤਾ ਓਕੇ ਸੋ ਦੈਟ ਹਰ ਬॉयਫ੍ਰੈਂਡ ਕੈਨ ਕਮ ਇਨ ਟੂ ਦ ਹਾਊਸ। ਸੋ ਉਹ ਸੋਸ਼ਲ ਮੀਡੀਆ 'ਤੇ ਹੁਣ ਸੋਸ਼ਲ ਮੀਡੀਆ 'ਤੇ ਆਪਾਂ ਅੱਜ ਇੱਥੇ ਗੱਲ ਕਰਦੇ ਹਾਂ, ਤੁਸੀਂ ਵੀ ਆਹ ਪੋਡਕਾਸਟ ਰਿਕਾਰਡ ਕਰਦੇ ਹਾਂ। It's not just going to stay in one boundary or one country. It'll go everywhere. Yeah. So social media is ਇੱਕ ਪਿੰਡ ਵਾਂਗ ਬਣ ਗਿਆ ਸਾਰਾ ਗਲੋਬ। ਨੋ ਤੁਹਾਡੇ ਲਈ ਚਲੋ ਇਹ ਈਜ਼ੀ ਹੋ ਗਿਆ ਬਟ ਜਿਹੜੇ ਕਲਪ੍ਰਿਟ ਹੈਗੇ ਨੇ ਉਹਨਾਂ ਲਈ ਵੀ ਈਜ਼ੀ ਉਹਨਾਂ ਲਈ ਤਾਂ ਜ਼ਿਆਦਾ ਈਜ਼ੀ, ਉਹਨਾਂ ਲਈ ਜ਼ਿਆਦਾ ਈਜ਼ੀ ਹੋ ਗਿਆ। ਹੁਣ ਇੰਨੇ ਐਪਸ ਹੁੰਦੇ on a daily basis. How can you follow all apps? Yeah. You got 13-year-olds on 14-year-olds sitting on apps who are not fully developed. Yes. Mentally. They can be easily coerced. And one person sitting on the other side can be talking to 500 people, 1,000 people. He doesn't even have to travel outside his bedroom. And a child doesn't need any problem. The child is maybe not going to face any problem. ਸੜਕਾਂ ਦੇ ਉੱਤੇ ਜਿੱਦਾਂ ਅੱਗੇ ਸਕੂਲਾਂ ਦੇ ਸਾਹਮਣੇ ਟੈਕਸੀ ਵਾਲੇ ਆਉਂਦੇ ਸੀ, ਤੁਹਾਡਾ ਬੱਚਾ ਤੁਹਾਡੇ ਕਮਰੇ ਵਿੱਚ ਬੈਠ ਕੇ ਤੇ ਆਪਣੇ ਫੋਨ 'ਤੇ ਹੋਵੇ ਜਾਂ ਆਪਣੇ ਆਈਪੈਡ 'ਤੇ ਹੋਵੇ ਜਾਂ ਪੈਡ 'ਤੇ ਹੋਵੇ, and through modern technology the groomer is coming straight into your child's home. How do you defend that? Hana? Can you see how dangerous it is? Yeah, it is. Yeah. Oh, like ਤੁਸੀਂ imagine. So it's a different ball game from when we started to how you where it is now. Yeah. Where it is now. And also ਤੁਸੀਂ 97 ਤੋਂ ਲਾ ਲਓ, 80s ਤੋਂ ਲਾ ਲਓ, ਉਦੋਂ ਫਿਜ਼ੀਕਲ ਗਰੂਮਿੰਗ ਸੀ, ਸਟਰੀਟ ਗਰੂਮਿੰਗ ਜਿੱਦਾਂ ਫਿਜ਼ੀਕਲੀ ਕਹਿੰਦੇ ਆ, ਸਕੂਲਾਂ ਦੇ ਸਾਹਮਣੇ ਟੈਕਸੀਆਂ ਵਾਲੇ ਨਵੀਂ ਗੱਡੀਆਂ ਆਉਣੀਆਂ, ਪ੍ਰਭਾਵਿਤ ਪਾਉਣੇ ਨਿਆਣਿਆਂ ਨੂੰ। 14 ਸਾਲ ਦੀ ਬੱਚੀ, 15 ਸਾਲ ਦੀ ਬੱਚੀ, oh my boyfriend's got a BMW, he's driving me around, everybody wants that bit of attention, ਹੈ ਨਾ। ਸੋ ਉਹ ਇੱਦਾਂ ਸੀ। ਹੁਣ 87% all of grooming is happening via the internet. ਹੁਣ ਤਾਂ ਤੁਸੀਂ ਮੰਨ ਲਓ ਜੇ let's say you are posting photos of yours with Ferrari, ਤੁਸੀਂ Lambo ਦੇ ਨਾਲ ਫੋਟੋ ਪਾ ਦਿਓ, ਤੁਹਾਡੇ ਕੋਲ ਹੈ ਨਹੀਂ ਹੈ but you are portraying ਕਿ ਤੁਸੀਂ ਬਹੁਤ ਰਿਚ ਹੋ। ਦੇਖੋ ਹਾਈ ਪ੍ਰੋਫਾਈਲ ਕੇਸ ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਜਿੱਦਾਂ ਆਪਾਂ ਇੰਟਰਨੈਟ ਦੀ ਗੱਲ ਕਰਦੇ ਹਾਂ, ਇੱਕ ਇੱਥੇ ਲਾਗੇ ਹੀ ਸ਼ਹਿਰ ਹੈ ਕਾਵੈਂਟਰੀ, ਬੱਚੀ ਸੀਗੀ 15 ਸਾਲ ਦੀ ਸੀ ਤੇ ਉਹਦੇ ਨਾਲ ਬੰਦਾ ਇੰਟਰਨੈਟ 'ਤੇ ਗੱਲ ਕਰਨ ਲੱਗ ਪਿਆ। ਈਜਿਪਟ ਤੋਂ ਸੀ ਆਈ ਥਿੰਕ, ਤੇ ਉਹਨੂੰ ਇੰਨਾ 4 ਮਹੀਨਿਆਂ 'ਚ ਪ੍ਰਭਾਵਿਤ ਕਰ ਦਿੱਤਾ। 16 ਸਾਲ ਦੀ ਹੋ ਗਈ, ਉੱਦਾਂ ਪ੍ਰਭਾਵਿਤ ਹੋ ਗਈ, ਘਰੋਂ ਚੱਲ ਜਾਂਦੀ ਆ। ਫਿਰ ਉਹਦੀ ਭੂਆ ਦਾ ਸਾਨੂੰ ਫੋਨ ਆਉਂਦਾ, ਫਿਰ ਲੱਭ ਕੇ ਆਉਂਦੇ ਆ ਤਾਂ ਉਹ ਆਪਣਾ ਧਰਮ ਚੇਂਜ ਕੀਤਾ ਆਇਆ ਸੀ। ਫਿਰ ਅਸੀਂ ਸੋਚਿਆ ਵੀ ਹੁਣ ਆਈ ਆ ਤੇ ਚਲੋ ਇੱਕ ਅੱਧੀ ਵੀਕ ਦਿੰਦੇ ਇਹਨੂੰ ਸੈਟਲ ਹੋਣ ਨੂੰ, ਫਿਰ ਇਹਦੇ ਨਾਲ ਕਾਉਂਸਲਿੰਗ ਸ਼ੁਰੂ ਕਰਦੇ ਹਾਂ। ਫਿਰ ਉਹਦੀ ਭੂਆ ਦਾ ਫੋਨ ਆਉਂਦਾ, ਭਾਜੀ ਆਉਣ ਦੀ ਲੋੜ ਨਹੀਂ ਗੀ। ਮੈਂ ਕੀ ਹੋ ਗਿਆ? ਕਹਿੰਦੇ ਰਾਤੀ ਪੁਲਿਸ ਜਿਹੜੀ ਆ, ਟੈਰਰਿਸਟ ਪੁਲਿਸ ਜਿਹੜੀ ਆ, ਘਰ ਨੂੰ ਘੇਰਾ ਪਾ ਕੇ ਤੇ ਕੁੜੀ ਨੂੰ ਲੈ ਗਏ ਆ, ਲੰਡਨ ਲੈ ਗਏ। Cut a long story short, she was planning a terrorist attack. ਸਿੱਖ ਕੁੜੀ, ਸਿੱਖ ਘਰ 'ਚ ਜੰਮੀ, converted to a Muslim, became a terrorist. She was planning a terrorist attack, and only because of her age and what materials they found, I think she got 4.5 years in prison. 4.5 ਸਾਲ ਦੀ ਉਹਨੂੰ ਸਜ਼ਾ ਹੋਈ, ਹੈ ਨਾ। So that's all through internet. ਕੀ ਏਦਾਂ ਦਾ ਕਰ ਦਿੰਦੇ, ਲਾਈਕ ਕੀ ਪੜ੍ਹਾ ਦਿੰਦੇ, ਕੀ ਕਰ ਦਿੰਦੇ ਦਿਮਾਗ? ਦੇਖੋ ਇਹ ਚੀਜ਼ਾਂ ਤਾਂ ਆਪਾਂ ਜਿਹੜੀਆਂ ਹੁਣ ਕੋਰਸ ਕਰਦੇ ਹਾਂ ਜਾਂ ਪੇਰੈਂਟਸ ਕੋਰਸ ਕਰਦੇ ਹਾਂ, ਆਪਾਂ 10 ਹਫ਼ਤੇ ਦੇ ਪੈਰੈਂਟਲ ਕੋਰਸ ਕਰਦੇ ਹਾਂ, ਹਾਊ ਟੂ ਡਿਫੈਂਡ ਯੋਰ ਸੈਲਫ ਅਗੇਂਸਟ ਦੀਜ਼ ਥਿੰਗਸ। ਮੈਂ ਦੇਖਿਆ ਕਿ ਹਿਊਮਨ ਨੇਚਰ ਆ, ਇਹ ਚੀਜ਼ਾਂ ਤਾਂ ਹੋਰ ਵੀ ਬਹੁਤ ਆ, ਬਟ ਐਜ਼ ਅ ਬੇਸਿਕ ਹਿਊਮਨ ਨੇਚਰ every human being, irrespective of ਕਿਹੜੇ ਧਰਮ ਦੇ, ਕਿਹੜੇ ਕਲਚਰ ਦੇ, ਕਿੱਥੇ ਤੁਸੀਂ ਹੈਗੇ ਕਿੱਥੇ ਨਹੀਂ, and especially ਕੁੜੀਆਂ, because even though we're humans, ਸਾਡੀ psychology different ਹੈ, male and female psychology, but every child needs attention, affection and appreciation.
ਤਿੰਨੇ ਐੜੇ ਆ, ਇਹਨਾਂ ਵਿੱਚੋਂ ਇੱਕ ਵੀ ਮਿਸਿੰਗ ਹੋ ਗਈ ਹੈ ਨਾ, ਤੇ ਅਸੀਂ ਇਹ ਚੀਜ਼ ਬਾਹਰ ਸੀਕ ਕਰਨੀ ਆ। ਐਂਡ ਜਦੋਂ ਤੁਸੀਂ ਰੋਂਗ ਏਰੀਆ ਵਿੱਚ ਸੀਕ ਕਰਦੇ ਆ, ਉਦੋਂ ਤੁਹਾਡੀ ਐਡਵਾਂਟੇਜ ਟੇਕ ਹੋ ਜਾਂਦੀ ਆ। ਸੋ ਪੇਰੈਂਟਸ ਉਹ ਸਪੇਸ ਦਿੰਦੇ ਨੇ ਐਂਡ ਸਮਬਡੀ ਐਲਸ ਕਮਸ ਇਨ। ਹੁਣ ਜਿੱਦਾਂ ਹੁਣ ਤੁਸੀਂ ਕੈਨੇਡਾ ਅਮਰੀਕਾ ਵਿੱਚ ਲਾ ਲਓ, ਤੁਸੀਂ ਖਰਚੇ ਇੰਨੇ ਵਧੇ ਹੋਏ ਆ, ਹਾਂਜੀ, ਮਕਾਨਾਂ ਦੇ ਕਾਸਟ ਇੰਨੇ ਆ, ਸਾਰੇ ਰੋਂਦੇ ਆ, ਦੋ ਪੇਰੈਂਟਸ ਕੰਮ ਕਰਦੇ ਆ, children are brought in front of the television. You got no time for your children. You got no time for your children to go to their schools, to their plays. You got no time to ਵੀ ਬੱਚਿਆਂ ਨੂੰ ਲੈ ਕੇ ਜਾਣਾ, ਅੱਜ ਆਪਾਂ ਪਾਰਕ ਨੂੰ ਜਾਣਾ, ਅੱਜ ਆਪਾਂ ਤੁਰਨ ਜਾਣਾ, ਆਪਾਂ ਆ ਇਕੱਠਿਆਂ ਨੇ ਕਰਨੀਆਂ। You got no time to do activities. ਆਪਾਂ ਪਹਿਲੋਂ ਗੱਲ ਕਰਦੇ ਸੀ, ਕਈ ਤਾਂ ਵਿਚਾਰੇ ਟਰੱਕ ਡਰਾਈਵਰ ਜਿਹੜੇ 6ਵੇਂ ਦਿਨ ਘਰ ਪਹੁੰਚਦੇ ਆ। ਹਾਂਜੀ, ਜੇ ਤੁਸੀਂ 6ਵੇਂ ਦਿਨ ਵੀ ਨਹੀਂ ਘਰ ਪਹੁੰਚਦੇ, ਜੇ ਤੁਸੀਂ ਸਵੇਰ ਤੋਂ ਨਿਕਲੇ ਤਾਂ 24 ਘੰਟਿਆਂ ਬਾਅਦ ਘਰ ਪਹੁੰਚਦੇ ਆ, you too tired to talk to your children. ਕੁਆਲਿਟੀ ਟਾਈਮ ਨਹੀਂ ਗਾ ਸਪੈਂਡ। ਆਪਾਂ ਤਾਂ ਮੈਂ ਕਦੀ ਕਹਿੰਦਾ ਹੁੰਦਾ, ਆਪਾਂ ਤਾਂ ਅੱਜ ਕੱਲ੍ਹ ਇੰਨਾ ਆ ਵੀ 15 ਮਿੰਟ ਅਸੀਂ ਡਾਈਨਿੰਗ ਟੇਬਲ 'ਤੇ ਬਹਿ ਕੇ ਵੀ ਇਕੱਠੇ ਪ੍ਰਸ਼ਾਦਾ ਨਹੀਂ ਛਕਦੇ। everybody's on phone. ਹੈ ਨਾ। ਸੋ ਜਦੋਂ ਤੁਹਾਨੂੰ ਕੋਈ ਅਟੈਂਸ਼ਨ ਦੇਣ ਲੱਗ ਪਵੇ, ਉਹ ਬੰਦਾ ਤੁਹਾਨੂੰ ਬਹੁਤ ਚੰਗਾ ਲੱਗਣਾ ਕਿ ਮੈਨੂੰ ਘਰ ਦੇ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਦਿੰਦੇ, ਉਹ ਬੰਦਾ ਚੰਗਾ ਹੈ। ਸਪੈਸ਼ਲੀ ਉਹ ਯੰਗ ਏਜ ਜਦੋਂ ਤੁਹਾਡਾ ਦੈਟਸ ਰਾਈਟ ਪ੍ਰੀਫਰੰਟਲ ਕੋਰਟੈਕਸ ਵੀ ਨਹੀਂ ਡਿਵੈਲਪ ਹੋਇਆ। ਐਂਡ ਯੂ ਰਾਈਟ, ਬਿਕਾਜ਼ ਆਲਸੋ ਜਿਹੜੀ ਜਦੋਂ ਇਸ ਏਜ ਦੇ ਵਿੱਚ ਆਣ ਕੇ ਜਦੋਂ ਆਪਾਂ 12, 13, 14 ਸਾਲ ਦੇ ਹੁੰਦੇ ਆ, ਉਦੋਂ ਆਪਣੇ ਹੋਰਮੋਨਲ ਚੇਂਜਸ ਵੀ ਬਹੁਤ ਹੁੰਦੇ ਆ। ਯੂ virtually change overnight, you know. Your body's all over the place, and teenagers are wired up, unfortunately, to push the boundaries. And they push the boundaries. And ਕਈ parents ਵੀ ਉਹਨਾਂ ਨੂੰ ਹੈਂਡਲ ਨਹੀਂ ਕਰਨਾ ਹੁੰਦਾ, ਜਾਂ ਉਹਨਾਂ ਨੂੰ ਦਾਫਕਦੇ ਆ, ਜਾਂ ਉਹਨਾਂ ਨੂੰ ਕੁੱਟਮਾਰ ਕਰਦੇ ਆ, ਤਾਂ ਉਹ ਫਿਰ ਪੁਲਿਸ ਦੇ ਨਾਲ ਟਰਬਲ ਫੋਰਸਫੁਲੀ ਕਰਨ ਦੀ ਕੋਸ਼ਿਸ਼ ਕਰਦੇ ਆ ਨਾ। ਸੋ nobody's been taught how to handle a child in that sort of capacity. We can even make the situation much worse than it is, just by our reactions and overreactions. ਇਹ ਆਪਾਂ ਕੋਰਸ ਕਰਦੇ ਹੁੰਦੇ ਆ, so that everybody, parents, especially for the parents, that to see how to even set boundaries, what sort of parenting skills are the best, everything to do. ਜਿਹੜਾ ਆਪਣਾ 25-30 ਸਾਲ ਦਾ ਜਿਹੜਾ ਪੁਰਾਣਾ ਐਕਸਪੀਰੀਅੰਸ ਆ, ਉਹ ਆਪਾਂ 10 ਵੀਕਾਂ 'ਚ ਕੰਡੈਂਸ ਕਰਕੇ ਇੱਕ ਘੰਟੇ ਦਾ ਲੈਕਚਰ, ਇੱਕ ਘੰਟੇ ਦਾ ਸੈਮੀਨਾਰ ਨਹੀਂ ਹੁੰਦਾ, ਬਟ ਆਪਾਂ ਪੇਰੈਂਟਸ ਦੇ ਨਾਲ ਗੱਲ ਕਰਦੇ। ਇਨ ਪਰਸਨ ਕਰਦੇ ਹੋ ਕਿ ਆਨਲਾਈਨ? ਵੀ ਲਵ ਟੂ ਡੂ ਇਟ ਇਨ ਪਰਸਨ, ਬਿਕਾਜ਼ ਇਨ ਪਰਸਨ ਇੱਦਾਂ ਹੁੰਦਾ ਹੈ ਕਿ ਜੇ ਹੁਣ ਆਪਾਂ ਗੱਲ ਕਰਦੇ ਹਾਂ, ਤੁਸੀਂ ਮੈਨੂੰ ਪੁੱਛ ਸਕਦੇ ਆ ਨਹੀਂ ਮੈਨੂੰ ਸਮਝ ਆਈ, ਆ ਨਹੀਂ ਆਈ। ਜਦੋਂ ਆਪਾਂ ਇੱਕ ਲੈਕਚਰ ਦਿੰਦੇ ਹਾਂ, ਫਿਰ ਨੈਕਸਟ ਵੀਕ ਨੂੰ ਆਉਂਦੇ ਆ, ਜਿੰਨੀਆਂ ਆਪਾਂ ਚੀਜ਼ਾਂ ਕਹੀਆਂ ਤੁਸੀਂ ਟਰਾਈ ਕੀਤੀਆਂ, ਤੁਸੀਂ ਕਿੱਦਾਂ ਤੁਸੀਂ ਹੈਂਡਲ ਕੀਤਾ, ਕਿੰਨਾ ਔਖਾ ਸੀ, ਕਿੰਨਾ ਸੌਖਾ ਸੀ ਤੁਹਾਡੇ ਲਈ। ਜੇ ਆਪਾਂ ਹੁਣ ਬੱਚੇ ਨੂੰ ਕਹਿੰਦੇ ਵੀ ਫੋਨ 'ਤੇ ਬੱਚੇ ਫੋਨ 'ਤੇ ਨਹੀਂ ਹੋਣੇ ਚਾਹੀਦੇ, ਤੁਸੀਂ ਆਪ ਦੇਖੋ ਤੁਸੀਂ ਕਿੰਨਾ ਕੁ ਫੋਨ 'ਤੇ ਹੁੰਦੇ। ਹਾਊ ਹਾਰਡ ਵਾਜ਼ ਇਟ ਫॉर ਯੂ ਟੂ ਪੁੱਟ ਯੋਰ ਫੋਨ ਡਾਊਨ, ਹੈ ਨਾ, ਸਟਫ ਲਾਈਕ ਦੈਟ। ਉਹ ਅਸੀਂ ਜਦੋਂ ਫਿਜ਼ੀਕਲੀ ਹੁੰਦਾ, ਹੁਣ UK ਵਿੱਚ ਤੁਸੀਂ ਫਿਜ਼ੀਕਲੀ ਕਰਦੇ ਹਾਂ, ਬਟ ਬਾਹਰਲੇ ਮੁਲਕਾਂ ਵਿੱਚ ਤੁਸੀਂ ਜ਼ੂਮ ਦੇ ਉੱਤੇ ਕਰਦੇ। ਇਨ ਪਰਸਨ ਜੇ ਕਰਨਾ ਹੋਵੇ ਤਾਂ ਆਈ ਗੈਸ ਮੋਸਟ ਪ੍ਰੈਫਰੇਬਲੀ ਤੁਸੀਂ ਗੁਰੂ ਘਰਾਂ 'ਚ ਜਾ ਕੇ ਕਰਦੇ ਹੋ। ਗੁਰੂ ਘਰਾਂ ਵਿੱਚ ਆਪਾਂ ਨੂੰ ਸਪੇਸ ਮਿਲਦੀ ਆ। ਹਾਂਜੀ, ਜਿੱਦਾਂ ਹੁਣ ਆਪਾਂ ਨੈਕਸਟ ਮੈਨਚੈਸਟਰ ਦੇ ਵਿੱਚ ਆ, ਉਹਨਾਂ ਨੇ ਆਲਰੇਡੀ ਰਿਕੁਐਸਟ ਕੀਤਾ ਹੋਇਆ ਆ। ਆਪਾਂ ਕੱਲ੍ਹ ਨੂੰ ਇਸ ਵੀਕ ਆਪਾਂ ਲੂਟਨ ਜਾਣਾ ਪ੍ਰੋਗਰਾਮ ਕਰਨ, ਉਹਨਾਂ ਨੇ ਰਿਕੁਐਸਟ ਕੀਤਾ ਆ। ਉੱਥੇ ਕਾਰਡਿਫ ਵਾਲਿਆਂ ਨੇ ਰਿਕੁਐਸਟ ਕੀਤਾ। ਇੱਦਾਂ ਫਿਰ ਸੋ ਇਫ ਸਮਬਡੀ ਵਾਂਟ ਟੂ ਰਿਕੁਐਸਟ ਯੂ, ਜੇ ਕੋਈ UK ਤੋਂ US ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਇਹਨਾਂ ਕੰਟਰੀਜ਼ ਤੋਂ ਕੋਈ ਰਿਕੁਐਸਟ ਕਰਨਾ ਚਾਹੁੰਦਾ, ਤਾਂ ਕਿਵੇਂ ਤੁਹਾਨੂੰ ਰੀਚ ਆਊਟ ਕਰਨ? they can just message our social media. They can message the Sikh Awareness Society, ਆਪਣੇ ਫੇਸਬੁੱਕ 'ਤੇ ਮੈਸੇਜ ਕਰ ਦੇਣ। ਜਿੰਨੀ ਵੀ ਸਾਡੀ ਸੋਸ਼ਲ ਮੀਡੀਆ ਹੈਗੀ ਉੱਤੇ ਵਿਲ ਪਿਕ ਦਾ ਮੈਸੇਜ ਅਪ। ਅਸੀਂ ਆਮ ਵੀ ਅਸੀਂ ਹੁਣ ਜਦੋਂ ਆ ਲੋਕਡਾਊਨ ਹੋਇਆ, ਉਦੋਂ ਆਪਾਂ ਟਰੈਵਲ ਨਹੀਂ ਸੀ ਕਰ ਸਕਦੇ। ਵੀ ਡਿਡ ਅ ਲੋਟ ਆਫ ਕੈਂਪਸ online which were as effective as physically being there.
ਪਰ ਉਹਦੇ ਨਾਲ ਇਹ ਹੁੰਦਾ ਕਿ ਜਦੋਂ ਤੁਸੀਂ ਫਿਜ਼ੀਕਲੀ ਆ ਯੂ ਆਰ ਐਕਚੁਅਲੀ ਫੀਲਿੰਗ ਆਫ ਦੀ ਐਨਰਜੀ ਆਫ ਦ ਜਿਹੜੀ ਸੰਗਤ ਤੁਹਾਡੇ ਸਾਹਮਣੇ ਆ। ਅਤੇ ਜਿੱਦਾਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਸੋਰੀ ਜਿਹੜੀ ਜ਼ੂਮ 'ਤੇ ਆ ਯੂ ਡੋਂਟ ਹੈਵ ਦੈਟ। I don't, because I know I'm a speaker, like to speak in front of Sangat. I'm old school sort of thing, you know? So, but you can get the same effects, and I think education is key. But ਜੇ ਆਪਾਂ ਇੱਥੇ ਭਾਈ ਸਾਹਿਬ ਇੱਥੇ ਬੈਠੇ ਆਪਾਂ ਸਟੋਰੀਆਂ ਤੁਹਾਨੂੰ ਸੁਣਾਈਆਂ, ਸਾਡੀਆਂ ਤਾਂ ਸਟੋਰੀਆਂ ਨਹੀਂ ਮੁੱਕਣੀਆਂ। ਇੰਨੇ ਕੇਸ, ਇੰਨੇ horrible cases, and you know, they're horrible because you don't think that ਇਹ ਚੀਜ਼ ਕੋਈ ਕਰ ਸਕਦਾ। ਇੱਕ ਬੰਦੇ ਨੇ ਕੁੜੀ ਦੇ ਨਾਈਫ ਦੇ ਨਾਲ, ਕੈਂਚੀ ਦੇ ਨਾਲ ਉਹਦੇ ਪੱਟ 'ਤੇ ਆਪਣਾ ਨਾਂ ਪਾ ਦਿੱਤਾ ਸੀ ਕਿ ਹੁਣ ਤੈਨੂੰ ਕੋਈ ਵੀ ਸਿੱਖ ਤੈਨੂੰ ਐਕਸੈਪਟ ਨਹੀਂ ਕਰੂ, ਤੂੰ ਮੇਰੇ ਜੋਗੀ ਆ ਬਸ। 2012 ਵਿੱਚ ਕੇਸ ਹੋਇਆ। ਬੰਦਾ ਕਿੱਥੇ? ਉਹ ਲੁੱਟਣ ਦੇ ਵਿੱਚ ਸੀਗਾ ਕੇਸ। ਨਹੀਂ, ਉਹ ਜੇਲ੍ਹ 'ਚ ਕਿ ਹੁਣ ਬਾਹਰ? ਨਹੀਂ, ਉਹ ਸਜ਼ਾ ਕੀ ਹੋਣੀ ਜਦੋਂ ਕਾਨੂੰਨ ਮੈਂ ਕਿਹਾ 2 ਸਾਲ ਦੀ ਜਾਂ 2.5 ਸਾਲ ਦੀ ਸਜ਼ਾ ਹੋਈ ਉਹਨੂੰ। ਨਥਿੰਗ। ਇੱਕ ਇਹ ਵੀ ਬਹੁਤ ਪ੍ਰੋਬਲਮ ਆ, ਦ ਕਾਨੂੰਨ ਇਜ਼ ਨਾਟ ਵੈਰੀ ਗੁੱਡ। ਜਦੋਂ ਤੋਂ ਅਸੀਂ ਸਟਾਰਟ ਹੋਏ ਹਾਂ, ਇੱਕ ਚੀਜ਼ ਜ਼ਰੂਰ ਹੋਈ ਆ। ਜਦੋਂ ਦੀ ਰੋਦਰਮ ਦੀ ਰਿਪੋਰਟ ਆਈ ਆ 2014 ਦੇ ਵਿੱਚ, ਤਾਂ 2014-15 ਦੇ ਵਿੱਚ, ਉਦੋਂ ਮੈਂ ਕਿਹਾ ਕੈਮਰਨ ਦੀ ਗੌਰਮੈਂਟ ਸੀਗੀ, ਕੰਸਰਵੇਟਿਵ ਗੌਰਮੈਂਟ ਸੀ। ਉਦੋਂ ਦੀ ਜਿਹੜੀ ਸੈਂਟੈਂਸਿੰਗ ਜਿਹੜੀ ਹੈਗੀ ਉਹ ਹਾਈ ਹੋਣ ਲੱਗ ਪਈ ਆ। ਬਟ ਸਟਿਲ ਕੁਛ ਮੈਨੂੰ ਲਾਈਕ ਬੜੀ ਇਮੈਜਿਨ ਨਹੀਂ ਕਰ ਹੋ ਰਿਹਾ। ਲਾਈਕ ਹੁਣ ਲੋਕ ਕਹਿੰਦੇ ਨੇ ਕਿ US 'ਚ ਗਨ ਲਾਜ਼ ਬੜੇ ਗਲਤ ਨੇ, ਉੱਥੇ ਲਾਈਕ ਗਨਸ ਅਲਾਉਡ ਨੇ। ਆਈ ਮੀਨ ਇਹੋ ਜਿਹੀ ਚੀਜ਼ ਆ, if somebody does this to my daughter, I mean, it'll be pretty much up to me how I handle it. Even it's legal, illegal. Like ਉਹ ਬਾਅਦ ਦੀ ਗੱਲ ਆ ਫਿਰ ਸੋਚਣ ਵਾਲੀ। ਲਾਈਕ somebody has done it. ਜੇ ਕਾਨੂੰਨ ਕੁਛ ਨਹੀਂ ਕਰ ਰਿਹਾ, then human being as a protector, ਬੰਦਾ ਕੁਛ ਤਾਂ ਕਰੂਗਾ ਨਾ ਫਿਰ। ਤੇ ਇੱਥੇ ਉਹ ਚੀਜ਼ਾਂ ਹੋ ਰਹੀਆਂ ਨੇ, ਇੱਥੇ ਵੀ ਹੋ ਰਹੀਆਂ। ਇੱਥੇ ਜਿੱਦਾਂ ਹੁਣ ਤੁਸੀਂ ਨੌਰਥ ਦਾ, ਹੁਣ ਤੁਹਾਡੇ ਨਾਲ ਦਾ ਬਾਰਡਰ ਆ, ਹਾਂਜੀ, ਆਪਣੇ ਕਹਿ ਲਓ ਕੈਨੇਡਾ ਦਾ ਨਾਲ ਹੀ ਆ। ਉਹਨਾਂ ਦੇ ਕਿੰਨੇ ਲਿਬਰਲ ਆ। ਸੇਮ ਸਿਚੁਏਸ਼ਨ, ਉਹ ਤਾਂ ਬਹੁਤ ਲਿਬਰਲ ਆ, ਬਹੁਤ। ਮੈਂ ਇੱਕ ਕੇਸ ਹੋ ਗਿਆ ਮੈਨੂੰ, ਉਹ ਭਾਈ ਨੇ 3 ਵਾਰੀ ਉਹਨੂੰ ਸਜ਼ਾ ਕਰਾਈ ਆ, 3 ਵਾਰੀ ਉਹਨੇ ਅਪੀਲ ਕਰਕੇ ਤਾਂ ਬਾਹਰ ਫਿਰਦਾ, ਹੈ ਨਾ। ਸੋ ਇਹ ਅੱਡ ਮੁਲਕ ਦਾ ਜਿਹੜਾ ਕਾਨੂੰਨ ਆ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ, ਪਰ ਇੱਥੇ ਵੀ ਕਈ ਕੇਸ ਇੱਦਾਂ ਦੇ ਹੋਏ ਜਿੱਥੇ ਲੋਕਾਂ ਨੇ ਆਪਣਾ ਕਾਨੂੰਨ ਆਪਣੇ ਹੱਥ ਲੈ ਗਏ ਆ, and suffer the consequences, and they said they would rather die for their child. Exactly. You know, people have done it, don't get me wrong, people have done it, but ਮੈਂ ਲੋਕਾਂ ਨੂੰ ਇਹ ਨਹੀਂ ਕਿ ਮੈਂ ਲੋਕਾਂ ਨੂੰ ਕੋਈ ਕਹਿ ਰਿਹਾ ਵੀ ਇੱਦਾਂ ਕਰੋ, ਬਟ ਜੋ ਸਿਚੁਏਸ਼ਨ ਦੇਖਦਾ, ਜੇ ਇੰਨਾ ਕੁਛ ਹੋ ਜਾਂਦਾ ਕਿਸੇ ਦੀ ਡਾਟਰ ਦੇ ਨਾਲ, ਕਿਸੇ ਦੀ ਫੈਮਿਲੀ ਮੈਂਬਰ ਦੇ ਨਾਲ, ਐਂਡ ਕਾਨੂੰਨ ਡਜ਼ਨਟ ਡੂ ਐਨੀਥਿੰਗ, ਦੈਨ ਫਿਰ ਬੰਦੇ ਕੋਲ ਕੀ ਆਪਸ਼ਨ ਕੀ ਆ? ਦੇਖੋ, ਇੱਥੇ ਤਾਂ ਜਿੱਦਾਂ ਹੁਣ ਤੁਹਾਡੇ ਤਾਂ ਕਾਨੂੰਨ ਡਿਫਰੈਂਟ ਆ। ਇੱਥੇ ਤਾਂ ਜੇ ਤੁਸੀਂ ਓਵਰ ਐਕਸੈਸਿਵ ਫੋਰਸ ਕਿਸੇ ਨਾਲ ਯੂਜ਼ ਕਰਦੇ ਹੋ, ਯੂ ਆਰ ਗਿਲਟੀ ਆ, ਤੁਸੀਂ ਗਿਲਟੀ ਆ। ਸੋ ਉੱਧਰੋਂ ਛੱਡ ਕੇ ਤੁਹਾਡੇ ਵੱਲ ਹੋ ਜਾਣਾ। ਐਂਡ ਅਨਫੋਰਚੂਨੇਟਲੀ ਯੂ ਕੈਨ ਓਨਲੀ ਡੀਲ ਉਸ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਉਹ ਕੰਮ ਕਰ ਸਕਦੇ ਹਾਂ ਆਪਾਂ, ਠੀਕ ਹੈ ਨਾ। ਇਟਸ ਨਾਟ ਦੀ ਆਈਡੀਅਲ ਸਿਚੁਏਸ਼ਨ, ਪਰ ਜਿੱਥੇ ਆਪਾਂ ਸੀਗੇ, ਜਿੱਥੇ ਹੁਣ ਗੱਲ ਪਹੁੰਚੀ ਹੋਈ ਆ, ਇਟ ਇਜ਼ ਬਿਕੋਜ਼ ਕੌਂਸਟੈਂਟ ਗਿਆਨ, ਕੌਂਸਟੈਂਟ ਅਵੇਅਰਨੈਸ, ਕੌਂਸਟੈਂਟ ਲਿੰਕਿੰਗ ਅਪ ਵਿਦ ਪੀਪਲ, ਜਿਹੜੀ ਲਾਈਕ ਮਾਈਂਡਡ ਪੀਪਲ, ਐਂਡ ਪੁੱਟਿੰਗ ਇਟ ਆਊਟ ਦੇਅਰ, ਐਂਡ ਹੌਲੀ ਜਿਹੜੇ ਆਪਣੇ ਬੰਦੇ ਵੀ ਨਹੀਂ ਸੀ ਸਮਝਦੇ ਜਾਂ ਆਪਣੀਆਂ ਕਮਿਊਨਿਟੀਆਂ ਨਹੀਂ ਸੀ, ਹੁਣ ਹੌਲੀ ਸਮਝਣ ਲੱਗ ਗਿਆ। ਤਾਂ ਹੁਣ ਤੁਸੀਂ ਇਹ ਵੀ ਸਮਝ ਲਓ ਕਿ ਜੇ ਈਲਨ ਮਸਕ ਵਰਗਾ, ਜਿਹਨੂੰ ਨਹੀਂ ਵੀ ਇਫੈਕਟ ਕਰਦੀ ਚੀਜ਼, ਉਹ ਵੀ ਟਵੀਟ ਕਰਦਾ। ਪਰ ਇਸ ਚੀਜ਼ ਲਈ ਵੀ ਤੁਹਾਨੂੰ ਇੱਥੇ ਤੱਕ ਪਹੁੰਚਣ ਲਈ ਠੋਕੀ ਲਾਈਕ 20-30 ਸਾਲ ਲੱਗ ਗਏ। ਉਹ ਫੈਮਿਲੀ 'ਚ ਤੁਸੀਂ ਦੇਖੋ ਜਿਨ੍ਹਾਂ ਦਾ ਮੰਨ ਲਓ 1 ਹੀ ਧੀ ਆ, ਅਤੇ ਉਹਦੇ ਨਾਲ ਇਹੋ ਜਿਹਾ ਹੋ ਜਾਂਦਾ, ਉਹਨਾਂ ਕੋਲ ਤਾਂ ਹੁਣ 20-30 ਸਾਲ ਹੈ ਨਹੀਂ ਗੇ ਨਾ ਟੂ ਲਰਨ ਆਲ ਦਿਸ। ਯੂ ਸੀ ਪੀਪਲ ਵਾਂਟ ਆਲਸੋ ਕੁਇਕ ਰਿਜ਼ਲਟਸ ਐਜ਼ ਵੈਲ, ਐਂਡ ਅਨਫੋਰਚੂਨੇਟਲੀ ਜਿੱਦਾਂ ਹੁਣ ਪਿੱਛੇ ਆਹ
3-4 ਦਿਨ ਦੀ ਗੱਲ ਆ ਜਿਹੜੀ ਮੈਂ ਲੈਸਟਰ ਦੀ ਗੱਲ ਕਰਦਾ ਸੀ, ਕੁੜੀ ਦਾ ਰਾਤ ਨੂੰ ਫੋਨ ਆਇਆ, ਆਈ ਵਾਜ਼ਨਟ ਏਬਲ ਟੂ ਪਿਕ ਇਟ ਅਪ। ਬੰਦੇ ਨੇ ਫੋਨ ਕੀਤਾ, ਮੈਨੂੰ ਕਹਿੰਦੀ ਸੀ 13-14 ਸਾਲ ਹੋ ਗਏ ਆ since the event. ਮੈਂ ਕਿਹਾ ਉਹ time flies, ਹੈ ਨਾ। And they still have access to me. ਤੇ when they have a bad day, anxiety kicks in, and then life is not the same. Yes. Life is definitely not the same. ਬੱਚੇ ਲਈ, ਮਾਪਿਆਂ ਲਈ, they go through life, but not the same as before. no chance. ਜਿਹਦੇ ਨਾਲ ਇੰਨਾ ਕੁਛ ਹੋ ਜੇ ਉਹ ਬੰਦਾ ਦੁਬਾਰਾ ਜ਼ਿੰਦਗੀ ਨੂੰ ਸੇਮ ਢੰਗ ਨਾਲ ਦੇਖ ਹੀ ਨਹੀਂ ਸਕਦਾ। ਆਈ ਮੀਨ ਨੋਟ ਕਰਕੇ ਜਿਹੜਾ ਕਈਆਂ ਦਾ ਤਾਂ ਆਈ ਮੀਨ I remember a girl committing suicide because she couldn't handle it. She jumped off a bridge up in this medical. but ਉਹ ਵੀ groomed ਹੋ ਗਈ ਸੀ, ਉਹਨੂੰ ਵੀ ਬਹੁਤ ਵੋਨ ਕੀਤਾ ਸੀ, ਪਰ ਉਹ ਮੰਨੀ ਨਹੀਂ। ਫਿਰ ਬਾਅਦ ਦੇ ਜਦੋਂ ਪਤਾ ਲੱਗਾ, ਜਦੋਂ ਉਹਦੇ ਨਾਲ ਹੋਇਆ, ਫਿਰ ਤੁਹਾਡੀਆਂ ਚੀਜ਼ਾਂ ਸੁਣ ਕੇ ਨਾ ਮੈਨੂੰ ਆਪਣਾ ਇਤਿਹਾਸ ਦੀਆਂ ਗੱਲਾਂ ਚੇਤੇ ਆਉਣੀਆਂ ਨੇ। ਜਿੱਦਾਂ ਹਿਸਟਰੀ 'ਚ ਆਪਾਂ ਸੁਣਦੇ ਰਹੇ ਹਾਂ ਜੀ, ਦੇਗਾਂ 'ਚ ਬਾਲ, ਤੇ ਉਹ ਚੀਜ਼ਾਂ ਸੁਣ ਕੇ ਇਮੈਜਿਨ ਕਰਨੀਆਂ ਵੀ ਯਾਰ ਇੱਕ ਹਿਊਮਨ ਦੂਜੇ ਹਿਊਮਨ ਨੂੰ ਤੁਸੀਂ ਨਹੀਂ ਲਾਈਕ ਕਰਦੇ, ਤੁਸੀਂ ਮਾਰ ਦਿਓ। ਦੇਅਰਸ ਅ ਡਿਫਰੈਂਟ ਲਾਈਕ ਈਜ਼ੀ ਵੇ ਟੂ ਕਿਲ ਸਮਬਡੀ, ਰਾਈਟ। ਪਰ ਬਿਲਕੁਲ ਔਖਾ ਤਰੀਕਾ, ਚਰਖੜੀਆਂ 'ਤੇ ਚਾੜ ਕੇ, ਹੈ ਨਾ, ਫਿਰ ਪੋਟਾ ਕਰਨਾ, ਬੱਚੇ ਦਾ ਜਿਗਰ ਕੱਢ ਕੇ, ਦਿਲ ਕੱਢ ਕੇ ਪਿਓ ਦੇ ਮੂੰਹ 'ਚ ਪਾਉਣਾ। ਹਿਸਟਰੀ 'ਚ ਆਪਾਂ ਇਹ ਚੀਜ਼ਾਂ ਸੁਣੀਆਂ ਨੇ, ਬਟ ਉਸੇ ਤਰ੍ਹਾਂ ਦੀ ਹੈਵਾਨੀਅਤ ਇਹਨਾਂ ਕੇਸਿਸ ਸੀ ਜਿੱਦਾਂ ਤੁਸੀਂ ਕਹਿੰਦੇ ਵੀ ਚਾਕੂ ਨੂੰ ਲਿਖਤਾ। ਐਨੀਮਲ ਸਟੱਫ। ਤੁਸੀਂ ਹੁਣ ਆਪਾਂ ਆਕਸਫੋਰਡ ਦੀ ਗੱਲ ਕੀਤੀ ਸੀਗੀ ਕਿ ਜਿੱਥੇ ਉਹਨੂੰ ਉਹਦੀ ਹੇਅਰ ਪਿੰਨ ਕੱਢ ਕੇ, ਉਹਨੂੰ ਐਮ ਬਣਾ ਕੇ, ਉਹਨੂੰ ਐਨ ਰੈੱਡ ਹੌਟ ਕਰਕੇ, ਜਿੱਦਾਂ ਆਪਾਂ ਜਾਨਵਰਾਂ ਨੂੰ ਆਪਾਂ ਸਟੈਂਪ ਲਾਉਂਦੇ ਹਾਂ ਕਿ ਫਲਾਨੇ ਦਾ ਜਾਨਵਰ ਆ। ਹਾਂਜੀ, ਇਹ ਕੋਰਟ ਦੇ 'ਚ ਪੇਪਰ ਆਏ ਆ। ਸੋ ਤੁਹਾਡੀ ਗੱਲ ਸੀ ਜਿਹੜਾ ਪ੍ਰਚਾਰ ਦੀ ਵੀ, ਪ੍ਰਚਾਰ ਜਿੱਦਾਂ ਆਪਾਂ ਕਈ ਸਟੋਰੀਆਂ ਨਹੀਂ ਕਵਰ ਕਰਦੇ ਹੁਣ ਵੀ, ਪ੍ਰਚਾਰ ਜਿਹੜਾ ਚੱਲਦਾ ਰਹੇ। ਹੁਣ ਅਸੀਂ ਪ੍ਰਚਾਰ ਕਰਦੇ ਹਾਂ। ਦੇਖੋ ਇੱਕ ਕੇਸ ਬਰਟਨ ਦੇ ਵਿੱਚ ਆਇਆ ਸੀ, 5-6 ਕੁੜੀਆਂ ਉਹਨਾਂ ਨੇ ਕੰਟਰੋਲ ਕੀਤੀਆਂ ਹੋਈਆਂ ਸੀ, 4-5 ਮੁੰਡੇ, ਕੁੜੀਆਂ ਤੇ ਜ਼ਿਆਦੀਆਂ ਸੀਗੀਆਂ, ਪਰ ਸਾਹਮਣੇ ਤਾਂ 5-6 ਦਾ ਨਾਂ ਆਇਆ। ਉਹ ਪੇ ਹੈ ਨਾ, ਉਹਨੂੰ ਪਤਾ ਨਾ ਲੱਗੇ ਵੀ ਮੈਂ ਕਰਾਂ ਕੀ, ਤਾਂ ਉਹ ਗੂਗਲ ਕਰਦਾ ਰਿਹਾ, ਰਿਸਰਚ ਕਰਦਾ ਰਿਹਾ, ਅਤੇ ਉੱਤੇ ਸਾਡੀ ਵੀਡੀਓ ਆ ਗਈ, ਐਜੂਕੇਸ਼ਨਲ ਵੀਡੀਓ ਸਾਡੀ ਪ੍ਰਚਾਰ ਦੀ। ਅਤੇ ਉਹਨੇ ਆਪ ਦੇਖੀ, ਕਹਿੰਦਾ ਮੈਂ 2 ਵਾਰੀ ਦੇਖੀ ਅਤੇ ਮੇਰੇ ਅੱਖਾਂ ਵਿੱਚੋਂ ਪਾਣੀ ਆ ਗਿਆ। ਫਿਰ ਮੈਂ ਕਹਿੰਦਾ ਕੁੜੀ ਨੂੰ, ਆਪਣੀ ਨੂੰ, ਨਿਆਣੇ ਸੁਣਦੇ ਨਹੀਂ, ਘਰ ਦੇ ਦੀ ਸੁਣਦੇ ਨਹੀਂ ਗੇ। ਉਹ ਕਹਿੰਦਾ ਫਿਰ ਮੈਂ ਇਹਨੂੰ, ਬੱਚੀ ਨੂੰ ਕਿਹਾ ਵੀ ਤੁਸੀਂ ਅੱਜ ਬਾਹਰ ਨਾ ਜਾਇਓ ਕਿਤੇ ਵੀ, ਪੀਟਸੇ ਪੁਟਸੇ ਮੈਂ ਲਿਆਉਂ, ਡਰਿੰਕਾਂ ਮੈਂ ਲਿਆਉਂ, ਤੁਸੀਂ ਆਪਣੀਆਂ ਫਰੈਂਡਾਂ ਨਾਲ ਬਹਿ ਕੇ ਤਾਂ ਅੱਜ ਤੁਸੀਂ ਸੁਣਿਓ। ਉੱਥੇ ਦੀ ਲੋਕਲ ਪੁਲਿਸ ਨੇ ਵੀ ਕੁੜੀਆਂ ਨੂੰ ਵੋਨ ਕੀਤਾ ਹੋਇਆ ਸੀ, ਦੇਖ ਲਓ ਕਿ ਇਹ ਬੰਦੇ ਜਿਹੜੇ ਆ ਤੁਹਾਡੇ ਖਤਰਨਾਕ ਆ ਜੇ ਕੁੜੀਆਂ ਨੇ ਪੁਲਿਸ ਦੀ ਵੀ ਨਹੀਂ ਸੁਣੀ। ਉਹ ਕੁੜੀਆਂ ਨੇ ਵੀਡੀਓ ਦੇਖੀ ਅਤੇ ਦੂਜੇ ਦਿਨ ਹੀ ਆਪਣੇ ਡੈਡ ਨੂੰ ਕਹਿੰਦੇ ਵੀ ਆਪਾਂ ਨੂੰ ਪੁਲਿਸ ਸਟੇਸ਼ਨ ਜਾਣਾ ਚਾਹੀਦਾ। ਅਤੇ ਸਾਡੀ ਵੀਡੀਓ ਕਰਾਊਨ ਕੋਰਟ ਦੇ ਵਿੱਚ, ਡਰਬੀ ਕਰਾਊਨ ਕੋਰਟ ਦੇ ਵਿੱਚ ਸਾਡੀ ਉਹਨਾਂ ਨੇ ਵੀਡੀਓ ਪਲੇ ਕੀਤੀ ਕਿ ਇਸ ਪ੍ਰਚਾਰ ਤੋਂ ਇਹ ਕੁੜੀਆਂ ਨੂੰ ਹਿੰਮਤ ਮਿਲੀ ਇਹਨਾਂ ਬੰਦਿਆਂ ਦੇ ਖਿਲਾਫ ਖੜ੍ਹੇ ਹੋਣ ਲਈ, ਅਤੇ ਇਹ ਬੰਦੇ ਸਜ਼ਾ, ਇਹ ਬੰਦੇ ਅੰਦਰ ਤਾਂ ਆ because of that one video. And that's in the papers, ਨਿਊਜ਼ਪੇਪਰਾਂ 'ਚ ਆਇਆ। ਸੋ ਦ ਪਾਵਰ ਆਫ ਪ੍ਰਚਾਰ। ਕੋਈ ਬੰਦਾ ਕਹਿੰਦਾ ਵੀ ਬੋਲਣ ਦੇ ਨਾਲ ਕੀ ਫਾਇਦਾ ਹੁੰਦਾ, ਆਪਾਂ ਨੂੰ ਆਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ। ਮੈਂ ਕਹਿੰਦਾ ਨਾ, ਜਿਹੜਾ ਢੰਗ ਤੁਹਾਡੇ ਹੱਥ ਦੇ 'ਚ ਹੈਗਾ ਉਹ ਵਰਤੋ। not every way is going to, everybody's going to appreciate, but ਜਿਹੜਾ ਵੀ ਢੰਗ ਆ ਤੁਹਾਡੇ ਕੋਲ, ਤੁਸੀਂ ਇੱਕ ਬੰਦਾ ਵੀ ਬਚਾ ਲਓਗੇ ਤਾਂ ਇੱਕ ਵੀ। ਅਸੀਂ ਜਦੋਂ ਸ਼ੁਰੂ ਕੀਤਾ ਆ ਇਸ ਮੋਟੋ 'ਤੇ ਕੀਤਾ ਸੀ ਵੀ ਜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਕਹਿ ਸਕਦੇ ਵੀ ਇੱਕ ਵੀ ਜੀਵ ਅਸੀਂ ਉਹਨੂੰ ਸਿੱਧੇ ਰਸਤੇ ਪਾਇਆ, ਅਤੇ ਸਾਡਾ ਜੀਵਨ ਜਿਹੜਾ ਸਫਲ ਹੋ ਜਾਊਗਾ।
ਅੱਛਾ, ਜਿਹੜੀ ਹੈਵਾਨੀਅਤ ਦੀ ਗੱਲ ਹੈ, ਜਿਹੜਾ ਹੁਣ ਬੱਚੇ ਦੇ ਅੰਦਰ ਇੰਨਾ ਡਰ ਪੈ ਜਾਂਦਾ ਕਿ ਉਹ ਆਪਣੇ ਪੇਰੈਂਟਸ ਨਾਲ ਵੀ ਸਫ਼ਰ ਦਾ ਬੱਚਾ ਵੀ ਕਰ ਰਿਹਾ, 15 ਸਾਲ 14 ਸਾਲ 13 ਸਾਲ ਦੇ ਜਿਹੜੇ 12 ਸਾਲ ਦੀਆਂ ਬੱਚੀਆਂ ਨੇ ਉਹ ਸਫ਼ਰ ਕਰ ਰਹੀਆਂ ਨੇ, ਜੇ ਉਹਨਾਂ ਨਾਲ 5 ਬੰਦੇ ਰੇਪ ਕਰ ਰਹੇ ਨੇ, ਉਹਨਾਂ ਦੀ ਬੋਡੀ ਦੇ ਉੱਤੇ ਇੱਦਾਂ ਸਟੈਂਪ ਕਰ ਰਹੇ ਨੇ, ਉਹ ਸਫ਼ਰ ਕਰ ਰਹੇ ਨੇ, ਬਟ ਉਹ ਕਿੰਨਾ ਕੁ ਡਰ ਲਾਈਕ ਇੰਨਾ ਡਰ ਕਿਵੇਂ ਉਹਨਾਂ ਦੇ ਦਿਮਾਗ 'ਚ ਪਾ ਦਿੰਦੇ ਕਿ ਉਹ ਆਪਣੇ ਪੇਰੈਂਟਸ ਨਾਲ ਵੀ ਸ਼ੇਅਰ ਨਹੀਂ ਕਰਦੇ, ਆਪਣੇ ਫਰੈਂਡਸ ਨਾਲ ਵੀ ਸ਼ੇਅਰ ਨਹੀਂ, ਕਿਸੇ ਨਾਲ ਸ਼ੇਅਰ ਨਹੀਂ। ਕਈ ਚੀਜ਼ਾਂ ਤਾਂ ਹੈਗੀਆਂ ਜਿਹੜਾ ਵੀਡੀਓਜ਼, ਹਾਂਜੀ, ਓਕੇ, ਬਲੈਕਮੇਲਿੰਗ ਔਨ ਵੀਡੀਓਜ਼, ਠੀਕ ਹੈ ਨਾ, ਸ਼ਰਾਬਾਂ ਪਿਲਾ ਕੇ ਡਰੇ ਕੇ ਫਿਰ ਵੀਡੀਓ ਬਣਾ ਲੈਣੀ, 4-5 ਬੰਦੇ ਤੁਹਾਡੀ ਇੰਟਰਨੈਟ 'ਤੇ ਪਾ ਦੇਣੀ, ਤੁਹਾਡੀਆਂ ਫੋਟੋਆਂ ਗੁਰਦੁਆਰੇ ਵਿੱਚ ਕਰ ਦੇਣੀਆਂ, ਉਹ ਤਾਂ ਸਟੈਂਡਰਡਾਈਜ਼ ਜਿਹੜਾ ਸੀਗਾ। ਹੁਣ ਇੱਕ ਮੈਨੂੰ ਕੇਸ ਚੇਤਾ ਆਉਂਦਾ, ਜਿੱਦਾਂ ਤੁਸੀਂ ਕਹਿੰਦੇ ਇੱਥੇ ਲੱਗ ਗਈ ਸੀਗਾ, ਉਹ 15 ਸਾਲ ਦੀ ਕੁੜੀ ਸੀ, ਉਹਨੂੰ ਕਹਿੰਦੇ ਸਾਨੂੰ ਪਤਾ ਤੇਰਾ ਭਰਾ ਕਿਹੜੇ ਸਕੂਲੇ ਜਾਂਦਾ, ਤੇਰੀ ਛੋਟੀ ਭੈਣ ਕਿੱਥੇ ਜਾਂਦੀ ਆ, ਤੇਰੀ ਮਾਂ ਕਿੱਥੇ ਕੰਮ 'ਤੇ ਜਾਂਦੀ ਆ, ਅਸੀਂ ਉਹਨਾਂ ਦਾ ਰੇਪ ਕਰਨਾ ਜੇ ਤੂੰ ਨਾ ਕੰਮ ਕੀਤਾ। ਉਹ ਆਪਣੇ ਮਨ ਦੇ ਜੇ ਸੋਚਦੀ ਆ ਵੀ ਮੈਂ ਇਹਨਾਂ ਦੇ ਨਾਲ ਸੌਰੇ ਪ੍ਰੋਟੈਕਟ ਮਾਈ ਫੈਮਿਲੀ। ਯਾ ਹੁਣ ਜੇ 15 ਸਾਲ ਦੇ ਨਿਆਣੇ ਨੂੰ ਤੁਸੀਂ ਬੰਦੂਕ ਦਿਖਾ ਦਿਓ ਵੀ ਤੇਰਾ ਫਾਦਰ ਠੋਕ ਦੇਣਾ, ਜਾਂ ਤੇਰੀ ਮਮ ਨੂੰ ਅਸੀਂ ਗੋਲੀ ਮਾਰਦੇ, ਆਹ ਤੇਰੀ ਮਮ ਇੱਥੇ ਕੰਮ ਕਰਦੀ ਆ, ਆਹ ਤੇਰੀ ਛੋਟੀ ਭੈਣ ਹੈ ਸਕੂਲੇ ਜਾਂਦੀ ਆ। ਜਿਹੜਾ ਹੁਣ ਉਹ ਫੁੱਲੀ ਡਿਵੈਲਪ ਤਾਂ ਨਹੀਂ ਹੁੰਦੇ ਹੈ ਨਾ, 14-15 ਸਾਲ ਦਾ ਜਿਹੜਾ ਬੱਚਾ ਹੁੰਦਾ। ਬਿਲਕੁਲ। ਤਾਂ ਬਲੈਕਮੇਲ, ਨੋਬਡੀ ਡੀਲਸ ਵਿਦ ਬਲੈਕਮੇਲ, ਈਵਨ ਐਡਲਟਸ ਕਾਂਟ ਡੀਲ ਵਿਦ ਬਲੈਕਮੇਲ, ਹੈ ਨਾ। ਸੋ ਦੇਰ ਆਰ ਮੈਨੀ ਫੋਰਮਸ, ਪਰ ਆਪਣੇ ਵਿੱਚ ਜ਼ਿਆਦਾ ਜਿਹੜੀ ਇੱਜ਼ਤ ਔਨਰ ਦਾ ਫੋਰਮ, ਸ਼ਰਮ ਦੀ ਗੱਲ ਜਿਹੜੀ ਸੀਗੀ, ਉਹ ਜ਼ਿਆਦਾ ਯੂਜ਼ ਕੀਤਾ ਗਿਆ, ਬਿਕੋਜ਼ ਤੁਹਾਨੂੰ ਪਤਾ ਉਹ ਕਲਚਰ ਨੂੰ ਵੀ ਪਤਾ ਆ ਕਿ ਈਸਟਰਨ ਕਲਚਰ ਜਿਹੜਾ ਹੈਗਾ ਆ ਵੀ ਸ਼ਰਮ ਦੇ ਉੱਤੇ ਆਪਣੀ ਕਿੱਡੀ ਹੈਗੀ ਆ, ਹੈ ਨਾ। ਸੋ ਇੱਦਾਂ ਹੀ ਜਿੱਦਾਂ ਇੱਕ ਫੈਮਿਲੀ ਸੀਗੀ, ਵੀਡੀਓ ਵੀ ਅਸੀਂ ਬਣਾਈ ਸੀ, ਸਿੱਖ ਚੈਨਲ 'ਤੇ ਵੀ ਆਈ ਸੀਗੀ। ਬੱਚੀ 6 ਸਾਲ ਦੀ ਸੀ ਭਾਈ ਸਾਹਿਬ। ਅੱਛਾ ਜੀ। ਅਤੇ ਉਹ ਸਕੂਲੋਂ ਮਾਪਿਆਂ ਕੋਲ ਟਾਈਮ ਨਹੀਂ ਸੀਗਾ, ਦੋਨੋਂ ਹੀ ਜਿਹੜੇ ਮਾਪੇ ਸੀ ਕੰਮ ਕਰਦੇ ਸੀ, ਅਤੇ ਉਹਨਾਂ ਕੋਲ ਟਾਈਮ ਨਹੀਂ ਸੀ ਹੁੰਦਾ ਸਕੂਲੋਂ ਉਹਨੂੰ ਚੱਕਣ ਨੂੰ। ਅਤੇ ਉਹ 6 ਡੋਰਾਂ 5-6 ਡੋਰਾਂ ਛੱਡ ਕੇ ਇੱਕ ਪਾਕਿਸਤਾਨੀ ਸੀ, ਉਹਦੇ ਨਿਆਣੇ ਵੀ ਉੱਥੇ ਜਾਂਦੇ ਸੀ, ਅਤੇ ਉਹ ਕਹਿੰਦਾ ਮੈਂ ਚੁੱਕ ਲਿਆ ਕਰੂੰ, ਅਤੇ 5-6 ਵਜੇ ਤੱਕ ਮੈਂ ਇੱਥੇ ਘਰ ਰੱਖ ਲਿਆ ਕਰੂੰ, ਅਤੇ ਤੁਸੀਂ ਆਉਂਦੇ ਕੰਮ ਤੋਂ ਉੱਥੇ ਲੈ ਲਿਓ। ਠੀਕ ਹੈ। ਕਹਿੰਦੇ ਠੀਕ ਆ। ਚੱਲਦਾ ਰਿਹਾ, ਪਤਾ ਨਹੀਂ ਕਿੰਨਾ ਟਾਈਮ ਚੱਲਦਾ ਰਿਹਾ। ਇੱਕ ਦਿਨ ਕੁੜੀ ਇੱਦਾਂ ਤੁਰੀ ਜਾਂਦੀ ਅਤੇ ਡਿੱਗ ਪਈ, ਬਿਕੋਜ਼ ਉਹਦੇ ਨਾਲ ਅਬਿਊਜ਼ ਬਹੁਤ ਹੋਇਆ ਸੀ। ਓਕੇ। ਅਤੇ ਜਦੋਂ ਉਹਨੂੰ ਚੈਕਿੰਗ ਉਹਦੀ ਕੀਤੀ ਹੈ ਨਾ, ਤੇ ਸਾਨੂੰ ਸੱਦਿਆ, ਅਤੇ ਆਹ ਗੱਲ ਆ, ਅਤੇ ਮਾਪੇ ਕਹਿੰਦੇ ਆਪਣਾ ਨਾਂ ਬਚਾਉਣ ਲਈ, ਦੇਖੋ ਕਿੰਨਾ ਉਹਨਾਂ ਨੇ ਇੱਕ ਅਤਿਆਚਾਰ ਹੀ ਮੈਂ ਕਹਿ ਦੂੰ, ਆਪਣਾ ਨਾਂ ਬਚਾਉਣ ਨੂੰ ਸਾਨੂੰ ਕਹਿੰਦੇ ਸਾਨੂੰ ਹਫ਼ਤਾ ਦਿਓ। ਤਾਂ ਮੈਂ ਕਿਹਾ ਇਹ ਕੁੜੀ ਦੀ ਪਲੀਜ਼ ਇਹਦੀ ਹੈਲਥ ਚੈੱਕਅਪ ਇਹਦਾ ਕਰਾਓ ਹੁਣੇ, ਸਾਰਾ ਕੁਛ ਕਰਾਓ, ਐਟ ਲੀਸਟ ਯੂ ਗੋਟ ਅ ਰੈਕੋਰਡ, DNA ਸਾਰਾ ਕੁਛ ਤੁਹਾਡਾ ਹੋਊਗਾ। 10 ਦਿਨ ਨਹੀਂ ਸਾਨੂੰ ਫੋਨ ਆਇਆ। ਅਸੀਂ ਫੇਰ ਮੁੜ ਕੇ ਗਏ, ਉਸ ਘਰ ਦੇ ਵਿੱਚ ਕੋਈ ਵੀ ਨਹੀਂ ਰਹਿੰਦਾ। ਮੂਵ ਹੋ ਗਿਆ ਉੱਥੋਂ, ਮੂਵ ਹੋ ਗਿਆ ਸਾਡੀ ਗੱਲ ਨਾਲ ਬਾਹਰ। ਅਸੀਂ ਕਰਨਾ ਨਹੀਂ, ਖਰੇ ਡਰਾਏ ਸੀ, ਪਤਾ ਨਹੀਂ ਕੀ ਹੋਇਆ ਕੀ ਨਹੀਂ। ਸਾਨੂੰ ਬਾਅਦ ਵਿੱਚ ਪਤਾ ਲੱਗਾ, ਜਿੱਦਾਂ 15 ਸਾਲ ਦੀ ਹੋਊਗੀ, ਸਾਨੂੰ ਫੋਨ ਕਨੇਡਾ ਤੋਂ ਆਇਆ, ਉਹ ਵੀ ਥਰੂ ਆਪਣੇ ਸੋਸ਼ਲ ਮੀਡੀਆ ਦੇ ਥਰੂ, ਵੀ ਮੈਂ ਉਹੀ ਕੁੜੀ ਹਾਂ। ਅਤੇ ਫਿਰ ਉਹਦੇ ਕੋਲ ਸਟੋਰੀ ਅਸੀਂ ਪੂਰੀ ਲਈ, ਇੰਗਲੈਂਡ ਆਈ ਅਤੇ ਉਹਦੇ ਕੋਲ ਪੂਰੀ ਸਟੋਰੀ ਲਈ। ਉਹ ਕਹਿੰਦੇ ਮੇਰੇ ਮਾਪਿਆਂ ਨੇ ਮੈਨੂੰ ਭੇਜ ਦਿੱਤਾ ਹਿਲ ਸਟੇਸ਼ਨ ਕੋਈ ਸੀਗਾ ਉੱਤੇ ਇੰਡੀਆ ਦੇ ਵਿੱਚ, ਉੱਥੇ ਸਕੂਲਿੰਗ ਦੀ, ਉੱਥੇ ਮੈਂ 3 ਵਾਰੀ ਆਪਣੀ ਸੁਸਾਈਡ ਕਰਨ ਕੀਤੀ। ਉਹ ਸਕੂਲ ਵਾਲੇ ਡਰ ਗਏ, ਫਿਰ ਮੇਰੇ ਰਿਸ਼ਤੇਦਾਰ ਦੇ ਕੋਲ ਭੇਜ ਦਿੱਤਾ ਕੈਨੇਡਾ ਦੇ ਵਿੱਚ। ਆਈ ਵਾਸ ਕਟਿੰਗ ਮਾਈ ਸੈਲਫ ਐਂਡ ਐਵਰੀਥਿੰਗ। ਤੁਹਾਨੂੰ ਸਾਰੀ ਸਟੋਰੀ ਪਤਾ ਲੱਗੀ ਸ਼ਰਮ ਦੀ ਗੱਲ ਕਰਕੇ। ਸੋ ਉਹ ਨਿਆਣੇ ਨੂੰ ਜਿੱਦਾਂ ਇੱਕ ਕੁੜੀ ਹੈ ਨਾ, ਸਿੰਪਲ ਸੀ ਵਿਚਾਰੀ, ਇੱਕ ਕੁੜੀ ਨੂੰ ਮੈਂ ਆਖਿਆ ਡਾਇਬੀਟੀਜ਼ ਸੀਗੀ, ਪਤਾ ਨਹੀਂ ਸ਼ੂਗਰ ਦੀ ਸੀ ਕੋਈ, ਅਤੇ ਮਾਪੇ ਸ਼ੂਗਰ ਦੀ ਸੀ ਦਿੰਦੇ, ਬਿਸਕਟ ਨਹੀਂ ਸੀ ਦਿੰਦੇ। ਦੂਜੇ ਨਿਆਣੇ ਬਿਸਕਟ ਖਾਂਦੇ ਆ, ਤੁਹਾਨੂੰ ਵੀ ਜਾਏ, ਉਹ ਭਾਈ ਨੇ ਮਿੱਠਾ ਦੇਣਾ।
ਹੀ ਬਿਕੇਮ ਦ ਬੈਸਟ ਫਰੈਂਡ। ਫਿਰ ਕਹਿਣਾ ਇਹ ਸਵੀਟ ਪਾ ਲੈਣੀ ਆਪਣੀ ਪੌਕਟ ਦੇ ਵਿੱਚ ਵੀ ਤੂੰ ਮੇਰੀ ਪੌਕਟ ਦੇ ਛੱਤ ਪਾ, ਫਿਰ ਤੂੰ ਸਵੀਟ ਕੱਢ, ਫਿਰ ਉਹਨੂੰ ਫਿਰ ਹੌਲੀ ਹੌਲੀ ਉਹਨੂੰ ਤੈਨੂੰ ਆਹ ਦਊਂਗਾ, ਤੈਨੂੰ ਆਹ ਦਊਂ, ਚੁੱਪ ਕਰ, ਉਹਦੇ ਹੱਥ ਲਾਉਣ ਲੱਗ ਪਿਆ। ਇਹ ਸੇਮ ਪਾਕਿਸਤਾਨੀ ਬੰਦਾ ਜਿਹੜਾ ਸੇਮ। ਫਿਰ ਜਦੋਂ ਜ਼ਿਆਦਾ ਕੰਮ ਹੋਇਆ ਫਿਰ 4-5 ਜਾਣੇ ਸੀ, ਉਹਦੀ ਕੁੜੀ ਦੀ ਆਪਣੀ ਜ਼ਬਾਨ ਸੀਗੀ। ਸਿੱਖ ਚੈਨਲ 'ਤੇ ਇਹ ਵੀਡੀਓ ਲਾਈ ਸੀ ਅਸੀਂ। ਅਤੇ ਉਹ ਬੰਦਿਆਂ ਨੇ ਉਹ ਚੀਜ਼ ਜਾਣੀ ਆਈ ਗੈਸ ਉਹ ਆਪਣੇ ਬੱਚੇ ਨਾਲੋਂ ਜ਼ਿਆਦਾ ਉਹ ਆਪਣੀ ਇੱਜ਼ਤ ਸੋ ਕਾਲਡ ਇੱਜ਼ਤ ਜਿਹੜੀ ਸੋਸਾਇਟੀ 'ਚ ਹੁਣ ਭਾਈ ਸਾਹਿਬ ਜਿਹੜਾ ਹੈਗਾ ਆ, ਮੈਂ ਦੇਖਿਆ ਕਿ ਹੁਣ ਜਿਹੜੇ ਮਾਪੇ ਆ ਨਾ, because the youngest case I've dealt with is a 4-year-old's case, you know, ਪਰ ਹੁਣ ਇੱਦਾਂ ਆ ਕਿ ਮਾਪੇ, ਕਿਉਂਕਿ ਆਪਾਂ ਗੱਲ ਕਾਫੀ ਫੈਲਾਈ ਹੋਈ ਆ, ਕਾਫੀ ਗੱਲ ਬਾਹਰ ਆ, ਜਿਹੜੇ ਇੱਥੇ ਦੇ ਮਾਪੇ ਜੰਮ ਪਾਲਿਆ ਉਹ ਥੋੜ੍ਹੀ ਖੁੱਲ੍ਹ ਕੇ ਗੱਲ ਕਰ ਲੈਂਦੇ ਆ। ਜਿਹੜੀ ਸਾਡੀ ਪਹਿਲੀ ਜਨਰੇਸ਼ਨ ਆਈ ਸੀ, ਜਿਨ੍ਹਾਂ ਵਿੱਚੋਂ ਅਸੀਂ ਆਏ ਹਾਂ, ਅਸੀਂ ਬਹੁਤ ਕਿਸੇ ਨੂੰ ਪਤਾ ਨਾ ਲੱਗੇ ਫਲਾਨਾ ਕੀ ਕਹੂਗਾ, ਉਹ ਕੀ ਕਹੂਗਾ, ਨਿਆਣੇ ਵਿਆਹੁਣੇ ਆ, ਕੀ ਹੋਊਗਾ, ਕਿਸੇ ਨੇ ਸਾਡੇ ਇੱਕ ਦਾ ਹੋ ਗਿਆ, ਦੂਜੇ ਨਿਆਣੇ ਵੀ ਨਹੀਂ ਵਿਆਹ ਹੋਣੇ, ਦਾਗ ਲੱਗ ਜਾਣਾ ਪਰਿਵਾਰ 'ਤੇ। ਉਹ ਗੱਲਾਂ ਹੁਣ ਮਿਟੀ ਜਾਂਦੀਆਂ ਥੋੜ੍ਹੀਆਂ। ਹੁਣ ਤਾਂ ਸਾਡੇ ਅਵੇਅਰਨੈਸ 'ਤੇ ਇੰਨਾ ਹੋ ਗਿਆ ਕਿ ਪੇਰੈਂਟਸ ਸਾਨੂੰ ਆਮ ਕਹਿੰਦੇ ਹੁੰਦੇ, ਭਾਈ ਸਾਹਿਬ ਵੀ ਤੁਹਾਡਾ ਅਸੀਂ ਸੁਣਿਆ ਸੀ ਲੈਕਚਰ ਕਿ ਆਹ ਤੁਸੀਂ ਰੈੱਡ ਫਲੈਗਸ ਦੀ ਗੱਲ ਕੀਤੀ ਆ, ਇਹ 2 ਜਿਹੜੇ ਫਲੈਗਸ ਹੈ ਸਾਡੀ ਡਾਟਰ ਦੇ ਸਾਡੇ ਸਾਹਮਣੇ ਆਉਂਦੇ ਆ। ਕਿਹੜੇ ਰੈੱਡ ਫਲੈਗ ਨੇ ਤੁਸੀਂ ਜੇ ਦੱਸ ਸਕੋ? ਜਿੱਦਾਂ ਐਨੀਥਿੰਗ, ਜੇ ਤੁਹਾਡੀ ਬਿਹੇਵੀਅਰ ਦੇ ਵਿੱਚ ਚੇਂਜ ਆ ਜਾਵੇ ਫਰੋਮ ਗੁੱਡ ਟੂ ਬੈਡ। ਓਕੇ, ਲਾਈਕ ਸੇ ਇਫ ਯੂ ਟਾਕ ਟੂ ਯੋਰ ਪੇਰੈਂਟਸ on a regular basis, you share everything. ਹੁਣ ਤੁਸੀਂ ਸ਼ੇਅਰ ਨਹੀਂ ਕਰਦੇ, what are you hiding? Who's making you hide? Who's not telling you to talk to your parents? ਹੈ ਨਾ। ਜੇ ਕੋਈ ਬੱਚਾ ਤੁਹਾਡੇ ਨਾਲ ਬਹਿ ਕੇ ਤੁਹਾਡੇ ਨਾਲ ਸਾਰਾ ਕੁਛ ਤੁਹਾਡੇ ਨਾਲ ਕਰਦਾ, ਹੁਣ ਆਪਣੇ ਰੂਮ ਦੇ ਚੋਂ ਨਹੀਂ ਨਿਕਲਦਾ। Remember, we are social animals. We need to be talking to people. So who is it talking to? You know, ਜੇ ਬੰਦਾ ਕੋਈ ਸਕੂਲੇ ਜਾਂਦਾ ਖੁਸ਼ ਹੋ ਕੇ ਜਾਂਦਾ, ਹੁਣ ਕਹਿੰਦਾ ਮੈਂ ਸਕੂਲ ਨੂੰ ਨਹੀਂ ਜਾਣਾ, ਮੇਰਾ ਢਿੱਡ ਦੁਖਦਾ, ਮੇਰਾ ਆਹ ਦੁਖਦਾ, that could be a red flag. Could be nothing, could be something serious, ਕੋਈ ਤੰਗ ਕਰ ਰਿਹਾ। ਇੱਕ ਤਾਂ ਇਹ ਚੀਜ਼ ਹੈ ਜਦੋਂ ਹਾਰਮੋਨਲ ਚੇਂਜਸ ਆਉਂਦੀਆਂ, ਉਹਦੇ ਤੋਂ ਬਾਅਦ ਥੋੜ੍ਹਾ ਜਿਹਾ ਚੇਂਜ ਗ੍ਰੈਜੂਅਲੀ ਆਉਂਦੀ ਰਹਿੰਦੀ ਆ। ਇਹ ਜੇ ਸਡਨ ਚੇਂਜ ਆਉਂਦੀ, ਇਹ ਜੇ ਸਡਨ ਚੇਂਜ ਆਉਂਦੀ, ਇਹ ਜੇ ਸਡਨ ਬਿਹੇਵੀਅਰਲ ਚੇਂਜ ਹੋਵੇ ਫਰੋਮ ਪੋਜ਼ੀਟਿਵ ਟੂ ਨੈਗੇਟਿਵ, there is something happening in the life of that person that has made it change. Now remember, before language, ਹੁਣ ਆਪਾਂ ਜ਼ੁਬਾਨ ਰਾਹੀਂ ਗੱਲ ਕਰਦੇ ਹਾਂ, before language was ever developed, sign language, okay, the body, ਹਲੇ ਆਪਣੇ ਇੰਡੀਆ ਵਿੱਚ ਕਈ ਇੱਦਾਂ ਸਿਰ ਮਾਰਦੇ, ਅੱਖਾਂ ਮਾਰਦੇ, the more into, your body will tell you something is wrong before you open your mouth. ਹੁਣ ਕਈ ਨਿਆਣੇ ਮੈਂ ਇੱਦਾਂ ਦੇ ਵੀ ਕੇਸ ਹੋਇਆ ਜਿੱਥੇ ਕਦੀ ਉਹਨਾਂ ਨੇ ਬੈੱਡ ਵੈਟਿੰਗ ਨਹੀਂ ਕੀਤੀ, ਅਤੇ ਹੁਣ ਰਾਤ ਨੂੰ ਪਿਸ਼ਾਬ ਕਰਦੇ ਬੈੱਡ 'ਤੇ 9 ਸਾਲ ਦੇ, 10 ਸਾਲ ਦੇ, because the body can't handle that stress. These are all signs that we talk about. So if there's from a positive to a negative, we are then, so we're basing this on a psychological warfare, because anybody's got control of your mind. We've got to get there. It's not about ਉਹਨੂੰ ਕੁੱਟ ਮਾਰ ਕਰ ਲਓ, ਜੇ ਉਹ ਕਰ ਲਓ, you've got to get inside the mind as well, ਹੈ ਨਾ। yeah. ਅੱਛਾ, ਇੱਕ ਲਾਸਟ ਕੁਐਸਚਨ ਮੈਂ ਤੁਹਾਨੂੰ ਇਹ ਪੁੱਛਣਾ ਕਿ ਜਿੱਦਾਂ ਹੁਣ ਜਿਹੜੀ ਆ ਬੱਚੀ ਆ, ਹੁਣ ਜਿਹੜਾ ਕੇਸ ਆ, this is an exclusive, you know, I will be talking to the girl. ਓਕੇ, ਇਹ ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੀ ਪ੍ਰੋਬਲਮ ਆ, ਇਹ ਪਾਕਿਸਤਾਨੀ ਦੀ ਪ੍ਰੋਬਲਮ ਆ ਜਾਂ ਇਹ ਮੁਸਲਿਮ ਪ੍ਰੋਬਲਮ ਆ, ਜਿਹੜੀ ਇਹਦੀ ਜੜ ਕਿੱਥੇ ਆ? I think it is definitely a belief system that allows you, if you believe, now you might be, this is very controversial as well, but there might be the way they're taught that I mean, I'm talking about ਜਿਹੜੇ ਰੈਡੀਕਲਾਈਜੇਸ਼ਨ ਆ। ਹੁਣ ਮੁਸਲਮਾਨ ਤਾਂ ਬਾਬਾ ਫਰੀਦ ਵੀ ਮੁਸਲਮਾਨ ਨੇ, ਹੈ ਨਾ, ਸ਼ੇਖ ਫਰੀਦ, ਅਸੀਂ ਉਹਨਾਂ ਨੂੰ ਮੱਥਾ ਟੇਕਦੇ ਹਾਂ। ਹੁਣ ਉਹ ਮੁਸਲਮਾਨ ਜਿਹੜੇ ਭਗਤੀ ਲਹਿਰ ਦੇ ਮੁਸਲਮਾਨ ਨੇ, ਅਤੇ ਉਹਨਾਂ ਨੂੰ ਤਾਂ ਖੁਦ ਨਹੀਂ ਮਿਲਦਾ, ਜਿਹੜੇ ਰੈਡੀਕਲ ਮੁਸਲਮਾਨ ਉਹਨਾਂ ਨੂੰ ਪਸੰਦ ਨਹੀਂ ਕਰਦੇ। ਬਾਬਾ ਫਰੀਦ ਜੀ ਆ ਜਾਂ ਸੂਫੀ ਮੁਸਲਮਾਨ ਆ,
ਜਿਹੜੇ ਰੈਡੀਕਲਸ ਆ ਉਹ ਤਾਂ ਮੰਨਦੇ ਨਹੀਂ ਸੂਫੀ ਮੁਸਲਮਾਨ, ਇਹਨਾਂ ਨੂੰ ਮੰਨਦੇ ਨਹੀਂ, ਬਿਲਕੁਲ ਨਹੀਂ ਮੰਨਦੇ ਨਹੀਂ। ਉਹ ਤਾਂ ਆਪਾਂ ਨੂੰ ਵੀ ਪਤਾ, ਸ਼ਾਇਰ ਸਮਝਦੇ ਨੇ ਬਸ ਉਹ ਤਾਂ ਕਹਿੰਦੇ ਹਿੰਦੂਫਾਈਡ ਮੁਸਲਿਮ, ਇੱਦਾਂ ਕੁਛ ਉਹਨਾਂ ਦੀ ਸ਼ਬਦਾਲੀ ਆ। ਆਈ ਥਿੰਕ ਇਜ਼ ਅ ਕਲਚਰਲ ਥਿੰਗ, ਜਿਹੜਾ ਨਾ ਜਿੱਦਾਂ ਤੁਸੀਂ if you've been drummed into ਤੇਰੇ ਨਿੱਕੇ ਹੁੰਦੇ ਤੋਂ that you are superior to anything, ਬਾਕੀ ਸਾਰੇ ਕਾਫਿਰ ਨੇ, ਬਾਕੀ ਸਾਰੇ ਹੈਗੇ ਆ, then you're allowed, you are the superior, you're allowed to do anything. ਸੋ ਜੇ ਕੁੜੀ ਨੂੰ ਕਨਵਰਟ ਕਰ ਰਹੇ ਨੇ, ਉਹ ਉਹਦੀ ਹੈਲਪ ਕਰ ਰਹੇ ਨੇ ਕਨਵਰਟ ਕਰਕੇ। If they are converting someone, look, if they are converting someone, that person can think, look, she's marriage material. We convert, we marry, and live like that. Okay? So the abuse won't happen. The abuse won't happen because you converted, you married, she's going to be the mother of your children, everything's happy, yeah? But that's also part of grooming. Because if you fall in love with someone, and that someone is a Sikh or a Hindu, you fell in love with that person. Yeah. Why do you need to change his religion? You fell in love with that person. Jo anna si kaana si, you fell in love with that person. ਜਿਵੇਂ ਦਾ ਸੀ ਉਵੇਂ ਦਾ ਹੀ, ਜਿਵੇਂ ਦਾ ਸੀਗਾ ਉਦਾਂ ਦਾ ਸੀ ਨਾ। ਯੈਸ। So why now you need to change them? ਹੈ ਨਾ, ਇਹ ਰਿਕੁਆਇਰਮੈਂਟਾਂ ਸਾਰੀਆਂ ਉਹਨਾਂ ਦੀਆਂ। ਜਦੋਂ ਇਹ ਜਿਹੜਾ ਹੈਗਾ ਆ ਜਿੱਦਾਂ ਆਹ ਸੈਕਸ਼ੂਅਲ ਗਰੂਮਿੰਗ ਦਾ, ਉਹਦੇ 'ਚ ਕਨਵਰਜਨ ਨਹੀਂ ਹੁੰਦੀ, ਉਹਦੇ 'ਚ ਉਹਨੂੰ ਅਸੀਂ ਕਹਿੰਦੇ ਲਵ ਬਾਮਿੰਗ ਦਾ ਲਾ ਲਓ, ਜਾਂ ਜਿਵੇਂ ਲਵ ਜਿਹਾਦ ਇੰਡੀਆ, ਰੋਮੀਓ ਲਵ ਅਸੀਂ ਕਹਿੰਦੇ ਆ, ਇਹ ਇੰਡੀਆ ਵਿੱਚ ਲਵ ਜਿਹਾਦ ਕਹਿੰਦੇ, ਇੱਥੇ ਰੋਮੀਓ ਲਵ ਕਹਿ ਦਿੰਦੇ ਆ। ਇਹ ਰੋਮੀਓ ਲਵ ਨੂੰ ਤੁਸੀਂ ਜੇ ਸਟੱਡੀ ਕਰਦੇ ਆ ਤੇ ਦਿਸ ਬੀਨ ਅ ਬਿਗ ਸਟੱਡੀ ਇਨ ਹਾਲੈਂਡ ਐਜ਼ ਵੈਲ। ਹਾਲੈਂਡ ਦੇ 'ਚ ਬਹੁਤ ਇਹ ਹੋ ਚੁੱਕਿਆ ਸੀ ਗੋਰੀਆਂ ਕੁੜੀਆਂ ਦੇ ਨਾਲ, ਫਰਮ ਮੋਰੋਕਨਸ ਐਂਡ ਅਲਜੀਰੀਅਨਸ ਵਿਚ ਆ ਮੁਸਲਿਮਸ। ਸੋ ਪਿਆਰ ਪਾਓ ਕਿਸੇ ਨਾਲ, ਇੰਨਾ ਪਿਆਰ ਪਾ ਲਓ ਵੀ ਉਹ ਤੁਹਾਡੇ ਲਈ ਜੇ ਕੁਛ ਵੀ ਮਰਜ਼ੀ ਕਰਨ ਨੂੰ ਤਿਆਰ ਆ। I have come across a girl, ਨਾ ਉਸ ਕੁੜੀ ਨੂੰ ਇੰਨਾ ਨੇ ਪਿਆਰ ਪਾਇਆ 3 ਮਹੀਨੇ, ਫੇ ਉਹਨੂੰ ਕਹਿੰਦਾ ਵੀ I will have to let you go. ਉਹ ਕਹਿੰਦੀ ਵਾਈ, ਕਹਿੰਦਾ ਮੇਰੇ ਪਿੱਛੇ ਹੈ ਨਾ ਮੈਂ ਕਿਸੇ ਕੋਲੋਂ ਪੈਸੇ ਫੜੇ ਹੋਏ ਆ, ਡਰੱਗਸ ਵਾਲਿਆਂ ਦੇ ਕੋਲੋਂ, and I owe them so much money, and they're going to come and hurt me, but they'll also hurt you, so I've got to let you go, ਹੈ ਨਾ। ਕਹਿੰਦੀ money pay back ਕਰ ਦੇ। ਉਹ ਕਹਿੰਦਾ I don't have that kind of money. ਤੇ ਹੁਣ ਨਿਆਣਾ ਕੀ ਕਵੇ? ਫਿਰ ਕਹਿੰਦਾ look, if you can do me a favor, if you really love me, if you sleep with one of them, they won't hurt me. Wow. So now you're in love with someone and you want to protect someone. Yeah. You'll sleep with someone. And it happens. Ek wari, 2 wari, 3 wari. Then it doesn't matter how many people you sleep with. Yeah. It's crazy. But ਜਿੰਨੀਆਂ ਵੀ ਸਟੋਰੀਆਂ ਸੁਣੀਆਂ ਨਾ, ਕਦੀ ਮੈਂ ਸੋਚਦਾ ਹੁੰਦਾ ਸੀ, have I heard everything? And the answer is no. Because every time I come across, there's always some different angle, different stories, ਇੱਦਾਂ। And sometimes you think ਕਿ ਤੁਸੀਂ ਇੰਨੇ silly ਕਿੱਦਾਂ ਹੋ ਸਕਦੇ ਹੋ? ਜਾਂ ਮੈਂ ਉਹੀ ਚੀਜ਼ ਸੋਚਦਾ, ਉਹੀ ਪੰਜਾਬੀ, ਉਹੀ ਖਿੱਤੇ 'ਚ ਜਿਹੜਾ ਅੱਜ ਤੋਂ 70 ਸਾਲ ਪਹਿਲਾਂ ਇਕੱਠੇ ਸੀਗੇ ਲੋਕ, ਆਲ ਆਫ ਅ ਸਡਨ ਉਸੇ ਜਗ੍ਹਾ ਦਾ ਖਾ ਕੇ ਇੱਕ ਤਾਰ ਦੇ ਉੱਧਰਲੀ ਸਾਈਡ ਇੰਨੀ ਰੈਡੀਕਲਾਈਜੇਸ਼ਨ, ਇੱਧਰਲੀ ਸਾਈਡ ਹੁਣ ਤੁਸੀਂ ਜਿਹੜੇ ਮੁਸਲਮਾਨ ਆਈ ਗੈਸ ਪੰਜਾਬ 'ਚ ਰਹਿੰਦੇ ਨੇ, ਦੇ ਆਰ ਟੋਟਲੀ ਡਿਫਰੈਂਟ ਜਿਹੜੇ ਇੰਡੀਅਨ ਪੰਜਾਬ 'ਚ ਰਹਿੰਦੇ ਨੇ, ਪਾਕਿਸਤਾਨੀ ਪੰਜਾਬ 'ਚ। ਯੂ ਆਰ ਅ ਪ੍ਰੋਡਕਟ ਆਫ ਦ ਇਨਵਾਇਰਨਮੈਂਟ ਜਿੱਥੇ ਤੁਸੀਂ ਪੈਦਾ ਹੁੰਦੇ ਆ। ਜੇ ਹੁਣ ਤੁਸੀਂ ਦੇਖੋ ਜਿਹੜੇ ਪੰਜਾਬ ਦੇ ਵਿੱਚ ਸਿੱਖ ਪੈਦਾ ਹੋਇਆ ਤੇ ਕੈਨੇਡਾ ਵਿੱਚ ਜਾਂ UK ਵਿੱਚ ਸਿੱਖ ਪੈਦਾ ਹੋਇਆ, ਉਹਨਾਂ ਦਾ ਫਰਕ ਆ ਨਾ। ਉਹ ਆਪਸ ਵਿੱਚ ਵੀ ਕਦੀ ਨਹੀਂ ਇੰਟਰਮਿੰਗਲ ਹੁੰਦੇ ਬਿਕੋਜ਼ ਉਹਨਾਂ ਦੀ ਸੋਚ ਨਹੀਂ ਰਲਦੀ, ਸੋਚ ਨਹੀਂ ਰਲਦੀ। ਸੋ ਇਹ ਜਿਹੜਾ ਵਿਸ਼ਾ ਹੈ ਨਾ, ਇਹ ਲਾਗੇ ਆ ਗਿਆ ਮੇਰੇ ਹਿਸਾਬ ਨਾਲ। ਇਹ ਸਾਲ ਨੂੰ ਨਹੀਂ, 2 ਸਾਲਾਂ ਦੇ ਵਿੱਚ ਇਹ ਸਾਰਾ ਖਲਾਸਾ UK ਦਾ ਤੇ ਨਿਕਲ ਜਾਣਾ। ਤੇ ਮੈਂ ਇਹ ਜ਼ਰੂਰ ਕਹਿੰਦਾ ਹੁੰਦਾ ਕਿ ਇਹ ਜਿਹੜੀਆਂ ਚੀਜ਼ਾਂ ਆ ਹੁਣ, ਇਹ 25-30 ਸਾਲ ਜਿਹੜਾ ਨੌਰਥ ਆ ਉਹ ਪਿੱਛੇ ਆ, ਜਿਹੜਾ ਨਾਰਥ ਅਮਰੀਕਾ ਪਿੱਛੇ ਆ, ਕਿਉਂਕਿ ਮਾਈਗ੍ਰੇਸ਼ਨ ਉੱਥੇ ਬਾਅਦ ਦੇ 'ਚ ਹੋਈ ਹੈ। ਤੇ ਇਹ ਗੱਲਾਂ ਉਹਨਾਂ ਸਟਰੀਟਾਂ 'ਤੇ ਵੀ ਆ ਰਹੀ ਆ। ਐਂਡ ਆਈ ਥਿੰਕ ਉਹ ਪਹਿਲਾਂ ਹੀ
ਸਤਰਕ ਹੋ ਰਹੇ ਨੇ? ਹੁਣ ਮੈਂ ਇੱਥੋਂ, ਮੈਨੂੰ ਕੱਲ੍ਹ ਪਰਸੋਂ ਫੋਨ ਆਇਆ ਇੱਕ ਮਾਹਕਮ ਤੋਂ ਏਰੀਆ ਤੋਂ, ਆਪਣੇ ਟੋਰਾਂਟੋ ਦੇ ਲਾਗੇ, ਉੱਥੇ ਕਨਵਰਜਨ ਆਇਆ। ਪਿੱਛੇ ਮੈਨੂੰ ਯੂਨੀਵਰਸਿਟੀ ਨੇ ਸੱਦਿਆ ਸੀ, ਉਹਨਾਂ ਦੇ ਕੋਲ 4-5 ਕੇਸ ਆਏ ਸੀਗੇ ਅਤੇ ਸਾਡੇ ਕੋਲ ਜਿਹੜੇ ਅਸੀਂ ਡੀਲ ਕਰਦੇ ਸੀਗੇ, ਹੈ ਨਾ। ਸੋ ਇਹ ਚੀਜ਼ਾਂ ਆ ਰਹੀਆਂ, ਬਟ ਆਈਵ ਆਲਵੇਜ਼ ਸੈਡ ਇਹ 25 ਸਾਲ 30 ਸਾਲ ਪਿੱਛੇ ਆ, ਦੈਟਸ ਇਟ। ਇੱਕ ਪੀੜ੍ਹੀ ਲਾ ਲਓ ਪ੍ਰੋਪਰ, ਹੈ ਨਾ, ਕਿਉਂਕਿ ਜਿੰਨੇ ਸਾਨੂੰ ਉੱਥੋਂ ਕੇਸ ਅਸੀਂ ਸੁਣੀ ਦੇ ਆ। ਆ ਪਿੱਛੇ ਇੱਕ ਕੁੜੀ ਇੱਥੇ ਪੜ੍ਹਨ ਆਈ ਸੀ ਅਤੇ ਉਹਨੂੰ, ਜਿੱਦਾਂ ਬੰਦਾ ਤੁਸੀਂ ਬਾਹਰ ਪੜ੍ਹਨ ਜਾਂਦੇ ਆ ਅਤੇ ਤੁਹਾਡਾ ਮਾਪਾ ਤੁਹਾਨੂੰ ਫੋਨ ਕਰਦਾ, ਤੁਸੀਂ ਹਰ ਰੋਜ਼ ਤੁਸੀਂ ਫੋਨ ਕਰਦੇ ਆ ਵੀ ਹਾਲ ਚਾਲ ਪੁੱਛਦੇ ਆ, ਦਿਹਾੜੀ ਕਿੱਦਾਂ ਗਈ। ਹੌਲੀ ਹੌਲੀ ਉਹਦਾ ਫੋਨ ਜਿੱਦਾਂ 2 ਹੀ ਦਿਨ ਕਰਨਾ, 3 ਹੀ ਦਿਨ ਕਰਨਾ, ਹਫ਼ਤੇ ਬਾਅਦ ਕਰਨਾ। ਬੰਦਾ ਸੋਚ ਲੈਂਦਾ ਸ਼ਾਇਦ ਐਗਜ਼ਾਮਸ ਇੱਦਾਂ ਹੋਣਗੇ। 2-3 ਵੀਕਾਂ ਇੱਕ ਵਾਰੀ ਫੋਨ ਨਹੀਂ ਕੀਤਾ ਕੁੜੀ ਨੇ, ਅਤੇ ਉਹ ਮਾਪਿਆਂ ਨੂੰ ਫਿਕਰ ਪੈ ਗਿਆ। ਮਾਂ ਨੇ ਟਿਕਟ ਰੱਖ ਕੇ ਇੱਥੇ ਆ ਗਈ, ਇੰਗਲੈਂਡ ਆ ਗਈ, ਜਿਹੜੇ ਸ਼ਹਿਰ ਦੇ ਵਿੱਚ ਉਹ ਯੂਨੀਵਰਸਿਟੀ ਸੀ, ਜਿਹੜਾ ਘਰ ਦਾ ਐਡਰੈਸ ਦਿੱਤਾ ਸੀ ਕੁੜੀ ਨੇ, ਮੈਂ ਇੱਥੇ ਰਹਿੰਦੀ ਹਾਂ। ਉੱਥੇ ਗਈ ਤਾਂ ਉਹ ਕਹਿੰਦੇ ਇੱਥੇ ਤਾਂ ਹੈ ਹੀ ਨਹੀਂ, ਕੋਈ ਰਹਿੰਦਾ ਹੀ ਨਹੀਂ। ਉਹ ਵਿਚਾਰੀ ਨੂੰ ਪਤਾ ਨਾ ਲੱਗੇ ਹੁਣ ਕੀ ਕਰਨਾ, ਉਹ ਰੋਂਦੀ ਖਲੋਂਦੀ। ਇੱਕ ਮੇਰਾ ਖਿਆਲ ਕੋਈ ਕਾਲਾ ਸੀ, ਪਤਾ ਨਹੀਂ ਕੌਣ ਸੀਗਾ, ਉਹਨੇ ਦੇਖਿਆ ਵੀ, ਉਹ ਕਹਿੰਦੀ ਮੈਂ ਸਿੱਖ ਹਾਂ। ਉਹਨਾਂ ਨੇ ਦੱਸਿਆ ਵੀ ਗੁਰਦੁਆਰੇ, ਇੱਥੇ ਗੁਰਦੁਆਰਾ ਹੈਗਾ ਲਾਗੇ, ਉੱਥੇ ਉਹ ਤੁਹਾਡੇ ਨਾਲ ਗੱਲ ਕਰ ਲੈਣਗੇ। ਉੱਥੇ ਗਿਆ, ਉਹ ਗੁਰਦੁਆਰਾ ਛੋਟਾ ਜਿਹਾ ਸੀ, ਉਹ ਬੰਦ ਸੀ। ਕਈ ਗੁਰਦੁਆਰੇ ਉੱਥੇ 24 ਘੰਟੇ ਖੁੱਲ੍ਹਦੇ ਨਹੀਂ ਗਏ। ਕਿ ਇੰਡੀਆ ਤੋਂ ਆਈ ਮਦਰ? ਉੱਥੋਂ ਕੈਨੇਡਾ ਤੋਂ। ਅੱਛਾ, ਕੈਨੇਡਾ ਤੋਂ ਆਈ, UK। ਹਾਂ, ਠੀਕ। ਫਿਰ ਉਹ ਵੱਡੇ ਗੁਰਦੁਆਰੇ ਜਿਹੜਾ ਖੁੱਲ੍ਹਾ ਹੁੰਦਾ ਉੱਥੇ ਗਈ। ਉਹ ਕਹਿੰਦੀ ਵੀ ਅਸੀਂ ਤਾਂ ਨਹੀਂ ਹੈਂਡਲ ਕਰ ਸਕਦੇ ਇੱਦਾਂ ਦਾ ਕੰਮ, ਵੀ ਭਾਈ ਮੋਹਨ ਸਿੰਘ ਦਾ ਤੁਹਾਨੂੰ ਨੰਬਰ ਦੇ ਦਿੰਦੇ, ਉਹ ਤੁਹਾਡੇ ਨਾਲ ਗੱਲ ਕਰਨਗੇ। ਉਹਨਾਂ ਨੇ ਸਾਨੂੰ ਫੋਨ ਕੀਤਾ, ਅਸੀਂ ਕੀਤਾ। ਚਲੋ 4-5 ਵੀਕ ਦੇ ਵਿੱਚ ਕੁੜੀ ਲੱਭ ਕੇ ਅਤੇ ਮੁੜ ਕੇ ਕੈਨੇਡਾ ਲੈ ਕੇ ਗਏ ਆ। ਪਰ ਇਹਨਾਂ ਦਾ ਹੋਲਡ ਇੰਨਾ ਸੀ ਵੀ ਉਹਨਾਂ ਨੇ ਉੱਥੇ ਤਾਈਂ ਵੀ ਬੰਬਾਰਡ ਕਰਦੇ ਕੁੜੀ ਫਿਰ ਆਪਣੇ ਕੰਟਰੋਲ ਦੇ 'ਚ ਕਰ ਲਈ। ਵਾਓ। What they got on her, I don't know. It's crazy. Yeah.